ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਗੁੱਡ ਈਵਨਿੰਗ, ਸਲਾਮ। ਮੈਂ ਪ੍ਰੋਫੈਸਰ ਲਖਵੀਰ ਸਿੰਘ ਤੁਹਾਡਾ ਸਾਰਿਆਂ ਦਾ ਦੀ ਮੁਕਤਸਰ ਡਾਇਲੌਗਸ ਦੇ ਇਸ ਆਨਲਾਈਨ ਮੰਚ ਤੇ ਤੁਹਾਡਾ ਸਾਰਿਆਂ ਦਾ ਇਸਤਕਬਾਲ ਕਰਦਾ, ਤੁਹਾਡਾ ਸਾਰਿਆਂ ਦਾ ਸਵਾਗਤ। ਦੋਸਤੋ, ਮੈਂ ਗੁਜ਼ਾਰਿਸ਼ ਕਰਾਂਗਾ ਜਿਹੜੇ ਦੋਸਤ ਸਾਨੂੰ ਫੇਸਬੁੱਕ ਦੇ ਉੱਤੇ, YouTube ਦੇ ਉੱਤੇ ਸਾਨੂੰ ਲਾਈਵ ਦੇਖ ਰਹੇ ਨੇ, ਸਾਡੇ ਨਾਲ ਲਾਈਵ ਜੁੜੇ ਹੋਏ ਨੇ, ਉਹ ਕਿਰਪਾ ਕਰਕੇ ਆਪਣੇ ਬਾਕੀ ਦੋਸਤਾਂ ਦੇ ਨਾਲ ਅੱਜ ਦੇ ਇਸ ਲਾਈਵ ਲੈਕਚਰ ਨੂੰ ਸਾਂਝਾ ਕਰ ਦੇਣ, ਤਾਂ ਕਿ ਸਾਡੇ ਬਾਕੀ ਦੋਸਤ ਸਾਡੇ ਨਾਲ ਅੱਜ ਇਸ ਦੇ ਲੈਕਚਰ ਦੇ ਵਿੱਚ ਆ ਜਾਣ ਤੇ ਅਸੀਂ ਅੱਜ ਦੀ ਜਿਹੜੀ ਗੱਲਬਾਤ ਆ ਉਹ ਸ਼ੁਰੂ ਕਰ ਸਕੀਏ। ਦੋਸਤੋ, ਤੁਸੀਂ ਜਾਣਦੇ ਹੋ ਕਿ ਦੀ ਮੁਕਤਸਰ ਡਾਇਲੌਗਸ ਪਿਛਲੇ ਲਗਭਗ 4 ਸਾਲ ਤੋਂ ਵੱਖ-ਵੱਖ ਵਿਸ਼ਿਆਂ ਦੇ ਹਵਾਲੇ ਦੇ ਨਾਲ ਵੱਖ-ਵੱਖ ਦੁਨੀਆ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਬੈਠੇ ਹੋਏ ਸਾਡੇ ਜਿਹੜੇ ਵਿਦਵਾਨ ਦੋਸਤ ਨੇ, ਜਿਹੜੇ ਵੱਖ-ਵੱਖ ਖੇਤਰਾਂ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਇਸ ਮੰਚ ਤੋਂ ਵੱਖ-ਵੱਖ ਵਿਸ਼ਿਆਂ ਦੇ ਹਵਾਲੇ ਦੇ ਨਾਲ ਤੁਹਾਡੇ ਰੂਬਰੂ ਕਰਦਾ ਆ ਰਿਹਾ। ਤੇ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਮੁਕਤਸਰ ਡਾਇਲੌਗਸ ਦੇ ਰਾਹੀਂ ਇੱਕ ਜਿਹੜਾ ਡਿਜੀਟਲ ਆਰਕਾਈਵ ਜਿਹੜਾ ਬਣਾਇਆ ਜਾਵੇ, ਜਿਹਦੇ ਵਿੱਚ ਸਾਡੇ ਜਿਹੜੇ ਰਿਸਰਚ ਸਕਾਲਰ ਨੇ, ਸਾਡੇ ਅਕਾਦਮੀਸ਼ੀਅਨ ਨੇ, ਉਹਨਾਂ ਤੋਂ ਇਸ ਜਿਹੜਾ ਡਿਜੀਟਲ ਆਰਕਾਈਵਸ ਹੈ ਉਹ ਤੋਂ ਇੱਕ ਲਾਹਾ ਲੈ ਸਕਣ। ਤੋਂ ਉਸੇ ਲੜੀ ਦੇ ਤਹਿਤ ਅਸੀਂ ਪਿਛਲੇ ਲਗਭਗ 4 ਸਾਲ ਤੋਂ ਲੱਗੇ ਹੋਏ ਹਾਂ ਤੇ ਵੱਖ-ਵੱਖ ਖੇਤਰਾਂ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਸਾਡੀਆਂ ਸ਼ਖਸੀਅਤਾਂ ਨੇ ਉਹ ਇਸ ਮੰਚ ਤੋਂ ਆਈਆਂ ਨੇ ਤੇ ਆਪਣੀਆਂ ਜਿਹੜੀ ਇੰਪੋਰਟੈਂਟ ਜਿਹੜੀ ਗੱਲਬਾਤ ਆ ਉਸ ਮੰਚ ਤੋਂ ਸਾਂਝੀ ਕਰਕੇ ਗਏ ਨੇ। ਤੇ ਉਸੇ ਲੜੀ ਦੇ ਤਹਿਤ ਅੱਜ ਸਾਡੇ ਨਾਲ ਰਿਪੂ ਦਮਨ ਸਿੰਘ ਜੀ ਸਾਡੇ ਨਾਲ ਜੁੜਨਗੇ, ਜੋ ਕਿ ਅੱਜ ਦੇ ਵਿਸ਼ੇ ਦੇ ਹਵਾਲੇ ਦੇ ਨਾਲ ਜਿਹੜਾ ਤੁਸੀਂ ਪੜ੍ਹ ਲਿਆ ਹੋਣਾ, ਪੋਸਟਰ ਦੇ ਵਿੱਚ ਵੀ ਤੁਸੀਂ ਸਾਰਿਆਂ ਨੇ ਭਲੀ ਭਾਂਤ ਉਹਨਾਂ ਨੂੰ ਦੇਖ ਲਿਆ ਹੋਣਾ। ਰਿਪੂ ਦਮਨ ਸਿੰਘ ਜੀ ਅੱਜ ਸਾਡੇ ਨਾਲ ਭਾਈ ਰਾਮ ਸਿੰਘ ਏ ਕ੍ਰੀਏਟਿਵ ਜੀਨੀਅਸ ਇਸ ਵਿਸ਼ੇ ਦੇ ਹਵਾਲੇ ਦੇ ਨਾਲ ਅੱਜ ਦੀ ਜਿਹੜੀ ਗੱਲਬਾਤ ਆ ਉਹ ਸਾਡੇ ਨਾਲ ਸਾਂਝੀ ਕਰਨਗੇ। ਅੱਜ ਦੀ ਇਸ ਗੁਫ਼ਤਗੂ ਨੂੰ ਉਹ ਆਪਣੇ ਰਿਸਰਚ ਦੇ ਹਵਾਲੇ ਦੇ ਨਾਲ ਸਾਡੇ ਨਾਲ ਇਸ ਪਲੇਟਫਾਰਮ ਤੋਂ ਸਾਂਝਾ ਕਰਨਗੇ। ਰਿਪੂ ਦਮਨ ਜੀ ਸਾਡੇ ਨਾਲ ਨੇ। ਰਿਪੂ ਦਮਨ ਸਿੰਘ ਜੀ, ਤੁਹਾਡਾ ਦੀ ਮੁਕਤਸਰ ਡਾਇਲੌਗਸ ਦੇ ਇਸ ਆਨਲਾਈਨ ਮੰਚ ਤੇ ਤੁਹਾਡਾ ਸਵਾਗਤ ਆ। ਤੁਹਾਨੂੰ ਜੀ ਆਇਆਂ ਨੂੰ ਜੀ। ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਸਰ। ਦੋਸਤੋ, ਮੈਂ ਸਾਡੇ ਇਸ ਪ੍ਰੋਗਰਾਮ ਦੇ ਫਾਰਮੈਟ ਦੇ ਅਨੁਸਾਰ ਕੁਝ ਕੁ ਸਮਾਂ ਹੀ ਤੁਹਾਡਾ ਲਵਾਂਗਾ। ਮੈਂ ਸਾਡੇ ਅੱਜ ਦੇ ਗੈਸਟ ਸਪੀਕਰ ਰਿਪੂ ਦਮਨ ਸਿੰਘ ਜੀ ਦਾ ਇੱਕ ਸੰਖੇਪ ਤਾਰਫ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਨਾ ਚਾਹਾਂਗਾ। ਰਿਪੂ ਦਮਨ ਸਿੰਘ ਜੀ ਐਸੋਸੀਏਟ ਪ੍ਰੋਫੈਸਰ ਦੇ ਤੌਰ ਤੇ ਗਿਆਨੀ ਜੈਲ ਸਿੰਘ ਸਕੂਲ ਆਫ ਆਰਕੀਟੈਕਚਰ ਐਂਡ ਪਲੈਨਿੰਗ, ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਤੇ ਅਧਿਐਨ ਤੇ ਅਧਿਆਪਨ ਦੇ ਖੇਤਰ ਦੇ ਵਿੱਚ ਉਹਨਾਂ ਦਾ ਲਗਭਗ 28 ਸਾਲ ਦਾ ਲੰਬਾ ਤਜਰਬਾ ਤੇ ਉਹਨਾਂ ਨੇ ਇਸ ਆਪਣੇ ਅਧਿਐਨ ਤੇ ਅਧਿਆਪਨ ਦੇ ਖੇਤਰ ਦੇ ਵਿੱਚ ਦੇ ਕੰਮ ਦੇ ਵਿੱਚ, ਇਸ ਕਾਰਜ ਦੇ ਵਿੱਚ ਕਈ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੇ ਵੱਖ-ਵੱਖ ਜਰਨਲਸ ਦੇ ਵਿੱਚ ਉਹਨਾਂ ਦੇ ਜਿਹੜੇ ਖੋਜ ਪੱਤਰ ਨੇ, ਜਿਹੜੇ ਰਿਸਰਚ ਪੇਪਰ ਨੇ, ਉਹ ਪਬਲਿਸ਼ ਹੋ ਚੁੱਕੇ ਨੇ। ਇਸ ਤੋਂ ਇਲਾਵਾ ਹੋਰ ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਦੀ ਜਿਹੜੀਆਂ ਕਾਨਫਰੰਸਿਸ ਨੇ, ਸੈਮੀਨਾਰ ਨੇ, ਉਹਨਾਂ ਦੇ ਵਿੱਚ ਵੀ ਆਪਣੇ ਜਿਹੜੇ ਖੋਜ ਪੱਤਰ ਨੇ ਉਹ ਪੜ੍ਹ ਚੁੱਕੇ ਨੇ। ਤੇ ਵਰਤਮਾਨ ਸਮੇਂ ਇਸ ਸਮੇਂ ਉਹ ਫੈਕਲਟੀ ਆਫ ਆਰਕੀਟੈਕਚਰ ਐਂਡ ਅਕੈਸਟਿਕਸ ਜਿਹੜੀ ਕਿ ਸਕੂਲ ਹੈ, ਫੈਕਲਟੀ ਹੈ, ਉੱਥੇ ਜਾਮੀਆ ਮਿਲੀਆ ਇਸਲਾਮੀਆ ਯੂਨੀਵਰਸਿਟੀ ਨਿਊ ਦਿੱਲੀ ਦੇ ਵਿੱਚ ਆਪਣੀ PhD ਦਾ ਜਿਹੜਾ ਖੋਜ ਕਾਰਜ ਕਰ ਰਹੇ ਨੇ। ਤੇ ਉਹਨਾਂ ਦੀ PhD ਦਾ ਜਿਹੜਾ ਉਹਨਾਂ ਦਾ ਰਿਸਰਚ ਏਰੀਆ ਉਹ ਖਾਸ ਤੌਰ ਤੇ ਜਿਹੜੇ ਸਾਡੇ ਅੱਜ ਦੇ ਟੌਪਿਕ ਦੇ ਹਵਾਲੇ ਦੇ ਨਾਲ ਜੁੜਿਆ ਹੋਇਆ। ਉਹਨਾਂ ਦੀ ਜਿਹੜੀ PhD ਆ ਉਹ ਕੰਟਰੀਬਿਊਸ਼ਨ ਆਫ ਭਾਈ ਰਾਮ ਸਿੰਘ ਟੂਵਰਡਸ ਆਰਟ, ਕ੍ਰਾਫਟਸ ਐਂਡ ਆਰਕੀਟੈਕਚਰ ਦੇ ਨਾਲ ਜੁੜਿਆ ਹੋਇਆ। ਸੋ ਅੱਜ ਉਹਨਾਂ ਕੋਲੋਂ ਉਹਨਾਂ ਦੇ ਰਿਸਰਚ ਦੇ ਹਵਾਲੇ ਦੇ ਨਾਲ ਜਿਹੜਾ ਉਹ ਕੰਮ ਕਰ ਰਹੇ ਨੇ, ਉਹਦੇ ਨਾਲ ਸਾਨੂੰ ਕਈ ਮਹੱਤਵਪੂਰਨ ਗੱਲਾਂ ਸੁਣਨ ਨੂੰ ਮਿਲਣਗੀਆਂ। ਮੇਰੇ ਮਨ ਦੇ ਵਿੱਚ ਜਦੋਂ ਤੋਂ ਅਸੀਂ ਇਹ ਲੈਕਚਰ ਸੀਰੀਜ਼ ਸ਼ੁਰੂ ਕੀਤੀ ਆ, ਮੈਂ ਰਿਪੂ ਜੀ ਨਾਲ ਵੀ ਗੱਲ ਕਰ ਰਿਹਾ ਸੀ, ਮੇਰੇ ਮਨ ਦੇ ਵਿੱਚ, ਕਿਉਂਕਿ ਮੈਨੂੰ ਜਿਹੜੀਆਂ ਸਾਡੀ ਤਾਰੀਖ ਦੇ ਵਿੱਚ ਕੁਝ ਸ਼ਖਸੀਅਤਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਸਾਡੇ ਮਨ ਨੂੰ, ਸਾਡੇ ਜ਼ਿਹਨ ਨੂੰ ਉਹਨਾਂ ਦੇ ਕੰਮ ਜਿਹੜੇ ਹੈਗੇ ਨੇ ਆਕਰਸ਼ਿਤ ਕਰਦੇ ਨੇ। ਸੋ ਭਾਈ ਰਾਮ ਸਿੰਘ ਜੀ ਦਾ ਜਿਹੜਾ ਦੇਣ ਆ ਸਾਡੀ ਤਾਰੀਖ ਦੇ ਵਿੱਚ, ਉਹ ਹਮੇਸ਼ਾ ਮੈਨੂੰ ਆਕਰਸ਼ਿਤ ਕਰਦੀ ਰਹੀ ਹੈ ਤੇ ਮੈਂ ਇਸ ਬਾਬਤ ਚਾਹੁੰਦਾ ਸੀ ਕਿ ਇਸ ਪਲੇਟਫਾਰਮ ਤੇ ਇੱਕ ਲੈਕਚਰ ਕੀਤਾ ਜਾਵੇ। ਸੋ ਉਹ ਸਬੱਬ ਸਾਨੂੰ ਅੱਜ ਮਿਲਿਆ ਰਿਪੂ ਦਮਨ ਸਿੰਘ ਜੀ ਦੇ ਰੂਪ ਦੇ ਵਿੱਚ। ਤਾਂ ਭਾਈ ਰਾਮ ਸਿੰਘ ਜੀ ਸਾਡੀ ਤਾਰੀਖ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਹੈ। ਅਸੀਂ ਪੰਜਾਬੀ
ਬਦਕਿਸਮਤ ਹਾਂ ਕਿ ਆਪਣੀ ਤਾਰੀਖ ਦੇ ਵਿੱਚ ਅਸੀਂ ਉਹਨਾਂ ਕਈ ਸਾਡੀਆਂ ਸ਼ਖਸੀਅਤਾਂ ਨੂੰ ਮਨਫੀ ਕਰੀ ਬੈਠੇ ਹਾਂ ਜਿਹੜਿਆਂ ਦਾ ਸਾਡੀ ਇਸ ਤਾਰੀਖ ਇਸ ਮਿੱਟੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਤੇ ਭਾਈ ਰਾਮ ਸਿੰਘ ਵੀ ਉਹ ਸਾਡੀ ਸ਼ਖਸੀਅਤ ਆ ਜਿਸ ਨੂੰ ਅਸੀਂ ਆਪਣੇ ਚੇਤਿਆਂ ਦੇ ਵਿੱਚੋਂ ਵਸਾਰੀ ਬੈਠੇ ਹਾਂ ਜੀ। ਇਹ ਸਾਡੀ ਬਦਕਿਸਮਤੀ ਆ ਪੰਜਾਬੀਆਂ ਦੀ। ਇਹ ਪੰਜਾਬੀਆਂ ਬਾਰੇ ਕਿਹਾ ਜਾਂਦਾ ਕਿ ਪੰਜਾਬੀ ਤਾਰੀਖ ਬਣਾ ਤਾਂ ਸਕਦੇ ਨੇ ਪਰ ਤਾਰੀਖ ਨੂੰ ਸਾਂਭ ਨਹੀਂ ਸਕਦੇ। ਸੋ ਕਈ ਪੱਖਾਂ ਤੋਂ ਇਹ ਸਾਨੂੰ ਢੁਕਵੀਂ ਵੀ ਜਾਪਦੀ ਆ। ਸੋ ਭਾਈ ਰਾਮ ਸਿੰਘ ਜੀ ਸਾਡੀ ਤਾਰੀਖ ਦੇ ਵਿੱਚ ਵਸਤੂ ਕਲਾ ਦੇ ਵਿੱਚ ਆਰਕੀਟੈਕਚਰ ਦੇ ਵਿੱਚ ਉਹਨਾਂ ਦਾ ਵੱਡਾ ਨਾਂ ਜਿਹੜਾ ਪੰਜਾਬ ਦੇ ਵਿੱਚ, ਤਾਂ ਉਸ ਬਾਰੇ ਜਿਹੜੀ ਅੱਜ ਦੀ ਗੱਲਬਾਤ ਸਾਡੀ ਰਹੇਗੀ। ਭਾਈ ਰਾਮ ਸਿੰਘ ਜੀ ਨੇ ਲਾਹੌਰ ਦੇ ਵਿੱਚ, ਅੰਮ੍ਰਿਤਸਰ, ਇੰਗਲੈਂਡ ਦੇ ਵਿੱਚ ਕਈ ਮਹੱਤਵਪੂਰਨ ਆਰਕੀਟੈਕਚਰਲ ਜਿਹੜੇ ਕੰਮ ਨੇ, ਪ੍ਰੋਜੈਕਟਾਂ ਦੇ ਉੱਤੇ ਕੰਮ ਕੀਤਾ। ਆਕਸਬੋਰਨ ਕਾਲਜ ਜਿਹੜਾ ਯੂਕੇ ਦੇ ਵਿੱਚ ਜਿਹੜਾ ਦਰਬਾਰ ਹਾਲ ਆ, ਇੰਡੀਅਨ ਕਾਲਜ ਜਿਸ ਨੂੰ ਹੁਣ ਇੰਡੀਅਨ ਇੰਸਟੀਚਿਊਟ ਆਫ ਐਡਵਾਂਸ ਸਟੱਡੀ ਸ਼ਿਮਲਾ ਦੇ ਨਾਮ ਨਾਲ ਜਾਣਿਆ ਜਾਂਦਾ, ਲਾਹੌਰ ਮਿਊਜ਼ੀਅਮ, ਖਾਲਸਾ ਕਾਲਜ, ਐਚਐਸਐਨ ਕਾਲਜ, ਮਿਊ ਕਾਲਜ ਆਫ ਆਰਟਸ, ਇਸਲਾਮੀਆ ਕਾਲਜ ਪਸ਼ਾਵਰ, ਪੰਜਾਬ ਯੂਨੀਵਰਸਿਟੀ ਲਾਹੌਰ ਦੀ ਜਿਹੜੀ ਲਾਇਬ੍ਰੇਰੀ ਆ, ਤੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੈਨੇਟ ਹਾਲ, ਇਹ ਕਈ ਅਹਿਮ ਪ੍ਰੋਜੈਕਟਾਂ ਦੇ ਉੱਤੇ ਉਹਨਾਂ ਨੇ ਜਿਹੜਾ ਕੰਮ ਆ ਉਹ ਕੀਤਾ। ਤੇ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਲਾਹੌਰ ਜਾਣ ਦਾ ਮੌਕਾ ਮਿਲਿਆ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਵਿੱਚ। ਉਹਨਾਂ ਦੀਆਂ ਕਈ ਬਿਲਡਿੰਗਸ ਨੂੰ ਵੀ ਸਾਨੂੰ ਉਹਨਾਂ ਦੇ ਆਰਕੀਟੈਕਚਰ ਜਿਹੜਾ ਨਮੂਨਾ ਉਹਨਾਂ ਨੂੰ ਵੀ ਸਾਨੂੰ ਦੇਖਣ ਦਾ ਮੌਕਾ ਮਿਲਿਆ। ਤੇ ਲਾਹੌਰ ਮਿਊਜ਼ੀਅਮ ਦੇ ਵਿੱਚ ਜਦੋਂ ਵਿਜ਼ਿਟ ਕੀਤੀ ਤਾਂ ਸਾਨੂੰ ਇੱਕ ਪੰਜਾਬੀ ਹੋਣ ਦੇ ਨਾਤੇ ਭਾਈ ਰਾਮ ਸਿੰਘ ਦੇ ਉੱਤੇ ਬਹੁਤ ਵੱਡਾ ਜਿਹੜਾ ਮਾਣ ਮਹਿਸੂਸ ਹੋਇਆ ਸਾਨੂੰ ਕਿ ਇਸ ਤਰ੍ਹਾਂ ਦੇ ਇੱਕ ਸਦੀ ਪਹਿਲਾਂ ਭਾਈ ਰਾਮ ਸਿੰਘ ਜੀ ਨੇ ਜਿਸ ਤਰ੍ਹਾਂ ਦੇ ਪ੍ਰੋਜੈਕਟ ਦੇ ਉੱਤੇ ਕੰਮ ਕੀਤਾ ਉਹ ਅੱਜ ਹੂਬਹੂ ਉਸੇ ਤਰ੍ਹਾਂ ਖੜੇ ਨੇ ਜਿਹਦਾ ਹੂਬਹੂ ਸਾਡੇ ਸਾਹਮਣੇ ਉਹ ਤਸਵੀਰਾਂ ਜਿਹੜੀਆਂ ਹੈਗੀਆਂ। ਸੋ ਲਾਹੌਰ ਸ਼ਹਿਰ ਦਾ ਤਸੱਵਰ ਭਾਈ ਰਾਮ ਸਿੰਘ ਦੇ ਜ਼ਿਹਨ ਦੇ ਵਿੱਚ ਕਿਸ ਤਰ੍ਹਾਂ ਸੀ, ਉਹਨਾਂ ਦੀ ਜਿਹੜੀ ਬਿਲਡਿੰਗਸ ਦੇ ਨਮੂਨੇ ਨੇ ਉਹ ਸਾਨੂੰ ਦੇਖਣ ਨੂੰ ਮਿਲਦੇ ਨੇ। ਉਹਨਾਂ ਦੀ ਪੰਜਾਬੀ ਫੋਕ ਜਿਹੜਾ ਕਲਚਰ ਹੈਗਾ ਜਾਂ ਪੰਜਾਬੀ ਜਿਹੜੀ ਕਾਰਪੈਂਟਰੀ ਆ ਉਹਨਾਂ ਦੇ ਕੰਮ ਦੇ, ਉਹਨਾਂ ਦੇ ਪ੍ਰੋਜੈਕਟ ਦੇ ਵਿੱਚੋਂ ਕਿਸ ਤਰ੍ਹਾਂ ਝਲਕਦੀ ਆ। ਤੇ ਇਸੇ ਕਰਕੇ ਇਤਿਹਾਸਕਾਰ ਭਾਈ ਰਾਮ ਸਿੰਘ ਜੀ ਨੂੰ ਦੀ ਮਾਸਟਰ ਆਫ ਸਿੱਖ ਆਰਕੀਟੈਕਚਰ ਕਹਿੰਦੇ ਨੇ, ਪਰ ਅਸਲ ਦੇ ਵਿੱਚ ਮੈਨੂੰ ਲੱਗਦਾ ਕਿ ਭਾਈ ਰਾਮ ਸਿੰਘ ਜੀ ਜਿਹੜਾ ਮਾਸਟਰ ਆਫ ਪੰਜਾਬੀ ਆਰਕੀਟੈਕਚਰ ਸਨ, ਜੇ ਅਸੀਂ ਉਹਨਾਂ ਨੂੰ ਇੱਕ ਪੰਜਾਬੀ ਹੋਣ ਦੇ ਨਾਤੇ ਅਸੀਂ ਦੇਖਦੇ ਹਾਂ। ਸੋ ਉਹਨਾਂ ਦੇ ਕੰਮ ਦੇ ਜਿਹੜੇ ਕਰਾਫਟ ਦੇ ਜਿਹੜੇ ਨਿਸ਼ਾਨ ਨੇ ਉਹ ਸਾਨੂੰ ਲਾਹੌਰ ਦੇ ਵਿੱਚ, ਪਸ਼ਾਵਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਸ਼ਿਮਲਾ ਦੇ ਵਿੱਚ ਜਿਹੜੇ ਦੇਖਣ ਨੂੰ, ਯੂਕੇ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੇ ਨੇ। ਭਾਈ ਰਾਮ ਸਿੰਘ ਜੀ 1916 ਦੇ ਵਿੱਚ ਚਲਾਣਾ ਕਰ ਜਾਂਦੇ ਨੇ ਤੇ ਪਰ ਭਾਈ ਰਾਮ ਸਿੰਘ ਜੀ ਆਪਣੀਆਂ ਬਣਾਈਆਂ ਹੋਈਆਂ ਇਮਾਰਤਾਂ ਦੇ ਰਾਹੀਂ ਅੱਜ ਵੀ ਸਾਡੇ ਦੇ ਵਿੱਚ ਜਿੰਦਾ ਨੇ। ਉਹਨਾਂ ਨੂੰ ਅਸੀਂ ਉਹਨਾਂ ਇਮਾਰਤਾਂ ਦੇ ਵਿੱਚੋਂ ਵੀ ਦੇਖ ਸਕਦੇ ਹਾਂ। ਸੋ ਅੱਜ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ ਤੇ ਉਹਨਾਂ ਨੂੰ ਇੱਕ ਸ਼ਰਧਾਂਜਲੀ ਸਾਡੀ ਲੈਕਚਰ ਦੇ ਰੂਪ ਦੇ ਵਿੱਚ ਉਹਨਾਂ ਨੂੰ ਇਸ ਰੂਪ ਦੇ ਵਿੱਚ ਵੀ ਹੋਏਗੀ। ਤੇ ਅੱਜ ਅਸੀਂ ਉਸ ਕ੍ਰੀਏਟਿਵ ਜੀਨੀਅਸ ਦੇ ਬਾਰੇ ਜਿਨ੍ਹਾਂ ਦਾ ਖਾਸ ਤੌਰ ਤੇ ਭਾਈ ਜਿਹੜਾ ਰਾਮ ਸਿੰਘ ਜੀ ਬਾਰੇ ਰਿਪੂ ਦਮਨ ਸਿੰਘ ਜੀ ਦਾ ਕੰਮ ਹੈ ਉਸ ਹਵਾਲੇ ਨਾਲ ਅੱਜ ਅਸੀਂ ਰਿਪੂ ਦਮਨ ਸਿੰਘ ਜੀ ਦੀ ਗੱਲਬਾਤ ਸੁਣਾਂਗੇ। ਰਿਪੂ ਦਮਨ ਜੀ ਨੂੰ ਲੈਕਚਰ ਲਈ ਸੱਦਾ ਦੇਣ ਤੋਂ ਪਹਿਲਾਂ ਮੈਂ ਸਾਡੇ ਦੋਸਤਾਂ ਨੂੰ ਬੇਨਤੀ ਕਰਾਂਗਾ ਜਿਹੜੇ ਸਾਨੂੰ ਵੇਖ ਰਹੇ ਨੇ ਉਹ ਕਿਰਪਾ ਕਰਕੇ ਆਪਣੇ ਬਾਕੀ ਦੋਸਤਾਂ ਦੇ ਨਾਲ ਅੱਜ ਦੇ ਇਸ ਲੈਕਚਰ ਨੂੰ ਸਾਂਝਾ ਕਰ ਦੇਣ। ਦੂਸਰਾ, ਇਸ ਲੈਕਚਰ ਦੇ ਪ੍ਰਤੀ ਭਾਈ ਰਾਮ ਸਿੰਘ ਜੀ ਦੇ ਜਿਹੜੀ ਇਤਿਹਾਸ ਦੇ ਵਿੱਚ ਉਹਨਾਂ ਦੀ ਦੇਣ ਆ ਉਸ ਬਾਰੇ ਸਾਡੇ ਦੋਸਤਾਂ ਦੇ ਕੋਈ ਸਵਾਲ ਹੋਣਗੇ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਸਾਂਝੇ ਕਰੀ ਜਾਣ। ਅਖੀਰ ਦੇ ਵਿੱਚ ਸਵਾਲ ਜਵਾਬ ਸੈਸ਼ਨ ਦੇ ਵਿੱਚ ਅਸੀਂ ਉਹਨਾਂ ਸਵਾਲਾਂ ਦੇ ਜਵਾਬ ਰਿਪੂ ਦਮਨ ਸਿੰਘ ਜੀ ਤੋਂ ਲਵਾਂਗੇ। ਸੋ ਹੁਣ ਮੈਂ ਖੁਸ਼ੀ ਲੈ ਰਿਹਾ, ਸੱਦਾ ਦੇ ਰਿਹਾ ਰਿਪੂ ਦਮਨ ਸਿੰਘ ਜੀ ਨੂੰ ਕਿ ਉਹ ਅੱਜ ਦੇ ਵਿਸ਼ੇ ਦੇ ਹਵਾਲੇ ਦੇ ਨਾਲ ਆਪਣੀ ਗੱਲਬਾਤ ਸਾਡੇ ਸਰੋਤਿਆਂ ਦੇ ਨਾਲ ਸਾਂਝੀ ਕਰਨ। ਰਿਪੂ ਦਮਨ ਸਿੰਘ ਜੀ। ਥੈਂਕ ਯੂ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਮੁਕਤਸਰ ਡਾਇਲੋਗਸ ਤੇ ਪ੍ਰੋਫੈਸਰ ਲਖਵੀਰ ਸਿੰਘ ਜੀ ਦਾ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ। ਸੋ the chance that have been given to me by the Muktsar Dialogues team led by Professor Lakhbir Singh ji, I am extremely thankful to them for giving me this opportunity, this platform to present the works of Bhai Ram Singh, to present the philosophy of Bhai Ram Singh, who by far was the greatest Indian architect that we have heard of. More so because he was a native architect, a native traditional craftsman turned artist, craftsman and architect who rose to the level of principal of Mayo School of Art, Lahore, way back more than 125 years back. So this is a tribute to him. I would like to present my screen.
I hope the screen is visible. Professor Sidhu? Yes. Thank you. Bhai Ram Singh, a creative genius. Yes, he was a creative genius. Born and brought up in a Ramgadiya carpenter family, he rose to the level of principal of Mayo School of Art and the architect designer of Osborne House, Isle of Wight, United Kingdom. That was a stature of the man, which has been completely forgotten by most of us. ਉਹ ਬੰਦਾ ਜੋ ਇੱਕ ਕਾਰਪੈਂਟਰ ਫੈਮਿਲੀ ਵਿੱਚ ਪੈਦਾ ਹੋਇਆ, ਆਪਣੀ ਕਰਾਫਟਸਮੈਨਸ਼ਿਪ, ਆਪਣੀ ਕਾਬਲੀਅਤ ਦੇ ਬਲਬੂਤੇ ਤੇ ਉਹ ਇੰਟਰਨੈਸ਼ਨਲ ਲੈਵਲ ਤੇ ਸ਼ਾਈਨ ਕੀਤਾ। ਉਹਦੇ ਜਾਣ ਤੋਂ 100 ਸਾਲ ਬਾਅਦ ਤੱਕ ਉਹਦੀ ਕੋਈ ਗੱਲ ਨਹੀਂ ਸੀ ਕਰਦਾ। ਇੱਕ ਦੋ ਨਿਊਜ਼ਪੇਪਰ ਆਰਟੀਕਲਸ ਜਿਹੜੇ ਕਿ ਇੰਡੀਆ 'ਚ ਪਬਲਿਸ਼ ਹੋਏ, ਜਦੋਂ ਉਹਨਾਂ ਦੀ ਡੈਥ ਨੂੰ 100 ਸਾਲ ਹੋ ਚੁੱਕੇ ਸੀ, ਉਸ ਤੋਂ ਬਾਅਦ ਉੱਦਾਂ ਦੇ ਇੱਕ ਆਰਟੀਕਲ ਨੂੰ ਪੜ੍ਹ ਕੇ ਹੀ ਮੈਨੂੰ ਪਤਾ ਲੱਗਿਆ ਕਿ ਭਾਈ ਰਾਮ ਸਿੰਘ ਇੱਕ ਇਹੋ ਜਿਹੀ ਵਿਲੱਖਣ ਸ਼ਖਸੀਅਤ ਹੈ ਜਿਹਦੇ ਬਾਰੇ ਸਾਨੂੰ ਰਿਸਰਚ ਕਰਨੀ ਚਾਹੀਦੀ ਹੈ, ਖੋਜ ਕਰਨੀ ਚਾਹੀਦੀ ਹੈ। So this led to the research on Bhai Ram Singh. So this journey of a simple carpenter turned craftsman and architect started with the birth of Bhai Ram Singh in 1858, the year after the first war of independence of 1857. And he remained unknown for about a century. जिस तो बाद कुछ newspaper articles appear हुए, as I have told. So let us delve into the background of Bhai Ram Singh and the circumstances that led to the emergence of various art schools of India, where Bhai Ram Singh studied and became one of the most prominent persons in art, craft, and architecture. So initially, East India Company was ruling over the country from 17th century to the mid 19th century, and various styles of art and architecture which were prevalent in Europe were being imported to India, because Indian architecture was not considered worthy to be employed in the European or the British buildings. ਇਹ ਬਹੁਤ ਵੱਡੀ ਗੱਲ ਹੈ ਕਿ ਬ੍ਰਿਟਿਸ਼ਰਸ ਇੰਡੀਅਨ ਆਰਕੀਟੈਕਚਰ ਨੂੰ ਉਹਨਾਂ ਲਾਇਕ ਹੀ ਨਹੀਂ ਸਮਝਦੇ ਸੀ ਕਿ ਉਹਨੂੰ ਯੂਜ਼ ਕਰਨ। ਉਹ ਕਹਿੰਦੇ ਸੀਗੇ ਉਹਦੇ ਵਿੱਚ ਜਿਓਮੈਟਰੀ ਨਹੀਂ ਹੈ, ਉਹਦੇ ਵਿੱਚ ਪ੍ਰਪੋਰਸ਼ਨ ਨਹੀਂ ਹੈ, ਉਹਦੇ ਵਿੱਚ ਬੈਲੈਂਸ ਨਹੀਂ ਹੈ, ਤੇ ਉਹ ਜਿਹੜਾ ਯੂਰਪੀਅਨ ਸਟਾਈਲਸ ਦੇ ਵਿੱਚ ਹੀ ਮਿਲ ਸਕਦਾ ਹੈ। So the styles that were used during the East India Company were Victorian classical styles, various Renaissance styles, the Gothic styles, the revivalist Greek styles, as well as the neo-Gothic styles, apart from few others which were prevalent in Europe at the time. Now, a major shift occurred. Now, this is one of the examples of the early buildings which were constructed during the colonial period when the East India Company was in power. This is the writer's building from Calcutta. Now, with the first war of independence in 1857, which was termed as mutiny by the colonial rulers, but we call it the first war of independence or the revolt of the 1857. By the end of that revolt, the British crown rule was established, and the Queen Victoria was proclaimed as the Empress of India. Now, with the proclamation of Queen Victoria, a new political agenda was formed. That was due to the awareness about the growing nationalism. India ਵਿੱਚ ਆਜ਼ਾਦੀ ਦੀ ਲੜਾਈ ਆਲਰੇਡੀ ਸਟਾਰਟ ਹੋ ਚੁੱਕੀ ਸੀ 1857 ਦੀ ਗਦਰ ਤੋਂ ਬਾਅਦ, ਤੇ ਉਦੋਂ ਸੇਮ ਟਾਈਮ ਤੇ ਬ੍ਰਿਟਿਸ਼ ਰੂਲ ਜਿਹੜਾ ਹੈ ਉਹ ਕੁਈਨ ਵਿਕਟੋਰੀਆ ਦੇ ਅੰਡਰ ਆ ਗਿਆ ਸੀ। ਇੰਡੀਆ ਤੋਂ ਈਸਟ ਇੰਡੀਆ ਕੰਪਨੀ ਵਾਪਸ ਜਾ ਚੁੱਕੀ ਸੀ, ਨਵੇਂ ਪੋਲੀਟੀਕਲ ਇਨੀਸ਼ੀਏਟਿਵਸ ਲੈ ਲਏ ਗਏ ਸੀ। ਉਹਦੇ ਨਾਲ ਹੀ ਪੋਪੂਲਿਜ਼ਮ ਔਰ ਇੰਡੀਅਨ ਜੋ ਸਿਟੀਜ਼ਨ ਸੀਗੇ, ਜੋ ਇੰਡੀਆ ਦੇ ਲੋਕ ਸੀ, ਉਹਨਾਂ ਨੂੰ
ਆਪਣੇ ਵੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਬਿਕੋਜ਼ ਇੰਡੀਪੈਂਡੈਂਸ ਦੀ ਲੜਾਈ ਆਲਰੇਡੀ ਸਟਾਰਟ ਹੋ ਚੁੱਕੀ ਸੀ। ਸੋ ਉਸੇ ਪੋਲੀਟੀਕਲ ਏਜੰਡਾ ਦੇ ਅੰਡਰ ਦੋ ਮੇਜਰ ਡਿਸੀਜਨਸ ਜੋ ਕਿ ਆਰਟ ਕਰਾਫਟ ਔਰ ਆਰਕੀਟੈਕਚਰ ਨੂੰ ਇੰਪੈਕਟ ਕਰਦੇ ਸੀ, ਉਹ ਲਏ ਗਏ। ਉਹਨਾਂ ਚੋਂ ਸਭ ਤੋਂ ਪਹਿਲਾਂ ਸੀਗਾ ਇੱਕ ਨਵਾਂ ਆਰਕੀਟੈਕਚਰਲ ਸਟਾਈਲ ਡਿਵੈਲਪ ਕਰਨਾ, ਜਿਹੜਾ ਕਿ ਇੰਡੀਅਨਸ ਨੂੰ ਫੋਰਨ ਨਾ ਲੱਗੇ, ਔਰ ਦੂਸਰਾ ਸੀ ਇੰਡੀਅਨ ਆਰਕੀਟੈਕਚਰ ਨੂੰ ਸਟੱਡੀ ਕਰਨਾ, ਇੰਡੀਅਨ ਆਰਕੀਟੈਕਚਰ ਨੂੰ ਪ੍ਰਮੋਟ ਕਰਨ ਲਈ ਆਰਟ ਤੇ ਕਰਾਫਟ ਸਕੂਲ ਖੋਲ੍ਹੇ ਜਾਣ। So the initiative of the new British political empire or the agenda resulted in two major art and architectural movements. The first was the development of a new architectural style known as the Indo-Saracenic style. It is also a kind of mix, a blend, a hybrid, or a eclectic mix of Indian and European styles. Although it looked Indian from the outside, as the facades, elevational features were all Indian. Indian means derived from Indian architectural monuments, Indian buildings, Indian sculptures, Indian art. That would be Hindu style, it would be Islamic style or Rajput style, Mughal style, all the styles which have been prevalent in India. So those styles were mixed to create elevations, the front views or the facades, resembling Indian buildings, though the planning remained European. The spatial organization remained European or the British. So that blend was created, and this style was propagated as an official style for public buildings constructed after 1857. So this was a major shift in the styles, as the classical styles were ignored for public buildings, and Indo-Saracenic style or the mixed style or the hybrid style was promoted by the British administration for public buildings. It was mainly done to gain public acceptance, so that people would accept it more and would align with the British administration. That was the intent. The second step, which was the creation of art schools, and they were established in major cities like Calcutta, Bombay, Madras. Initially, these three were established, and later one art school was established in Lahore. That was in 1874. So this initiative of setting up art and craft schools was to document Indian art, was to promote Indian crafts, which was actually dying at that time, because there was a big gap, because the East India Company never promoted Indian art and craft or architecture. They simply imported buildings from their own countries, and British, the UK, as well as the other European countries from where the people from the East India Company had arrived. So the art and craft schools were set up. So ਜਿਹੜੇ ਟ੍ਰੈਡੀਸ਼ਨਲ ਕਰਾਫਟਸਮੈਨ ਸੀ, ਉਹਨਾਂ ਨੂੰ ਪ੍ਰਮੋਟ ਕਰਨਾ ਜ਼ਰੂਰੀ ਸੀ, ਤਾਂ ਕਿ ਉਹਨਾਂ ਦੀ ਜਿਹੜੀ ਕਰਾਫਟ ਹੈ, ਉਹਨਾਂ ਦੀ ਜਿਹੜੀ ਆਰਟ ਹੈ, ਉਹ ਖਤਮ ਨਾ ਹੋ ਜਾਏ, ਕਿਉਂਕਿ ਬਹੁਤ ਜ਼ਿਆਦਾ ਗੈਪ ਪੈ ਚੁੱਕਾ ਸੀ ਆਲਰੇਡੀ। ਜੋ ਉਹਨਾਂ ਦੇ ਪ੍ਰਮੋਟਰ ਸੀਗੇ ਆਰਟ ਕਰਾਫਟ ਦੇ, ਆਰਕੀਟੈਕਚਰ ਦੇ, ਜੋ ਲਾਸਟ ਰੂਲਰ ਸੀਗੇ, ਲਾਸਟ ਮੁਗਲ ਰੂਲਰ ਸੀਗੇ ਜਾਂ ਰਾਜਪੂਤ ਰੂਲਰ ਸੀਗੇ, ਉਸ ਤੋਂ ਬਾਅਦ more than 100 years ਦਾ ਗੈਪ ਪੈ ਚੁੱਕਾ ਸੀ। So it was very important to do that, and that importance was established by many art and craft enthusiasts, or ਜਿਹੜੇ ਆਰਟ ਐਂਡ ਕਰਾਫਟ ਮੂਵਮੈਂਟ ਜਿਹੜੀ ਬ੍ਰਿਟੇਨ ਦੇ ਵਿੱਚ ਸੀਗੀ, ਜਿਹੜੇ ਉਹਦੇ ਪ੍ਰਮੋਟਰ ਸੀ, ਉਹਨਾਂ ਨੇ ਹੀ ਇਸ ਚੀਜ਼ ਦਾ ਇਨੀਸ਼ੀਏਟਿਵ ਲਿਆ ਕਿ ਵੀ ਇੰਡੀਆ ਦੇ ਵਿੱਚ ਵੀ ਬਹੁਤ ਅੱਛੀ ਆਰਟ ਐਂਡ ਕਰਾਫਟ ਹੈ, ਔਰ ਉਹਨਾਂ ਨੂੰ ਪ੍ਰੀਜ਼ਰਵ ਕਰਨਾ ਜ਼ਰੂਰੀ ਹੈ। ਸੋ ਇਹ ਕਾਰਨ ਸੀਗਾ ਕਿ ਆਰਟ ਸਕੂਲਸ ਖੋਲ੍ਹੇ ਗਏ। ਤੇ ਕੁਛ ਮਿਕਸਡ ਸਟਾਈਲ ਬਿਲਡਿੰਗਸ, ਜੋ ਇੰਡੋ ਸਾਰਸੈਨਿਕ ਸਟਾਈਲ ਜਿਹਨੂੰ ਨਾਮ ਦਿੱਤਾ ਗਿਆ ਸੀ, ਇਹ ਨਾਮ ਜਿਹੜਾ ਦਿੱਤਾ ਸੀ, ਇਹ ਜੇਮਸ ਫਰਗਿਊਸਨ ਇੱਕ ਹਿਸਟੋਰੀਅਨ ਸੀ, ਉਹਨਾਂ ਨੇ ਦਿੱਤਾ ਸੀ ਨਾਮ। 1871 ਚ 1871 ਚ ਇਹਨਾਂ ਨੇ ਇੱਕ ਹਿਸਟੋਰੀਅਨ ਸੀ, ਜੇਮਸ ਫਰਗਿਊਸਨ, ਉਹਨਾਂ ਨੇ ਦਿੱਤਾ ਸੀ ਨਾਮ, 1871 ਚ ਇਹਨਾਂ ਨੇ ਇੱਕ ਹਿਸਟੋਰੀਅਨ ਸੀ, ਉਹਨਾਂ ਨੇ ਦਿੱਤਾ ਸੀ ਨਾਮ, 1871 ਚ ਇਹਨਾਂ ਨੇ ਇੱਕ ਹਿਸਟੋਰੀਅਨ ਸੀ, ਉਹਨਾਂ ਨੇ ਦਿੱਤਾ ਸੀ ਨਾਮ, 1871 ਚ ਇਹਨਾਂ ਨੇ ਇੱਕ ਹਿਸਟੋਰੀਅਨ ਸੀ, ਉਹਨਾਂ ਨੇ ਦਿੱਤਾ ਸੀ ਨਾਮ, 1871 ਚ ਇਹਨਾਂ ਨੇ ਇੱਕ ਹਿਸਟੋਰੀਅਨ ਸੀ, ਉਹਨਾਂ ਨੇ ਦਿੱਤਾ ਸੀ ਨਾਮ, 1871 ਚ ਇਹਨਾਂ ਨੇ ਇੱਕ ਹਿਸਟੋਰੀਅਨ ਸੀ, ਉਹਨਾਂ ਨੇ ਦਿੱਤਾ ਸੀ ਨਾਮ, 1871 ਚ ਇਹਨਾਂ ਨੇ ਇੱਕ ਹਿਸਟੋਰੀਅਨ ਸੀ, ਉਹਨਾਂ ਨੇ ਦਿੱਤਾ ਸੀ ਨਾਮ, 1871 ਚ ਇਹਨਾਂ ਨੇ ਇੱਕ ਹਿਸਟੋਰੀਅਨ ਸੀ, ਉਹਨਾਂ ਨੇ ਦਿੱਤਾ ਸੀ ਨਾਮ, 1871 ਚ ਇਹਨਾਂ ਨੇ ਇੱਕ ਹਿਸਟੋਰੀਅਨ ਸੀ, ਉਹਨਾਂ ਨੇ ਦਿੱਤਾ ਸੀ ਨਾਮ, 1871 ਚ ਇਹਨਾਂ ਨੇ ਇੱਕ ਹਿਸਟੋਰੀਅਨ ਸੀ, ਉਹਨਾਂ ਨੇ ਦਿੱਤਾ ਸੀ ਨਾਮ, 1871 ਚ ਇਹਨਾਂ ਨੇ ਇੱਕ ਹਿਸਟੋਰੀਅਨ ਸੀ, ਉਹਨਾਂ ਨੇ ਦਿੱਤਾ ਸੀ ਨਾਮ, 1871 ਚ ਇਹਨਾਂ ਨੇ ਇੱਕ ਹਿਸਟੋਰੀਅਨ ਸੀ, ਉਹਨਾਂ ਨੇ ਦਿੱਤਾ ਸੀ ਨਾਮ, 1871 ਚ ਇਹਨਾਂ ਨੇ ਇੱਕ ਹਿਸਟੋਰੀਅਨ ਸੀ, ਉਹਨਾਂ ਨੇ ਦਿੱਤਾ ਸੀ ਨਾਮ, 1871 ਚ ਇਹਨਾਂ ਨੇ ਇੱਕ ਹਿਸ
ਜੇਮਸ ਫਰਗੂਸਨ ਅਦਰਵਾਈਜ਼ ਬਾय ਪ੍ਰੋਫੈਸ਼ਨ ਇੱਕ ਇੰਡੀਗੋ ਡੀਲਰ ਸੀਗਾ। ਹੀ ਵਾਸ ਅ ਇੰਡੀਗੋ ਮਰਚੈਂਟ। ਇੰਡੀਗੋ ਆਈ ਥਿੰਕ ਵੀ ਆਲ ਨੋ ਦੈਟ ਇਜ਼ ਨੀਲ ਜੋ ਅਸੀਂ ਯੂਜ਼ ਕਰਦੇ, ਉਹਦਾ ਮਰਚੈਂਟ ਸੀ, ਬਟ ਹੀ ਵਾਸ ਇੰਟਰਸਟਿਡ ਇਨ ਦੀ ਹਿਸਟਰੀ, ਆਰਕੀਟੈਕਚਰਲ ਹਿਸਟਰੀ ਐਂਡ culture and all those things. So he was working on a book on uh, the eastern part of the world, that is India and other countries in the east. So he gave this term Saracenic, and then the combination of the terms led to the term Indo-Saracenic. Saracenic was related to Mughal and Islamic, and Indo was related to Hindu, Buddhist, and Jain. So that is how this combination was made. So the two buildings shown here are just representative ones, although there were many buildings which were constructed because it was propagated as the official style. And a lot of infrastructure activities were taken up by the British Crown rule, led by under the Queen Victoria, and railway stations, museums, and many other institutions were established post 1857, and they were constructed in the Indo-Saracenic or the mixed style. Although the planning, the spatial organization remained strictly European. ਜੋ ਬਿਲਡਿੰਗਸ ਇੱਥੇ ਦਿਖਾਈ ਜਾ ਰਹੀਆਂ, ਇਹ ਸਿਰਫ ਇੱਕ ਐਗਜ਼ਾਮਪਲ ਦੇ ਤੌਰ ਤੇ ਦਿਖਾਈ ਜਾ ਰਹੀਆਂ। ਮਦਰਾਸ ਦਾ ਰੇਲਵੇ ਸਟੇਸ਼ਨ ਹੈ ਤੇ ਇੱਕ ਇੰਦੌਰ ਦਾ ਡੇਲੀ ਕਾਲਜ ਹੈ, ਜੋ ਕਿ ਸਵਿੰਟਨ ਜੈਕਬ ਨੇ ਡਿਜ਼ਾਈਨ ਕੀਤਾ ਸੀ। ਜੋ ਚੇਨਈ ਦਾ ਰੇਲਵੇ ਸਟੇਸ਼ਨ ਸੀਗਾ, ਉਹ ਰੋਬਰਟ ਚਿਸ਼ੋਲਮ ਔਰ ਜਾਰਜ ਹਾਰਡਿੰਗ ਨੇ ਡਿਜ਼ਾਈਨ ਕੀਤਾ ਸੀ। So coming back to the Lahore Art School, John Lockwood Kipling, who is the father of late Rudyard Kipling, the famous novelist and Nobel Prize winner also. John Lockwood Kipling was working as a sculpture instructor in the J.J. School of Art, Mumbai. Now Mumbai, it's now Mumbai. Earlier it was Bombay. And he was also a follower of William Morris, who was the art and craft, you can say, firebrand leader in Britain. And he brought that philosophy to India also in the J.J. School of Art, and started teaching Indian sculpture in J.J. School of Art. Being a avid sculpturist and an artist, he was chosen to lead the newly set up School of Industrial Art in 1874. The school was later renamed as Mayo School of Art after Lord Mayo when he was assassinated. So the school was renamed after him. But Kipling was a champion of Indian art and craft and a strong supporter of Indian craftsmen, and always spoke about the Indian mystery. He has written many a time that Indian mystery must be involved in the design process, because the Indian mystery has got that traditional knowledge that is required for the buildings or art or sculpture or craft that is to be created in India. So the buildings must belong to India. So they must be constructed by Indians, the native people. So he was chosen to lead the art school in Lahore in 1874. So John Lockwood Kipling, ਜੋ ਕਿ ਇੱਕ ਸਕਲਪਟਰ ਸੀਗੇ, ਇੱਕ ਮੂਰਤੀਕਾਰ ਸੀ, ਜੇ ਸਕੂਲ ਆਫ ਆਰਟ ਬੰਬੇ ਦੇ ਵਿੱਚ ਜੌਬ ਕਰ ਰਹੇ ਸੀ, ਉਹਨਾਂ ਨੂੰ ਚੂਜ਼ ਕੀਤਾ ਗਿਆ 1874 ਦੇ ਵਿੱਚ, 1874 ਦੇ ਵਿੱਚ, ਕਿ ਉਹ ਆ ਕੇ ਲਾਹੌਰ ਆਰਟ ਸਕੂਲ ਜੁਆਇਨ ਕਰਨ, ਜਿਹਨੂੰ ਕਿ ਇੱਕ ਸਾਲ ਬਾਅਦ ਮਾਇਓ ਸਕੂਲ ਆਫ ਆਰਟ ਦਾ ਨਾਮ ਦੇ ਦਿੱਤਾ ਗਿਆ ਸੀ। ਉਹਨਾਂ ਨੇ ਫੈਸਲਾ ਕੀਤਾ ਕਿ ਇਸ ਸਕੂਲ ਦੇ ਵਿੱਚ ਉਹ ਵਿਦਿਆਰਥੀ ਪੜ੍ਹਨਗੇ ਜਿਨ੍ਹਾਂ ਦੇ ਪੇਰੈਂਟਸ, ਜਿਨ੍ਹਾਂ ਦੀ ਫੈਮਿਲੀ, ਜਿਨ੍ਹਾਂ ਦੇ ਪੁਰਖੇ ਜੱਦੀ ਮਿਸਤਰੀ, ਜੱਦੀ ਕਾਰੀਗਰ, ਜੱਦੀ ਆਰਟਿਸਟ, ਜੱਦੀ ਕਲਾਕਾਰ
ਜਾਂ ਜੱਦੀ ਵਾਸਤੂਕਾਰ ਰਹੇ ਹੋਏ ਜਾਂ ਹੈਗੇ ਹੈ, ਤਾਂ ਉਹਨਾਂ ਦੇ ਬੱਚਿਆਂ ਨੂੰ ਹੀ ਇਸ ਸਕੂਲ 'ਚ ਐਡਮਿਸ਼ਨ ਦਿੱਤਾ ਗਿਆ, ਆਰਟ ਸਕੂਲ ਦੇ ਵਿੱਚ, ਕਿਉਂਕਿ ਉਹ ਚਾਹੁੰਦੇ ਸੀ ਕਿ ਜਿਹੜਾ ਬੱਚਾ ਇਸ ਸਕੂਲ 'ਚ ਆਏ ਉਹ ਇੰਡੀਅਨ ਆਰਟ, ਇੰਡੀਅਨ ਕਰਾਫਟ ਔਰ ਇੰਡੀਅਨ ਆਰਕੀਟੈਕਚਰ ਦੀ ਨੌਲੇਜ ਪਹਿਲਾਂ ਹੀ ਰੱਖਦਾ ਹੋਵੇ, ਉਹਨੂੰ ਪਤਾ ਹੋਵੇ ਕਿ ਇੰਡੀਅਨ ਆਰਟ ਕੀ ਚੀਜ਼ ਹੈ, ਥੋੜਾ ਬਹੁਤਾ ਘਰੋਂ ਟ੍ਰੇਨ ਹੋ ਕੇ ਆਏ। ਇੱਕ ਉਹ ਖੁਦ ਵੀ ਸਿੱਖਣਾ ਚਾਹੁੰਦੇ ਸੀਗੇ, ਜੋ ਜੌਨ ਲੌਕਵੁੱਡ ਕਿਪਲਿੰਗ ਸੀ, ਕਿਉਂਕਿ ਉਹ ਬਹੁਤ ਇੰਟਰਸਟਿਡ ਸੀ ਇੰਡੀਅਨ ਆਰਕੀਟੈਕਚਰ ਦੇ ਵਿੱਚ, ਉਹਨਾਂ ਨੇ ਬਹੁਤ ਸਟੱਡੀ ਵੀ ਕੀਤੀ ਸੀ, ਪਰ ਉਹਨਾਂ ਨੂੰ ਲੱਗਦਾ ਸੀ ਕਿ ਜਿਹੜੇ ਬੱਚੇ ਇੱਥੇ ਪੜ੍ਹਨਗੇ, ਇੱਥੇ ਆ ਕੇ ਕੰਮ ਕਰਨਗੇ, ਉਹਨਾਂ ਦੇ ਅੰਦਰ ਅਲੱਗ-ਅਲੱਗ ਫੀਲਡਸ, ਅਲੱਗ-ਅਲੱਗ ਡਿਸਪਲਿਨਸ ਦੀ ਨੌਲੇਜ ਹੋਏਗੀ, ਅਲੱਗ-ਅਲੱਗ ਜੀਓਗ੍ਰਾਫੀਕਲ ਏਰੀਆ ਤੋਂ ਆਉਣਗੇ, ਤੇ ਨਵੇਂ ਨੌਲੇਜ ਸਿਸਟਮ ਲੈ ਕੇ ਆਉਣਗੇ ਜੋ ਟ੍ਰੈਡੀਸ਼ਨਲੀ ਇੰਡੀਆ ਦੇ ਵਿੱਚ ਪ੍ਰੀਵੇਲੈਂਟ ਹੈ। ਇਹ ਉਹਨਾਂ ਦੀ ਫਿਲਾਸਫੀ ਸੀ, ਇਹ ਉਹਨਾਂ ਦਾ ਪੈਡਾਗੋਜੀ ਸੀ ਇਹਨਾਂ ਦੀ। ਇਸੇ ਦੇ ਤਹਿਤ ਉਹਨਾਂ ਨੇ ਬਹੁਤ ਜ਼ਿਆਦਾ ਕਰਾਫਟਸਮੈਨ ਦੇ ਬੱਚਿਆਂ ਨੂੰ ਉੱਥੇ ਸਕੂਲ ਦੇ ਵਿੱਚ ਐਡਮਿਸ਼ਨ ਦਿੱਤਾ। ਇੱਧਰੋਂ ਉੱਧਰੋਂ ਪਤਾ ਕੀਤਾ ਉਹਨਾਂ ਨੇ ਕਿ ਕੌਣ ਅੱਛੇ ਆਰਟਿਸਟ ਹੈਗੇ ਆ, ਕੌਣ ਅੱਛੇ ਕਰਾਫਟਸਮੈਨ ਹੈਗੇ ਆ, ਕੌਣ ਅੱਛੇ ਮਿਸਤਰੀ ਹੈਗੇ ਆ, ਉਹਨਾਂ ਦੇ ਬੱਚਿਆਂ ਨੂੰ ਪੁੱਛਿਆ, ਉਹਨਾਂ ਨੂੰ ਐਡਮਿਸ਼ਨ ਦਿੱਤਾ, ਉਹਨਾਂ ਤੋਂ ਫੀਸ ਵੀ ਨਹੀਂ ਲਈ, ਉਹਨਾਂ ਨੂੰ ਕਿਹਾ ਕਿ ਤੁਹਾਨੂੰ ਅਸੀਂ ਵਜ਼ੀਫੇ ਵੀ ਦਿਆਂਗੇ। ਉਹਨਾਂ ਚੋਂ ਇੱਕ ਆਊਟਸਟੈਂਡਿੰਗ ਇੱਕ ਸਟੂਡੈਂਟ ਸੀ ਜਿਨ੍ਹਾਂ ਨੇ 1875 ਦੇ ਵਿੱਚ ਉਸ ਸਕੂਲ ਦੇ ਪਹਿਲੇ ਬੈਚ ਵਿੱਚ ਐਡਮਿਸ਼ਨ ਲਿਆ, ਜਿਨ੍ਹਾਂ ਦਾ ਨਾਮ ਸੀ ਭਾਈ ਰਾਮ ਸਿੰਘ। So Bhai Ram Singh was one of the first students of the School of Carpentry in the Maya School of Art, being the son of a traditional carpenter or a wood craftsman. ਇਹ ਭਾਈ ਰਾਮ ਸਿੰਘ ਦੀ ਇਹ ਪੋਰਟਰੇਟ ਹੈ, ਜਿਹੜੀ ਕਿ ਯੂਨਾਈਟਿਡ ਕਿੰਗਡਮ ਦੇ ਆਈਲ ਆਫ ਵਾਈਟ ਇੱਕ ਆਈਲੈਂਡ ਹੈ, ਜਿੱਥੇ ਕਿ ਕੁਈਨ ਵਿਕਟੋਰੀਆ ਦਾ ਸਮਰ ਰਿਟਰੀਟ ਜਾਂ ਕਿ ਪੈਲੇਸ, ਉਹਨਾਂ ਦਾ ਛੁੱਟੀਆਂ ਮਨਾਉਣ ਵਾਲਾ ਪੈਲੇਸ, ਉੱਥੇ ਉਹਨਾਂ ਨੇ ਇੱਕ ਪੈਲੇਸ ਬਣਾਇਆ ਹੋਇਆ ਜਿਹਦਾ ਨਾਮ ਹੈ ਔਸਬੋਰਨ ਹਾਊਸ। ਉਸ ਔਸਬੋਰਨ ਹਾਊਸ ਦੇ ਵਿੱਚ ਜਿਹੜਾ ਸਭ ਤੋਂ ਸੋਹਣਾ ਕਮਰਾ ਹੈ, ਜੋ ਸਭ ਤੋਂ ਕਰਾਫਟੀ ਕਮਰਾ ਹੈ, ਜੋ ਸਭ ਤੋਂ ਵੈਲ ਡੈਕੋਰੇਟਿਡ ਐਂਡ ਕਾਰਵਡ ਰੂਮ ਹੈ, ਉਹ ਭਾਈ ਰਾਮ ਸਿੰਘ ਨੇ ਡਿਜ਼ਾਈਨ ਕੀਤਾ ਤੇ ਐਗਜ਼ੀਕਿਊਟ ਕੀਤਾ ਆਪਣੇ ਹੱਥਾਂ ਨਾਲ। 2 ਸਾਲ ਉਸੇ ਜਗ੍ਹਾ ਤੇ ਰਹਿ ਕੇ, ਤੇ ਉਹਦੀ ਐਪਰੀਸ਼ੀਏਸ਼ਨ ਵਜੋਂ ਉਹਨਾਂ ਲਈ ਇਹ ਪੋਰਟਰੇਟ ਬਣਾਇਆ ਗਿਆ ਰਾਇਲ ਪੇਂਟਰ ਦੁਆਰਾ। ਇਹ ਪੋਰਟਰੇਟ ਅੱਜ ਵੀ ਉੱਥੇ ਲੱਗਿਆ ਤੇ ਹਜ਼ਾਰਾਂ ਲੋਕ ਉੱਥੇ ਰੋਜ਼ ਵਿਜ਼ਿਟ ਕਰਦੇ ਆ, ਹੈਫਟੀ ਫੀਸ ਪੇ ਕਰਦੇ ਆ ਉੱਥੇ ਐਂਟਰ ਕਰਨ ਦੀ। ਰੀਸੈਂਟਲੀ ਆਈ ਗੋਟ ਅ ਚਾਂਸ ਟੂ visit the Osborne House, the Indian room, where I could study the room, visit the room and stay there for some time. That was a wonderful experience of looking at an Indian who have excelled outstandingly in the country and has shown very highly. So this is a tribute to Bhai Ram Singh, one of the greatest craftsman turned architect, who has carved a niche for himself in the entire world. It is for us to recognize it, appreciate it, acknowledge it, and bring it forth, write about him, do something about it. So talking about his early life, Bhai Ram Singh, initially only Ram Singh. Bhai was a prefix which was added, a salutation you can say, added later on as a synonym to big brother when he joined the Maya school as a teacher. So Ram Singh was born in Punjab, present day Punjab, not the undivided one, the present day Punjab in Batala, Rasulpur village, in the Sohal family of traditional wood craftsmen belonging to Ramgadiya Misl. Ramgadiyas are known to be traditional craftsmen, and they may be carpenters, they may be blacksmiths, they may be masons. So there are many crafts
which are associated with the Ramgarhia missile, and he was born in the Ramgarhia family in the home of Asa Singh Sohal, his father, who was an expert woodcraft carpenter. ਸੋ ਭਾਈ ਰਾਮ ਸਿੰਘ ਦਾ ਜਨਮ ਬਟਾਲਾ ਪੰਜਾਬ ਦੇ ਪਿੰਡ ਰਸੂਲਪੁਰ 'ਚ ਹੋਇਆ। ਸਰਦਾਰ ਆਸਾ ਸਿੰਘ ਸੋਹਲ ਦੇ ਘਰ, ਜੋ ਕਿ ਖੁਦ ਇੱਕ ਤਰਖਾਣ ਸੀ, ਰਾਮਗੜੀਆ ਕਾਸਟ ਸੀ, ਉਹਨਾਂ ਦੀ ਸੋਹਲ ਕਾਸਟ ਸੀ, ਉਹਨੂੰ ਬਿਲੋਂਗ ਕਰਦੇ ਸੀ। ਰਾਮ ਸਿੰਘ ਦੀ ਜਿਹੜੀ ਬਚਪਨ ਉਸ ਪਿੰਡ 'ਚ ਜ਼ਰੂਰ ਗੁਜ਼ਰਿਆ, ਪਰ ਉਹਨਾਂ ਦੀ ਫੈਮਿਲੀ ਬਚਪਨ 'ਚ ਹੀ ਜਦੋਂ ਰਾਮ ਸਿੰਘ ਜੀ ਛੋਟੇ ਸੀ, ਉਦੋਂ ਹੀ ਅੰਮ੍ਰਿਤਸਰ ਸ਼ਿਫਟ ਕਰ ਗਏ, ਜਿੱਥੇ ਉਹਨਾਂ ਨੇ ਆਪਣਾ ਕਾਰਪੈਂਟਰੀ ਦਾ, ਆਪਣਾ ਵੁੱਡ ਵਰਕਿੰਗ ਦਾ ਉਹਨਾਂ ਨੇ ਆਪਣਾ ਵਰਕਸ਼ਾਪ ਬਣਾਈ। ਚੀਲ ਮੰਡੀ 'ਚ ਉਹਨਾਂ ਨੇ ਆਪਣਾ ਸ਼ਿਫਟ ਕਰ ਲਿਆ ਉੱਥੋਂ। ਤੇ ਰਾਮ ਸਿੰਘ ਜੀ ਦੀ ਜਿਹੜੀ ਸਕੂਲਿੰਗ ਹੈ ਉਹ ਮਿਸ਼ਨਰੀ ਸਕੂਲ ਅੰਮ੍ਰਿਤਸਰ 'ਚ ਹੋਈ। ਤੇ ਘਰ ਹੀ ਉਹਨਾਂ ਨੇ ਜੋ ਟ੍ਰੇਨਿੰਗ, ਇਨੀਸ਼ੀਅਲ ਕਾਰਪੈਂਟਰੀ ਦੀ ਟ੍ਰੇਨਿੰਗ ਉਹਨਾਂ ਨੂੰ ਘਰ ਹੀ ਮਿਲੀ, ਕਿਉਂਕਿ ਸਾਰੀ ਫੈਮਿਲੀ ਕਾਰਪੈਂਟਰੀ ਦਾ ਕੰਮ ਕਰਦੇ ਸੀ, ਵੁੱਡ ਕਾਰਵਿੰਗ ਦਾ ਕੰਮ ਕਰਦੇ ਸੀ। ਬਹੁਤ ਹੀ ਛੋਟੀ ਉਮਰ 'ਚ ਰਾਮ ਸਿੰਘ ਜੀ ਵੁੱਡ ਕਰਾਫਟਸਮੈਨਸ਼ਿਪ 'ਚ ਬਹੁਤ ਮਾਹਰ ਸੀ, ਬਹੁਤ ਐਕਸਪਰਟ ਸੀ, ਬਹੁਤ ਅੱਛਾ ਕੰਮ ਕਰਦੇ ਸੀ। ਉਸੇ ਦੌਰਾਨ ਉਹਨਾਂ ਨੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੀ ਵਾਈਫ ਦਾ ਪਿਆਨੋ ਰਿਪੇਅਰ ਕੀਤਾ, ਉਹਦੇ ਵਿੱਚ ਪੋਲਿਸ਼ ਕੀਤਾ, ਉਹਨੂੰ ਕੁਛ ਇੰਪਰੂਵ ਕੀਤਾ, ਉਹਦੀ ਕੁਆਲਿਟੀ ਨੂੰ। ਉਸ ਤੋਂ ਬਹੁਤ ਇੰਪ੍ਰੈਸ ਹੋ ਕੇ ਉਹਨਾਂ ਨੇ ਜੌਨ ਹਾਰਵੇ ਨਾਲ ਗੱਲ ਕੀਤੀ। ਜੌਨ ਹਾਰਵੇ ਜੋ ਕਿ ਇੰਸਪੈਕਟਰ ਸਕੂਲ ਸੀਗੇ, ਉਹਨਾਂ ਨੇ ਮਾਇਓ ਸਕੂਲ ਦੇ ਵਿੱਚ ਬੱਚਿਆਂ ਦੀ ਐਡਮਿਸ਼ਨ ਦਾ ਉਹਨਾਂ ਦਾ ਜਿੰਮਾ ਸੀ। ਉਹਨਾਂ ਨੇ ਰਾਮ ਸਿੰਘ ਦਾ ਕੰਮ ਦੇਖ ਕੇ ਉਹਨਾਂ ਨੂੰ ਰਿਕਮੈਂਡ ਕੀਤਾ ਕਿ ਇੰਨਾ ਅੱਛਾ ਕਰਾਫਟਸਮੈਨ ਹੈ ਸਾਡੇ ਕੋਲ, ਤੇ ਉਹਨਾਂ ਨੂੰ ਲਾਹੌਰ ਸਕੂਲ ਆਫ ਕਾਰਪੈਂਟਰੀ ਸੀਗਾ, ਉਹਦੇ ਵਿੱਚ ਉਹਨਾਂ ਨੂੰ ਐਡਮਿਸ਼ਨ ਲਈ ਭੇਜ ਦਿੱਤਾ। ਉਹਨਾਂ ਕੋਲ ਆਲਰੇਡੀ ਬਹੁਤ ਅੱਛੇ ਵੁੱਡ ਵਰਕਿੰਗ ਸਕਿੱਲ ਸੀਗੇ, ਤੇ ਉਹ ਕਿਪਲਿੰਗ ਦੇ ਫੇਵਰਟ ਸਟੂਡੈਂਟ ਬਣ ਗਏ। ਜੌਨ ਲੋਕਵੁੱਡ ਕਿਪਲਿੰਗ was appreciative of the excellent woodworking skills possessed by Ram Singh as a young teenager who was just admitted in the Mayo School of Art under the School of Carpentry. These images show the early studios, workshops, classrooms in the Mayo School of Art. This is how the students used to work, study, prepare drawings, prepare models, do the craftsmanship and all those things in the workshops. So as a student in the Mayo School of Art, in the School of Carpentry, Ram Singh studied traditional carvings, inlay works from historical buildings of Lahore as well as Amritsar, where he used to visit during his vacations, holidays, because his home was in Amritsar, so he used to visit there. During his school days, he used to visit the buildings of Lahore and study the carvings, the designs, the inlay work and all those things, so that he could improve his already excellent skills. Owing to his dedication and commitment, he was promoted to participate in various competitions, exhibitions, art events, where he used to win awards and excel amongst his other classmates and other students of the school. He kept on working under the mentorship of Kipling and rose as one of the best students of the Mayo School of Art. The same has been mentioned in many of the annual reports written by Kipling as the principal of the school, that
Ram Singh is one of the most outstanding students of the School of Carpentry. Apart from one, Sher Muhammad, who was a blacksmith, so he worked in a different domain. And Ram Singh generally worked with Kipling, as Kipling himself was an artist. So he promoted Ram Singh, and Ram Singh, owing to his dedication, his commitment, won many competitions and brought laurels to the school. तो राम सिंह ने बहुत सारे इनाम जिते, बहुत सारे कॉम्पिटिशन पार्टिसिपेट किया, बहुत सारे क्रिएशनस बनाए ਜਿਨ੍ਹਾਂ ਨੂੰ ਆਲ ਓਵਰ ਦਾ ਵਰਲਡ ਐਗਜ਼ੀਬਿਸ਼ਨਸ ਦੇ ਵਿੱਚ ਲਿਜਾਇਆ ਗਿਆ, ਜਿਵੇਂ ਕਿ ਮੈਲਬਨ ਐਗਜ਼ੀਬਿਸ਼ਨ ਲੱਗੀ, ਲੰਡਨ ਦੇ ਵਿੱਚ ਐਕਸਪੋ ਲੱਗਿਆ। ਉਹ ਹਰ ਜਗ੍ਹਾ ਇੰਡੀਅਨ ਜਿਹੜਾ ਪਵੇਲੀਅਨ ਹੁੰਦਾ ਸੀ, ਇੰਡੀਅਨ ਰੂਮ ਹੁੰਦਾ ਸੀ, ਇਹ ਪੰਜਾਬ ਪਵੇਲੀਅਨ ਹੁੰਦਾ ਸੀਗਾ, ਉੱਥੇ ਭਾਈ ਰਾਮ ਸਿੰਘ ਹੀ ਸਾਰਾ ਕੰਮ ਕਰਦੇ ਸੀ। ਤੇ ਭਾਈ ਰਾਮ ਸਿੰਘ ਨੂੰ ਬਹੁਤ ਸਾਰੇ ਲੋਕ ਜਾਣਨ ਲੱਗ ਗਏ, ਉਹਨਾਂ ਦਾ ਕੰਮ ਜੋ ਹੈ ਸਰਾਹਿਆ ਗਿਆ। ਇੰਨਾ ਵਧੀਆ ਕੰਮ ਕਰਨ ਦੇ ਸਦਕਾ ਉਹਨਾਂ ਨੂੰ ਮਾਇਓ ਸਕੂਲ ਦੇ ਵਿੱਚ 1883 'ਚ, ਯਾਨੀ ਕਿ ਉਸ ਸਕੂਲ 'ਚ ਐਜ਼ ਅ ਸਟੂਡੈਂਟ ਜੁਆਇਨ ਕਰਨ ਤੋਂ ਤਕਰੀਬਨ 8 ਸਾਲ ਬਾਅਦ ਉਹਨਾਂ ਨੂੰ ਉੱਥੇ ਹੀ ਜੌਬ ਆਫਰ ਕੀਤੀ ਗਈ। ਮਾਸਟਰ ਦੀ ਜੌਬ ਸੀ, ਹਾਲਾਂਕਿ ਉਹ ਨਾਨ ਗੈਜ਼ਟਡ ਜੌਬ ਸੀ, ਬਾਅਦ 'ਚੋਂ ਗੈਜ਼ਟਡ ਕਰ ਦਿੱਤੀ ਗਈ ਸੀ, ਪਰ ਇਨੀਸ਼ੀਅਲੀ ਉਹਨਾਂ ਨੂੰ ਮਾਸਟਰ ਦੀ ਪੋਜੀਸ਼ਨ ਜਿਹੜੀ ਹੈ ਨਾਨ ਗੈਜ਼ਟਡ ਮਿਲੀ ਸੀ। ਤੇ ਉਹਨਾਂ ਨੇ ਉੱਥੇ ਰਹਿ ਕੇ ਕੁਝ ਸਬਜੈਕਟਸ ਪੜ੍ਹਾਏ ਜਿਹੜੇ ਕਿ ਵੁੱਡ ਵਰਕਿੰਗ ਨਾਲ ਰਿਲੇਟਡ ਸੀ, ਜੋ ਉਹਨਾਂ ਦਾ ਆਪਣਾ ਫੀਲਡ ਸੀ। ਉਸ ਤੋਂ ਇਲਾਵਾ ਉਹਨਾਂ ਨੇ ਨਵਾਂ ਸਬਜੈਕਟ ਆਰਕੀਟੈਕਚਰ ਸਿੱਖਿਆ, ਆਰਕੀਟੈਕਚਰ ਬਾਰੇ ਵੀ ਉਹਨਾਂ ਨੇ ਉਹਦੀ ਵੀ ਟੀਚਿੰਗ ਕਰਾਈ। ਉਹਨਾਂ ਦਾ ਜਿਹੜਾ ਆਰਟ ਵਰਕ ਸੀਗਾ, ਜੋ ਉਹਨਾਂ ਦੇ ਸਕੈਚਿਸ ਸੀਗੇ, ਉਹ ਜਰਨਲ ਆਫ ਇੰਡੀਅਨ ਆਰਟ, ਜੋ ਕਿ ਪੂਰੇ ਵਰਲਡ ਦੇ ਵਿੱਚ ਸਰਕੂਲੇਟ ਹੁੰਦਾ ਸੀ, ਉੱਥੇ ਉਹਨਾਂ ਦਾ ਆਰਟ ਵਰਕ ਉਹਦੇ 'ਚ ਇਨਕਲੂਡ ਕੀਤਾ ਜਾਂਦਾ ਸੀ। ਇਹ ਅਸੀਂ ਗੱਲ ਕਰ ਰਹੇ ਹਾਂ 1880 ਤੋਂ ਬਾਅਦ ਦੀ, ਜਦੋਂ ਕਿ ਕਿਸੇ ਨੇ ਜਰਨਲਸ ਜਾਂ ਮੈਗਜ਼ੀਨਸ ਜਾਂ ਇੱਦਾਂ ਬੁੱਕਸ ਬਾਰੇ ਜ਼ਿਆਦਾ ਸੁਣਿਆ ਨਹੀਂ ਸੀ ਹੁੰਦਾ। ਉੱਥੇ ਭਾਈ ਰਾਮ ਸਿੰਘ ਦਾ ਕੰਮ ਪਬਲਿਸ਼ ਹੁੰਦਾ ਸੀ। ਸੋ ਹੀ ਵਾਸ ਸੱਚ ਅ ਐਕਸੀਲੈਂਟ ਆਰਟਿਸਟ ਐਂਡ ਕਰਾਫਟਸਮੈਨ। ਇਹਦੇ ਨਾਲ ਨਾਲ ਮਾਸਟਰ ਦੀ ਜੌਬ ਜੁਆਇਨ ਕਰਨ ਤੋਂ ਬਾਅਦ ਉਹਨਾਂ ਨੇ ਕੋਲੈਬੋਰੇਟਿਵ ਵਰਕ ਸ਼ੁਰੂ ਕੀਤਾ, ਜੌਨ ਲੌਕਵੁੱਡ ਕਿਪਲਿੰਗ ਦੇ ਨਾਲ ਮਿਲ ਕੇ ਪਾਰਟਨਰਸ਼ਿਪ 'ਚ ਕੰਮ ਕਰਨਾ ਸ਼ੁਰੂ ਕੀਤਾ, ਅੰਡਰ ਮਾਇਓ ਸਕੂਲ ਆਫ ਆਰਟ ਓਨਲੀ, ਉਹਨਾਂ ਦੇ ਬੈਨਰ ਦੇ ਅੰਡਰ ਹੀ ਕੰਮ ਕਰਦੇ ਸੀ। ਕਮਿਸ਼ਨਡ ਵਰਕ ਲੈਣਾ ਸ਼ੁਰੂ ਕੀਤਾ, ਪ੍ਰੋਫੈਸ਼ਨਲ ਕੰਮ ਕਰਨਾ ਸ਼ੁਰੂ ਕੀਤਾ, ਵੁੱਡ ਵਰਕ ਦੇ ਵਿੱਚ, ਇੰਟੀਰੀਅਰ ਵਰਕ ਦੇ ਵਿੱਚ, ਫਰਨੀਚਰ ਡਿਜ਼ਾਈਨ ਦੇ ਵਿੱਚ, ਹੋਰ ਬਹੁਤ ਸਾਰੇ ਪ੍ਰੋਜੈਕਟ ਲਾਈਕ ਫਲੈਗ ਡਿਜ਼ਾਈਨ, ਐਂਬਲਮ ਡਿਜ਼ਾਈਨ, ਸਰਟੀਫਿਕੇਟ ਡਿਜ਼ਾਈਨ। ਤੇ ਇਸ ਤੋਂ ਇਲਾਵਾ ਉਹਨਾਂ ਨੇ ਆਰਕੀਟੈਕਚਰਲ ਪ੍ਰੋਜੈਕਟਸ ਦੇ ਵਿੱਚ ਵੀ ਕਿਪਲਿੰਗ ਦੇ ਨਾਲ ਕੰਮ ਸ਼ੁਰੂ ਕੀਤਾ। So his initial works were related to wood carving and traditional woodwork only, although he later ventured into furniture design as well as interior projects and architectural projects. Apart from his contribution to the Journal of Indian Art as well as the teaching. Now the next phase of the professional career of Bhai Ram Singh. Now, just let me take you back to the previous slide. As he became the master in 1883, with the due respect of being a teacher who would guide his students towards a better creative career, he was being called as Bhai Ram Singh, or Big Brother Ram Singh, as you can say, because of his excellent skills of teaching as well as his professional work. So the major breakthrough in his professional career came with the design of the billiard room, a beautifully carved room in the United Kingdom. This was a wood carved interior, not only a simple wood carved interior, but signifying the excellent art craft of India. So the design is reminiscent of wonderfully created interior, all representing Indian art and craft. So the Indianness
is there in every element of the room, be it ceiling, be it the flooring, the wall decoration, the curtains, the artifacts, every single detail is purely Indian, and that room is now a royal property, and this is not a public place to visit. The second major project, now this the previous project, this was done in the 1885 to 1887. Although during this time Ram Singh did not visit the Britain, he created all these interior panels back in the school, Mayo School, as well as some panels were created in Amritsar under the guidance of Bhai Ram Singh. ਭਾਈ ਰਾਮ ਸਿੰਘ ਨੇ ਖੁਦ ਕਾਵ ਕੀਤੇ, ਆਪਣੇ ਇੰਸਟੀਚਿਊਟ 'ਚ ਸਟੂਡੈਂਟਸ ਤੋਂ ਕਾਵ ਕਰਵਾਏ, ਆਪਣਾ ਡਿਜ਼ਾਈਨ ਆਪ ਬਣਾ ਕੇ। ਉਸ ਤੋਂ ਬਾਅਦ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਵੀ ਕੁਝ ਪੈਨਲਸ ਤਿਆਰ ਕੀਤੇ। Hundreds of panels were created and transported to the UK through sea route. Ram Singh himself did not work at this site. All these panels were created in India, although they remained there. And when Ram Singh went there to design this Queen's Indian room in the Osborne House, at that time they were executed on the site. So the design of the Indian room in the Osborne House was uh, done from 1891 to 1893. Initially, this work was uh, allotted to Kipling, John Lockwood Kipling, but he told Queen Victoria that this work can only be done best by Ram Singh. Nobody else can do justice to the design. So he recommended that Ram Singh may kindly be given the entire project, and he will design it, execute it on the site itself. So it was allotted to by Ram Singh, who was given a leave to travel to the UK and execute this work. तो ਜਿਹੜਾ ਇਹ ਕੁਈਨ ਵਿਕਟੋਰੀਆ, ਜੋ ਮਲਕਾ ਵਿਕਟੋਰੀਆ ਦਾ ਜਿਹੜਾ ਇੰਡੀਅਨ ਰੂਮ ਸੀ, ਜੋ ਬਣਾਉਣਾ ਚਾਹੁੰਦੀ ਸੀ, ਕਿਉਂਕਿ ਉਹਨੇ ਵੀ ਐਪਰੀਸ਼ੀਏਸ਼ਨ ਸੁਣੀ ਸੀ। ਉਹਨਾਂ ਦੇ ਆਪਣੇ ਬੇਟੇ ਦਾ ਹੀ ਕੰਮ ਸੀ, ਜੋ ਬਿਲੀਅਰਡ ਰੂਮ ਦਾ ਡਿਜ਼ਾਈਨ ਸੀ ਉਹਨਾਂ ਦੇ ਬੇਟੇ ਦਾ ਹੀ ਸੀਗਾ। ਤੇ ਉਹਨਾਂ ਨੇ ਉਹ ਦੇਖਿਆ ਸੀ ਤੇ ਉਹਨਾਂ ਨੂੰ ਲੱਗਿਆ ਕਿ ਮੈਂ ਵੀ ਆਪਣੇ ਪੈਲੇਸ ਦੇ ਵਿੱਚ, ਜੋ ਔਸਬੋਰਨ ਹਾਊਸ ਸੀਗਾ, ਉੱਥੇ ਮੈਂ ਇੱਕ ਇੰਡੀਅਨ ਰੂਮ ਕ੍ਰੀਏਟ ਕਰਨਾ ਹੈ, ਤੇ ਮੈਂ ਉਸੇ ਕ੍ਰੀਏਟਰ ਤੋਂ, ਉਸੇ ਡਿਜ਼ਾਈਨਰ ਤੋਂ ਹੀ ਕਰਵਾਉਣਾ ਹੈ। ਤੇ ਇੱਥੇ ਤੁਸੀਂ ਇਮੇਜ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਇਹ ਇੰਡੀਅਨ ਆਰਕੀਟੈਕਚਰ ਨੂੰ, ਪੂਰੇ ਇੰਡੀਅਨ ਆਰਕੀਟੈਕਚਰ ਨੂੰ ਰਿਪਰੈਜ਼ੈਂਟ ਕਰਦਾ ਹੈ। ਕੋਈ ਬਾਇਸ ਨਹੀਂ ਹੈ ਇਹਦੇ ਵਿੱਚ। there is no bias. All styles of architecture of India are coming together and blending perfectly. And here there is no European element except for the fireplace. एक fireplace है ਇੱਥੇ, क्योंकि उस climate ਦੀ ਜ਼ਰੂਰਤ ਹੈ। It's a need of the climate. That is why the fireplace is there. Otherwise, every single element is Indian. Every piece of furniture is also designed by Ram Singh. All the wall decorations, the ceilings, reminiscent of the Jain temples of Rajasthan. The arches are representative of Mughal and Rajput architecture. The jharokas, the corbels, the brackets, the woodworking skills of the Punjab, woodworking, this wood carved details of Punjab, all are shown here in this room. It's a truly Indian room, and British media was also highly impressed, as was Queen Victoria, who awarded many gifts to Bhai Ram Singh and ordered a portrait of Bhai Ram Singh by the royal painter Rudolf Sobada.
Apart from that, the Queen also gifted Bhai Ram Singh a signed portrait of herself, apart from the other gifts that he got. And he was termed as the professor of art and outstanding architect by the British media. So that was the aura created by Ram Singh in a foreign land, a man who was born in a small village in a family of carpenters. Just imagine, ਇੱਕ ਬੰਦਾ ਜੋ ਆਰਡੀਨਰੀ ਕਾਰਪੈਂਟਰ ਫੈਮਿਲੀ 'ਚ ਪੈਦਾ ਹੋਇਆ, ਉਹਦੇ 'ਚ ਵੱਡਾ ਹੋਇਆ, ਉਹਦੇ ਹੋਰ ਵੀ ਭੈਣ ਭਰਾ ਸੀ, ਥੋੜ੍ਹੀ ਜਿਹੀ ਗਾਈਡੈਂਸ, ਬਹੁਤ ਜ਼ਿਆਦਾ ਟੈਲੈਂਟ, ਬਹੁਤ ਜ਼ਿਆਦਾ ਕ੍ਰੀਏਟਿਵਿਟੀ, ਉਹ ਸਾਰਾ ਮਿਲ ਕੇ ਉਸ ਇਨਸਾਨ ਨੇ ਆਪਣੇ ਦੇਸ਼ ਦਾ ਨਾਮ, ਆਪਣਾ ਨਾਮ, ਆਪਣੇ ਕਾਲਜ ਦਾ ਨਾਮ, ਆਪਣੀ ਫੈਮਿਲੀ ਦਾ ਨਾਮ ਬਹੁਤ ਰੋਸ਼ਨ ਕੀਤਾ। ਔਰ ਫੋਰਨ ਲੈਂਡ ਦੇ ਵਿੱਚ ਜਾ ਕੇ ਇੰਨੀ ਅੱਛੀ ਬਿਲਡਿੰਗ, ਇੰਨਾ ਅੱਛਾ ਇੰਟੀਰੀਅਰ ਡਿਜ਼ਾਈਨ ਕ੍ਰੀਏਟ ਕੀਤਾ। ਇਹ ਦੋ ਪ੍ਰੋਜੈਕਟ ਯੂਕੇ ਦੇ ਜਦੋਂ ਭਾਈ ਰਾਮ ਸਿੰਘ ਨੇ ਐਗਜ਼ੀਕਿਊਟ ਕੀਤੇ, ਜਿਹੜੀ ਰਾਈਟ ਸਾਈਡ ਤੇ ਫੋਟੋਗ੍ਰਾਫ ਤੁਸੀਂ ਦੇਖ ਰਹੇ ਹੋ ਟੌਪ ਸੇ, ਇਹ ਭਾਈ ਰਾਮ ਸਿੰਘ ਜੋ ਕਿ ਔਸਬੋਰਨ ਹਾਊਸ ਦੇ ਵਿੱਚ ਹੀ ਡਿਜ਼ਾਈਨ ਬਣਾਉਂਦੇ ਸੀ, ਉੱਥੇ ਹੀ ਉਹਨਾਂ ਦਾ ਸੈਟਅਪ ਸੀ ਸਾਰਾ ਕੁਛ। ਉਹਨਾਂ ਦੇ ਨਾਲ ਕਰਾਫਟਸਮੈਨ ਸੀ ਜਿਹੜੇ ਹੋਰ ਵੀ ਕੰਮ ਕਰਦੇ ਸੀ, ਨਾਲ ਉਹਨਾਂ ਦੇ ਹੈਲਪਰਸ ਵੀ ਸੀ। ਡਰਾਇੰਗਸ ਉਹ ਖੁਦ ਬਣਾਉਂਦੇ ਸੀ, ਵੱਡੀਆਂ ਡਰਾਇੰਗਸ ਬਣਾਉਂਦੇ ਸੀ, ਫੁੱਲ ਸਕੇਲ ਡਿਟੇਲਸ ਬਣਾਉਂਦੇ ਸੀ। ਉੱਥੇ ਰਹਿ ਕੇ ਉਹਨਾਂ ਨੇ ਕੰਮ ਕੀਤਾ ਸਾਰਾ। ਜੋ ਉਹਨਾਂ ਦੀ ਆਪਣੀ ਤਸਵੀਰ ਹੈ ਜਿਹੜੀ ਉੱਥੇ ਔਸਬੋਰਨ ਹਾਊਸ ਦੇ ਵਿੱਚ ਵੀ ਡਿਸਪਲੇਡ ਹੈ। ਬਹੁਤ ਸਾਰੇ ਨਿਊਮਰਸ ਪ੍ਰੋਜੈਕਟਸ ਉਹਨਾਂ ਨੇ ਕੀਤੇ ਉੱਥੋਂ ਆ ਕੇ। 1893 ਜਦੋਂ 1893 'ਚੋਂ ਵਾਪਸ ਆਏ, ਉਸ ਤੋਂ ਬਾਅਦ ਉਹਨਾਂ ਨੇ ਲਾਹੌਰ ਦੇ ਵਿੱਚ ਤੇ ਪਿਸ਼ਾਵਰ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟਸ ਕੀਤੇ, ਜਿਹੜੇ ਕਿ ਤੁਹਾਨੂੰ ਇੱਥੇ ਤੁਸੀਂ ਦੇਖੋਗੇ। ਜਿਹੜਾ ਲੈਫਟ ਸਾਈਡ ਤੇ ਬਾਟਮ ਦੇ ਵਿੱਚ ਜਿਹੜੀ ਤਸਵੀਰ ਹੈ, ਉਹ ਐਚੀਸਨ ਕਾਲਜ ਦੀ ਹੈ, ਜਿਹਨੂੰ ਉਸ ਟਾਈਮ ਤੇ ਚੀਫਸ ਕਾਲਜ ਵੀ ਕਹਿੰਦੇ ਸੀ। ਇਹ ਇੱਕ ਕੰਪੀਟੀਸ਼ਨ ਪ੍ਰੋਜੈਕਟ ਸੀ ਜਿਹਦੇ ਵਿੱਚ 33 ਐਂਟਰੀਜ਼ ਆਈਆਂ ਸੀ, ਜਿਹਦੇ ਵਿੱਚ ਇੱਕ ਇੰਡੀਅਨ ਸੀਗਾ ਤੇ 32 ਫੋਰਨ ਸੀ। ਫਿਰ ਇਹਨੂੰ ਸ਼ਾਰਟਲਿਸਟ ਕੀਤਾ ਗਿਆ, 4-5 ਐਂਟਰੀਜ਼ ਕੀਤੀਆਂ ਗਈਆਂ, ਫਿਰ 3 ਕੀਤੀਆਂ ਗਈਆਂ, ਆਊਟ ਆਫ ਵਿਚ 2 ਵਰ ਸ਼ਾਰਟਲਿਸਟਡ। ਤੋ ਜਿਹੜਾ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਇਸ ਬਿਲਡਿੰਗ ਦਾ ਜੋ ਕਿ ਬਣਿਆ ਹੈ, ਇਹ ਭਾਈ ਰਾਮ ਸਿੰਘ ਦੀ ਕ੍ਰੀਏਸ਼ਨ ਹੈ। ਪਲਾਨ ਦਾ ਕੁਝ ਪਾਰਟ ਜੋ ਸਵਿੰਟਨ ਜੈਕਬ, ਜੋ ਕਿ ਮੰਨੇ ਜਾਂਦੇ ਸੀ ਵਨ ਆਫ ਦੀ ਬੈਸਟ ਆਰਕੀਟੈਕਟਸ ਆਫ ਇੰਡੋ ਸਾਰਸੈਨਿਕ ਸਟਾਈਲ, ਪਲਾਨ ਦੇ ਵਿੱਚ ਉਹਨਾਂ ਦੀ ਇਨਪੁਟ ਸੀ। ਜੋ ਡਿਜ਼ਾਈਨ ਦੇ ਫੀਚਰਸ, ਡਿਜ਼ਾਈਨ ਦੇ ਐਲੀਮੈਂਟਸ, the complete organization of elements, the geometry of the structures that was created by Ram Singh. So that was the impact that Bhai Ram Singh created through the design of his buildings as well as interiors and artwork. As Professor was also mentioning about the projects in Shimla and other elsewhere. Now, none of those are in place. The interiors created by Ram Singh, although few portions are there, but there is no acknowledgement. We have to look into the archives to dig out details about all these things. The high point in Bhai Ram Singh's career came with the establishment of Khalsa College of Amritsar. So this was a milestone in the career of Bhai Ram Singh, and most of us also know a little bit about Bhai Ram Singh and associate him with the Khalsa College of Amritsar. ਖਾਲਸਾ ਕਾਲਜ ਅੰਮ੍ਰਿਤਸਰ ਦੀ ਇਹ ਫੋਟੋ ਬਹੁਤ ਸਾਰਿਆਂ ਨੇ ਦੇਖੀ ਹੈ, ਬਹੁਤ ਸਾਰੇ ਜਗ੍ਹਾ ਤੇ ਪਬਲਿਸ਼ ਹੋਈ ਹੈ। ਇਸ ਬਿਲਡਿੰਗ ਨੂੰ, ਇਸ ਯੂਨੀਵਰਸਿਟੀ ਨੂੰ, ਇਸ ਇੰਸਟੀਚਿਊਟ ਨੂੰ ਹੈਰੀਟੇਜ ਸਟੇਟਸ ਵੀ ਦਿੱਤਾ ਗਿਆ ਹੈ।
UGC has conferred the heritage status to this institute owing to the wonderful architecture of this institute, as we can all see. These are few more images of the Khalsa College of Amritsar, which is considered as the high point of Bhai Ram Singh's career, as well as a building, a piece of art, sculpture, craft, and architecture, which represents all the philosophies, the thinking, the creative potential, and the creative genius of Bhai Ram Singh. So it's one of the buildings which represents Bhai Ram Singh in totality. Earlier, he was working under the influence of Kipling. After that, he worked a little bit under the influence of Queen Victoria also. But after coming back from UK, he was working on his own. He was taking decisions on his own. He was considered as one of the best designers in the country, and he could call his shots, and thereby he got full freedom to design the Khalsa College of Amritsar, and he created a masterpiece out of it. Just see the magical rhythmic representation of the multifoil arches, representative of typical architecture of Punjab, the representative architecture of Punjab. A complete building is constructed in local material, that is the brick, and bricks are crafted so well. Actually, the bricks were created on the site where a kiln was specially set up to manufacture these bricks. Purpose made bricks were created so that there would be no breaking of bricks or cutting of bricks, leading to shift of proportions or some distortion in proportions. That is how we create it. ਜੋ ਇੱਟਾਂ ਦਾ ਭੱਠਾ ਸੀ ਉਹ ਸਾਈਡ ਦੇ ਕੋਲ ਹੀ ਲਗਾਇਆ ਗਿਆ, ਸਪੈਸ਼ਲੀ ਮੇਡ ਬ੍ਰਿਕਸ ਬਣਾਈਆਂ ਗਈਆਂ ਤਾਂ ਕਿ ਹਰ ਇੱਕ ਡਿਟੇਲ ਪਰਫੈਕਟਲੀ ਬਣੇ, ਹਰ ਇੱਕ ਇੱਟ ਪਰਫੈਕਟਲੀ ਫਿੱਟ ਹੋਵੇ। ਜੋ ਅੱਜ ਵੀ ਆਪਾਂ ਦੇਖ ਸਕਦੇ ਹਾਂ, ਇਹ ਬਿਲਡਿੰਗ ਜਿਹੜੀ ਅੱਜ ਤੋਂ 100 ਸਾਲ ਤੋਂ ਵੀ ਜ਼ਿਆਦਾ ਪਹਿਲਾਂ ਬਣੀ ਸੀ, ਬਿਲਕੁਲ ਅੱਛੀ ਹਾਲਤ ਵਿੱਚ ਹੈ। ਆਰਚ ਦੀ ਫਾਈਨਨੈਸ, ਪਿਲਰ ਡਿਜ਼ਾਈਨ ਦੀ ਫਾਈਨਨੈਸ, ਬ੍ਰਿਕ ਵਰਕ ਦੇ ਜੁਆਇੰਟਸ ਦੀ ਫਾਈਨਨੈਸ, ਇੱਕ ਇੱਕ ਛੋਟੀ ਛੋਟੀ ਡਿਟੇਲ ਦੀ ਫਾਈਨਨੈਸ, ਉਹਦੀ ਪਰਫੈਕਸ਼ਨ ਤੁਸੀਂ ਆਪਾਂ ਸਾਰੇ ਦੇਖ ਸਕਦੇ ਹਾਂ। ਇੰਡੀਅਨ ਆਰਕੀਟੈਕਚਰ ਨੂੰ ਰਿਪਰੈਜ਼ੈਂਟ ਕਰਦੀਆਂ ਹੋਈਆਂ ਜਾਲੀਜ਼, ਡੋ, ਆਰਚਿਸ, ਛਤਰੀਜ਼, ਚਰੋਖਾਸ, ਇਹ ਸਾਰੇ ਇੰਡੀਅਨ ਆਰਕੀਟੈਕਚਰ ਨੂੰ, ਇੰਡੀਅਨ ਆਰਟ ਨੂੰ, ਇੰਡੀਅਨ ਕਰਾਫਟ ਨੂੰ ਰਿਪਰੈਜ਼ੈਂਟ ਕਰਦੇ। ਜਿਹੜੀ ਸਾਡੇ ਆਪਣੇ ਦੇਸ਼ ਦੀ ਕਲਾਕਾਰੀ ਹੈ, ਆਪਣੇ ਦੇਸ਼ ਦੀ ਵਾਸਤੂ ਕਲਾ ਹੈ, ਉਹਦਾ ਇੱਕ ਪਰਫੈਕਟ ਨਮੂਨਾ ਅਸੀਂ ਦੇਖ ਸਕਦੇ ਹਾਂ ਖਾਲਸਾ ਕਾਲਜ ਦੇ ਡਿਜ਼ਾਈਨ ਦੇ ਵਿੱਚ। ਇੰਡੀਅਨ ਆਰਕੀਟੈਕਚਰ ਦੇ ਵਿੱਚ ਜਾਲੀਜ਼ ਦਾ ਜੋ ਰੋਲ ਹੈ ਉਹ ਬਹੁਤ ਵੱਡਾ ਹੈ। ਉਹ ਸਾਡੇ ਕਲਾਈਮੇਟ ਨੂੰ ਵੀ ਰਿਸਪੌਂਸ ਕਰਦਾ ਹੈ, ਸਾਡੇ ਆਰਕੀਟੈਕਚਰ ਨੂੰ ਵੀ ਰਿਸਪੌਂਡ ਕਰਦਾ ਹੈ, ਸਾਡੀ ਸੋਸ਼ਲ ਵੈਲਿਊਜ਼ ਨੂੰ ਵੀ ਰਿਸਪੌਂਡ ਕਰਦਾ ਹੈ। ਉਸ ਚੀਜ਼ ਨੂੰ ਰਿਫਲੈਕਟ ਕੀਤਾ ਗਿਆ ਹੈ ਇੰਸਟੀਚਿਊਟ ਦੇ ਡਿਜ਼ਾਈਨ ਦੇ ਵਿੱਚ ਬਹੁਤ ਜਗ੍ਹਾ ਤੇ, ਜਿਹਦੇ ਨਾਲ ਲਾਈਟ ਵੀ ਆਉਂਦੀ ਹੈ, ਹਵਾ ਵੀ ਆਉਂਦੀ ਹੈ ਤੇ ਪ੍ਰਾਈਵੇਸੀ ਵੀ ਰਹਿੰਦੀ ਹੈ। ਉਸ ਤੋਂ ਇਲਾਵਾ ਕਾਲਮਸ ਦੀਆਂ ਡਿਟੇਲਸ ਤੁਸੀਂ ਦੇਖ ਸਕਦੇ ਹੋ, ਕਿੰਨੀਆਂ ਫਾਈਨ ਡਿਟੇਲਸ ਹੈ, ਸਭ ਬ੍ਰਿਕ ਦੇ ਵਿੱਚ ਬਣਿਆ ਹੋਇਆ ਹੈ। ਵੁੱਡ ਕਰਾਫਟਸਮੈਨਸ਼ਿਪ ਰੇਲਿੰਗ ਦੇ ਵਿੱਚ ਦਿਖਦੀ ਹੈ, ਛੋਟੀ ਛੋਟੀਆਂ ਡਿਟੇਲਸ ਉਹ ਵੀ ਸਾਰੀਆਂ ਇੱਥੇ ਤੁਹਾਨੂੰ ਦਿਖਣਗੀਆਂ। Every brick has been laid in a perfect way and there will be no errors whatsoever in the creation. So that is how Bhai Ram Singh created his drawings. He made people to work like that so that if small details are perfectly fit, the overall building impact will be very high. So the interior design also reflects the philosophy of Bhai Ram Singh towards perfection,
towards creating geometry, towards creating a sense of Indianness. That Indianness is clearly reflected in the interiors also, as we can see in the design of the central hall as well as in the design of the Rivaz hall. So this was the auditorium, Rivaz hall. Earlier it was a Rivaz hall, now it is the Sundar Singh Majithia hall. So this is the auditorium, and this auditorium is not just an auditorium; it is a representative example of the interiors that Bhai Ram Singh created over the years. Many of the royal darbar halls created for various rulers of Punjab were also inspired from the Rivaz hall. So, talking about the geographical extent, undivided India ਦੇ ਵਿੱਚ ਭਾਈ ਰਾਮ ਸਿੰਘ ਦਾ ਕੰਮ ਹੈ, present day India or present day Pakistan, sorry for the spelling mistake, apart from the United Kingdom. बहुत सारी टाइपोलॉजीज भी काम किया उन्होंने, बहुत सारे अलग अलग तरह की बिल्डिंग्स उन्होंने डिजाइन की, इंस्टीट्यूशंस, कॉलेजेस, यूनिवर्सिटीज, हॉस्पिटल्स, हॉस्टल्स, स्कूल्स, इस तो अलावा रिलीजियस बिल्डिंग्स, टेम्पल्स, गुरुद्वारास, म्यूजियम्स, इंटीरियर डिजाइंस all over the world, carved furniture again in the undivided India as well as in the UK, emblems, flags, certificates, and whatnot. So he has been compared to an all-rounder who could create every small detail. When I visited the UK, I could see the small details, the hardware, the handles, the locks, all were designed by Bhai Ram Singh. It is not that he just created a drawing, and he made sure that every detail is executed as per the design created by Bhai Ram Singh. So, honor was given to Bhai Ram Singh, as the image shows. He is shown as an old man with all his medals. The Kesare-Hind in 1903 during the Delhi Darbar, Sardar Sahib in 1907, Sardar Bahadur in 1909, and member of Victorian Order in 1911. And he was addressed as Sardar Bahadur Bhai Ram Singh Ji by every British person who used to write to him. That was his stature. Thank you for patient listening. ਬਹੁਤ ਬਹੁਤ ਸ਼ੁਕਰੀਆ ਰਿਪੂ ਜੀ ਤੁਹਾਡਾ। ਤੁਸੀਂ ਅੱਜ ਦੇ ਵਿਸ਼ੇ ਦੇ ਹਵਾਲੇ ਦੇ ਨਾਲ ਖਾਸ ਤੌਰ 'ਤੇ ਬੜੇ ਚਿਰ ਤੋਂ ਅਸੀਂ ਭਾਈ ਰਾਮ ਸਿੰਘ ਜੀ ਦੇ ਕੰਮ ਬਾਰੇ, ਉਹਨਾਂ ਦੇ ਖਾਸ ਤੌਰ 'ਤੇ ਸਾਡੇ ਇਸ ਖਿੱਤੇ ਦੇ ਵਿੱਚ ਜੋ ਉਹਨਾਂ ਦਾ ਯੋਗਦਾਨ ਰਿਹਾ ਵੱਖ-ਵੱਖ ਕੰਮਾਂ ਦੇ ਰਾਹੀਂ, ਉਸ ਹਵਾਲੇ ਨਾਲ ਅੱਜ ਸਾਡੇ ਨਾਲ ਤੁਸੀਂ ਲੈਕਚਰ ਸਾਂਝਾ ਕੀਤਾ। ਸਵਾਲ ਕਈ ਨੇ ਜਿਹੜੇ ਸਾਡੇ ਦੋਸਤਾਂ ਨੇ ਵੀ ਕੀਤੇ ਨੇ, ਮੇਰੇ ਵੱਲੋਂ ਵੀ ਤੁਹਾਨੂੰ ਕਈ ਸਵਾਲ ਹੋਣਗੇ। ਬੇਸਿਕ ਸਵਾਲ ਜਿਹੜਾ ਮੈਂ ਤੁਹਾਨੂੰ ਕਰਨਾ ਚਾਹਾਂਗਾ ਕਿ ਭਾਈ ਰਾਮ ਸਿੰਘ ਜੀ ਨੇ ਜਿਹੜਾ ਕੰਮ ਕੀਤਾ, ਜੋ ਉਹਨਾਂ ਦਾ ਬਿਲਡਿੰਗਸ ਦੇ ਰੂਪ ਦੇ ਵਿੱਚ ਉਹਨਾਂ ਨੇ ਡਿਜ਼ਾਈਨ ਤਿਆਰ ਕੀਤੇ, ਉਹਦੇ ਵਿੱਚੋਂ ਸਾਨੂੰ ਜਿਹੜੇ ਇੱਥੋਂ ਦੇ ਖਿੱਤੇ ਦੀ ਜਿਹੜੀ ਉਹ ਝਲਕ ਆ ਜਿਹੜੀ ਆਰਕੀਟੈਕਚਰ ਦੀ, ਉਹ ਸਾਨੂੰ ਮਿਲਦੀ ਆ। ਬਿਲਕੁਲ ਕਲੋਨੀਅਲ ਦੌਰ ਦੇ ਵਿੱਚ ਭਾਈ ਰਾਮ ਸਿੰਘ ਜੀ ਕੰਮ ਕਰ ਰਹੇ ਸੀ। ਤੁਸੀਂ ਸ਼ੁਰੂ ਦੇ ਵਿੱਚ ਗੱਲ ਕੀਤੀ ਕਿ ਕਲੋਨੀਅਲ ਦੌਰ ਦੇ ਵਿੱਚ ਜਿਸ ਤਰ੍ਹਾਂ ਦੀਆਂ ਬਿਲਡਿੰਗਸ ਬਣ ਰਹੀਆਂ ਸੀ, ਉਹ ਆਰਕੀਟੈਕਚਰ ਇੱਧਰ ਆ ਰਿਹਾ ਸੀ, ਉਸ ਤਰ੍ਹਾਂ ਦਾ ਡਿਜ਼ਾਈਨ ਕੀਤਾ ਜਾ ਰਿਹਾ ਸੀ। ਸੋ ਭਾਈ ਰਾਮ ਸਿੰਘ ਜੀ ਦੇ ਕੰਮ ਦੇ ਵਿੱਚ ਤੁਸੀਂ ਇਹਨਾਂ ਦਾ ਦੋਨਾਂ ਦਾ ਮਿਸ਼ਰਣ ਦੇਖਦੇ ਹੋ, ਜਾਂ ਟੋਟਲੀ ਜਿਹੜਾ ਸਾਡਾ ਇੰਡੀਅਨ ਆਰਕੀਟੈਕਚਰ ਆ ਉਹ ਸਾਨੂੰ ਝਲਕਦਾ ਦਿਖਾਈ ਦਿੰਦਾ?
ਇਹਦਾ ਜਿਹੜਾ ਇਨੀਸ਼ੀਅਲ ਜਿਹੜਾ ਭਾਈ ਰਾਮ ਸਿੰਘ ਜੀ ਦਾ ਕੰਮ ਹੈ, ਜਿਹਦੇ ਵਿੱਚ ਉਹ ਜੌਨ ਲੌਕਵੁੱਡ ਕਿਪਲਿੰਗ ਦੇ ਮੈਂਟਰਸ਼ਿਪ ਦੇ ਵਿੱਚ ਜਾਂ ਉਹਨਾਂ ਦੀ ਗਾਈਡੈਂਸ ਦੇ ਵਿੱਚ ਕੰਮ ਕਰ ਰਹੇ ਸੀ। ਉਸ ਟਾਈਮ ਅਸੀਂ ਜੀ ਕੁਝ ਬ੍ਰਿਟਿਸ਼ ਐਲੀਮੈਂਟਸ ਜਾਂ ਕੁਝ ਯੂਰਪੀਅਨ ਟੱਚ ਉਹਨਾਂ ਦੇ ਕੰਮ 'ਚ ਦੇਖ ਸਕਦੇ ਹਾਂ, ਕਿਉਂਕਿ ਓਬਵੀਅਸਲੀ ਉਹ ਸਟੂਡੈਂਟ ਸੀ ਜਾਂ ਬਹੁਤ ਹੀ ਯੰਗ ਜਦੋਂ ਪ੍ਰੋਫੈਸ਼ਨ ਦੇ ਵਿੱਚ ਐਂਟਰ ਕੀਤੇ ਸੀ। ਕੰਮ ਲੌਕਵੁੱਡ ਕਿਪਲਿੰਗ ਨੂੰ ਮਿਲਦਾ ਸੀ, ਭਾਈ ਰਾਮ ਸਿੰਘ ਉਹਨਾਂ ਦੇ ਨਾਲ ਐਸੋਸੀਏਟ ਹੁੰਦੇ ਸੀ। ਉਦੋਂ ਉਹਨਾਂ ਦੇ ਕੰਮ ਦੇ ਵਿੱਚ ਥੋੜਾ ਬਹੁਤ ਯੂਰਪੀਅਨ ਟੱਚ ਵੀ ਦਿਖ ਜਾਂਦਾ ਹੈ ਇੱਕ ਅੱਧੀ ਜਗ੍ਹਾ ਤੇ ਕਿਤੇ ਕਿਤੇ, ਪਰ ਕਿਉਂਕਿ ਉਹ ਸਨ ਆਫ ਦੀ ਸੋਇਲ ਸੀ, ਹੀ ਵਾਸ ਦੀ ਮਤਲਬ ਆਪਣੀ ਮਿੱਟੀ ਦਾ ਬੰਦਾ ਸੀ, ਆਪਣੇ ਇੱਥੋਂ ਦਾ ਸੀ, ਆਪਣੀ ਨੇਟਿਵ ਸੀਗਾ, ਉਹ ਕੰਫਰਟੇਬਲ ਇੰਡੀਅਨ ਸਟਾਈਲ ਦੇ ਵਿੱਚ ਕੰਮ ਕਰਨ 'ਚ ਹੀ ਸੀਗੇ। ਉਹ ਜਿਹੜਾ ਉਹਨਾਂ ਨੇ ਹੱਥੀਂ ਸਿੱਖਿਆ ਸੀ, ਆਪਣੇ ਘਰੋਂ ਦੇਖਿਆ ਸੀ, ਉਹਨਾਂ ਨੇ ਦਰਬਾਰ ਸਾਹਿਬ ਗੋਲਡਨ ਟੈਂਪਲ, ਉਹ ਦਰਬਾਰ ਸਾਹਿਬ ਹਰ ਵਾਰੀ ਹਰਿਮੰਦਰ ਸਾਹਿਬ ਜਾ ਕੇ ਸਟੱਡੀ ਕਰਦੇ ਸੀ ਸਾਰੀਆਂ ਡਿਟੇਲਸ, ਜਦੋਂ ਛੁੱਟੀਆਂ 'ਚ ਆਉਂਦੇ ਸੀ। ਫਿਰ ਉਹ ਲਾਹੌਰ ਦੀਆਂ ਬਿਲਡਿੰਗਸ, ਜਿਵੇਂ ਉੱਥੇ ਦੀਆਂ ਮੌਸਕਸ ਹੈ, ਹੋਰ ਫੋਰਟਸ ਹੈ, ਉੱਥੇ ਜਾ ਕੇ ਡਿਟੇਲਸ ਨੂੰ ਡਾਕੂਮੈਂਟ ਕਰਦੇ ਸੀ, ਉਹਨਾਂ ਦੀਆਂ ਡਰਾਇੰਗਸ ਬਣਾਉਂਦੇ ਸੀ, ਤਾਂ ਸਮਝਦੇ ਸੀਗੇ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਬਣਾਇਆ ਗਿਆ। ਉਸ ਤਰ੍ਹਾਂ ਉਹਨਾਂ ਨੇ ਸਿੱਖਿਆ ਉੱਥੋਂ। ਉਹ ਇੰਡੀਅਨ ਹੀ ਸਿੱਖਿਆ ਪੂਰੀ ਤਰ੍ਹਾਂ, ਤੇ ਯੂਰਪੀਅਨ ਦੇ ਵਿੱਚ ਉਹ ਕੰਫਰਟੇਬਲ ਨਹੀਂ ਸੀ, ਨਾ ਹੀ ਉਹ ਬਲੈਂਡ ਹੁੰਦਾ ਸੀਗਾ ਪ੍ਰੋਪਰਲੀ। ਜਿਨ੍ਹਾਂ ਨੇ ਬਲੈਂਡ ਕੀਤਾ ਉਹਨਾਂ ਨੂੰ ਬਾਅਦ ਚ ਕ੍ਰਿਟੀਸਾਈਜ਼ ਹੀ ਕੀਤਾ ਗਿਆ। ਭਾਈ ਰਾਮ ਸਿੰਘ ਦਾ ਕੰਮ ਕਾਫੀ ਹੱਦ ਤੱਕ ਇੰਡੀਅਨ ਹੈ, with a little touch of European or British style in the initial works, very initial works, ਪਰ ਭਾਜੀ ਮੈਂ craftsmanship ਚ ਉਹਨਾਂ ਇੱਥੇ ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹਾਂਗਾ ਕਿ ਅਸੀਂ ਕਿਵੇਂ, ਕਿਉਂਕਿ ਅਸੀਂ ਇੱਕ ਉਹਨੂੰ ਨਾਮ ਦੇ ਦਿੰਦੇ ਹਾਂ ਕਿ ਸਿੱਖ ਆਰਕੀਟੈਕਚਰ ਸੀ, ਕੀ ਅਸੀਂ ਉਹਨੂੰ ਸਿੱਖ ਆਰਕੀਟੈਕਚਰ ਕਹਿ ਸਕਦੇ ਹਾਂ? ਨਹੀਂ, ਅਸੀਂ ਉਹਨੂੰ ਪਿਓਰਲੀ ਇੰਡੀਅਨ ਹੀ ਕਵਾਂਗੇ। ਹਾਂ, ਪਰ ਪੰਜਾਬ ਸਟਾਈਲ ਆਫ ਆਰਕੀਟੈਕਚਰ ਕਹਿ ਸਕਦੇ ਹਾਂ ਅਸੀਂ, ਕਿਉਂਕਿ ਉਹ ਪੰਜਾਬ ਤੋਂ ਹੀ ਇਨਸਪਾਇਰ ਹੋਏ, ਪੰਜਾਬ ਦੇ ਸਟਾਈਲਸ ਤੋਂ ਇਨਸਪਾਇਰ ਹੋਏ, ਔਰ ਉੱਥੋਂ ਹੀ ਉਹਨਾਂ ਨੇ ਸਿੱਖਿਆ। ਉਹ ਜੱਦੀ ਕੰਮ ਵੀ ਉਹਨਾਂ ਦਾ ਪੰਜਾਬ 'ਚ ਹੀ ਹੋਇਆ, ਘਰੋਂ ਵੀ ਉਹਨਾਂ ਨੇ ਉਹੀ ਸਿੱਖਿਆ, ਤੇ ਉਹਨਾਂ ਦੇ ਕੰਮ ਦੇ ਵਿੱਚ ਪੰਜਾਬੀਅਤ ਬਹੁਤ ਜ਼ਿਆਦਾ ਹੈ। ਸਿੱਖ ਆਰਕੀਟੈਕਚਰ ਪਿਓਰਲੀ ਰਿਲੀਜੀਅਸ ਹੈ ਜੀ, ਇਸ ਲਈ ਅਸੀਂ ਉਹਨੂੰ ਪਿਓਰਲੀ ਸਿੱਖ ਆਰਕੀਟੈਕਚਰ ਨਾਲ ਐਸੋਸੀਏਟ ਨਹੀਂ ਕਰਨਾ ਚਾਹੀਦਾ। ਬਹੁਤ ਸੈਕੂਲਰ ਕੰਮ ਸੀ ਉਹਨਾਂ ਦਾ। ਉਹਨਾਂ ਦੇ ਕੰਮ ਦੇ ਵਿੱਚ ਲਾਰਡ ਗਣੇਸ਼ ਵੀ ਹੈ, ਜੋ ਉਹਨਾਂ ਨੇ ਦਿਖਾਇਆ, ਤੇ ਜੇ ਪਿਓਰਲੀ ਜੀ। ਮੈਂ ਸਿੱਖ ਤੁਹਾਨੂੰ ਆਰਕੀਟੈਕਚਰ ਹੁੰਦਾ ਤਾਂ ਲਾਰਡ ਗਣੇਸ਼ ਵੀ ਤੁਹਾਨੂੰ ਸਵਾਲ ਇਸ ਕਰਕੇ ਕੀਤਾ ਕਿ ਜ਼ਿਆਦਾਤਰ ਲੋਕ ਸਿੱਖ ਆਰਕੀਟੈਕਚਰ ਦੇ ਰੂਪ ਦੇ ਵਿੱਚ ਉਹਨਾਂ ਨੂੰ ਦੇਖਦੇ ਨੇ ਤੇ ਬੜਾ ਸੰਕੀਰਣ ਹੋ ਕੇ ਅਸੀਂ ਉਹਨਾਂ ਨੂੰ ਲੇਬਲ ਲਾ ਕੇ ਉੱਥੋਂ ਤੱਕ ਸੀਮਿਤ ਕਰ ਦਿੰਦੇ ਹਾਂ। ਸੋ ਮੇਰਾ ਸਵਾਲ ਇਸ ਕਰਕੇ ਸੀ। ਜੀ ਪਲੀਜ਼ ਤੁਸੀਂ ਕੰਟੀਨਿਊ ਰੱਖੋ। ਨਹੀਂ, ਬਿਲਕੁਲ, ਇਹ ਤੁਹਾਡਾ ਸਵਾਲ ਬਹੁਤ ਅੱਛਾ ਵੀ ਹੈ, ਔਰ ਥੋੜਾ ਇਸ ਤੇ ਹੋਰ ਵੀ ਕੰਮ ਕਰ ਵੀ ਰਿਹਾ ਮੈਂ। ਇਹ 'ਚ ਉਹਨਾਂ ਨੇ ਜੋ ਰਿਲੀਜੀਅਸ ਬਿਲਡਿੰਗਸ ਡਿਜ਼ਾਈਨ ਕੀਤੀਆਂ, ਉਹਨਾਂ 'ਚ ਉਹਨਾਂ ਟੈਂਪਲ ਵੀ ਡਿਜ਼ਾਈਨ ਕੀਤਾ ਹੈ ਜੀ। ਉਹ ਟੈਂਪਲ ਵੀ ਡਿਜ਼ਾਈਨ ਕੀਤਾ, ਔਰ ਉਹ ਕਿਹੜਾ ਸੀਗਾ, ਡੀਏਵੀ ਕਾਲਜ। ਉਸ ਡੀਏਵੀ ਕਾਲਜ 'ਚ ਜਿੱਥੇ ਸਰਦਾਰ ਭਗਤ ਸਿੰਘ ਪੜ੍ਹਿਆ। ਅੱਛਾ ਜੀ, ਠੀਕ ਜੀ। ਮੈਨੂੰ ਪਹਿਲੀ ਵਾਰ ਪਤਾ ਲੱਗ ਰਿਹਾ ਕਿ ਉਹਨਾਂ ਨੇ ਟੈਂਪਲ ਵੀ ਡਿਜ਼ਾਈਨ ਕੀਤਾ। ਟੈਂਪਲ ਡਿਜ਼ਾਈਨ ਕੀਤਾ ਉਹਨਾਂ ਨੇ ਜਿਹੜਾ ਡੀਏਵੀ ਕਾਲਜ ਡਿਜ਼ਾਈਨ ਕੀਤਾ, ਉੱਥੇ ਵੀ ਤੁਹਾਨੂੰ ਹਿੰਦੂ ਆਰਕੀਟੈਕਚਰ ਦੀ ਝਲਕ ਮਿਲਦੀ। ਅੱਛਾ ਜੀ। ਹਾਂਜੀ, ਉਹਨਾਂ ਨੇ ਬਹੁਤ ਸੈਕੂਲਰ ਕੰਮ ਕੀਤਾ। ਉਹਨਾਂ ਨੇ ਕਿਸੇ ਇੱਕ ਰਿਲੀਜਨ ਵੱਲ ਇਨਕਲਾਈਨ ਹੋ ਕੇ ਡਿਜ਼ਾਈਨ ਨਹੀਂ ਕੀਤਾ ਕਦੇ। ਉਹਨਾਂ ਦਾ ਕੰਮ ਬਹੁਤ ਸੈਕੂਲਰ ਹੈ। ਜੀ, ਬਿਲਕੁਲ ਜੀ। ਸੋ ਇਹ ਸਾਨੂੰ ਲੇਬਲ ਜਿਹੜੇ ਹੈਗੇ ਆ ਉਹ ਨਹੀਂ ਲਾਉਣੇ ਚਾਹੀਦੇ, ਕਿਉਂਕਿ ਮੈਂ ਤੁਹਾਨੂੰ ਇਸ ਕਰਕੇ ਸਵਾਲ ਕੀਤਾ ਕਿ ਜਿਹੜੀ ਲੇਬਲਿੰਗ ਸਾਡੇ ਹੋ ਰਹੀ ਹੈ ਉਹ ਬੜੀ ਇੱਕ ਜਿਹੜੀ ਖਾਸ ਤੌਰ ਤੇ ਹਰ ਖੇਤਰ ਦੇ ਵਿੱਚ ਹੀ ਇਹ ਜਿਹੜੀਆਂ ਚੀਜ਼ਾਂ ਭਾਰੂ ਹੋ ਰਹੀਆਂ ਨੇ, ਉਸ ਤਰ੍ਹਾਂ ਲੱਭ ਕੇ ਉਸ ਤਰ੍ਹਾਂ ਉਹਨੂੰ ਲੇਬਲ ਲਾ ਕੇ ਲੋਕਾਂ ਸਾਹਮਣੇ ਲਿਆਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ। ਇੱਕ ਰਿਪੂ ਜੀ, ਇੱਕ ਸਵਾਲ ਹੋਰ, ਮੈਂ ਬਾਕੀ ਫਿਰ ਦੋਸਤਾਂ ਦੇ ਸਵਾਲ ਲਵਾਂਗਾ। ਉਹਨਾਂ ਦੇ ਸਮਕਾਲ ਦੇ ਵਿੱਚ ਇੱਕ ਹੋਰ ਅਹਿਮ ਸ਼ਖਸੀਅਤ ਸਰ ਗੰਗਾ ਰਾਮ ਜੀ ਵਿਚਰ ਰਹੇ ਸੀ। ਉਹਨਾਂ ਦੀ ਜਿਹੜੀ ਕੋਲੈਬੋਰੇਸ਼ਨ ਸੀ, ਸਰ ਗੰਗਾ ਰਾਮ ਦੀ ਇੱਕ ਇੰਜੀਨੀਅਰ ਸੀ, ਉਹਨਾਂ ਦੀ ਕੋਲੈਬੋਰੇਸ਼ਨ ਦੇ ਵਿੱਚ ਜਿਸ ਤਰ੍ਹਾਂ ਦੇ ਕੰਮ ਹੋਏ, ਮੈਂ ਉਹਨਾਂ ਬਾਰੇ ਜਾਣਨਾ ਚਾਹਾਂਗਾ ਕਿ ਉਹਨਾਂ ਨੇ ਕਿਸ ਤਰ੍ਹਾਂ ਦੇ ਕੰਮ ਕੀਤੇ, ਉਹਨਾਂ ਦੀ ਇੱਕ ਜਿਹੜੀ ਕੈਮਿਸਟਰੀ ਸੀ ਉਹ ਕਿਸ ਤਰ੍ਹਾਂ ਦੀ ਸੀ। ਦੇਖੋ, ਜੋ ਰਾਏ ਬਹਾਦਰ ਗੰਗਾ ਰਾਮ ਜੀ, ਜਿਨ੍ਹਾਂ ਨੂੰ ਬਾਅਦ ਚ ਸਰ ਦੀ ਤਗਮਾ ਮਤਲਬ ਉਹ ਮਿਲੀ, ਉਹਨਾਂ ਨੂੰ ਪਦਵੀ ਮਿਲੀ, ਸਰ ਗੰਗਾ ਰਾਮ ਕਹਿੰਦੇ ਹਾਂ ਅਸੀਂ ਉਹਨਾਂ ਨੂੰ। ਉਸ ਟਾਈਮ ਉਹ ਰਾਏ ਬਹਾਦਰ ਗੰਗਾ ਰਾਮ ਸੀ। ਉਹ ਇੱਕ ਐਗਜ਼ੈਕਟਿਵ ਇੰਜੀਨੀਅਰ ਸੀ, ਜਿਹਨੂੰ ਆਪਾਂ ਐਕਸੀਅਨ ਕਹਿੰਦੇ ਹਾਂ ਉਹਦੇ ਚ ਅੱਜ ਕੱਲ੍ਹ। ਉਹ ਐਕਸੀਅਨ ਸੀ। ਉਹਨਾਂ ਨੇ PWD ਨਾਲ ਕੰਮ ਕਰਨਾ ਸੀ, ਤੇ PWD ਨੇ ਹੀ ਮਾਇਓ ਸਕੂਲ ਆਫ ਆਰਟ ਦੀ ਬਿਲਡਿੰਗ ਡਿਜ਼ਾਈਨ ਕੀਤੀ, ਜਿਹੜੀ ਭਾਈ ਰਾਮ ਸਿੰਘ ਨੇ ਉਹ ਐਗਜ਼ੀਕਿਊਟ ਕੀਤੀ। ਉਸ ਤੋਂ ਬਾਅਦ ਜੋ ਲਾਹੌਰ ਮਿਊਜ਼ੀਅਮ, ਜੋ ਤੁਸੀਂ ਰੀਸੈਂਟ ਜਿਹਦੀ ਗੱਲ ਕੀਤੀ, ਉਹ ਤੁਸੀਂ ਦੇਖ ਕੇ ਵੀ ਆਏ ਸੀਗੇ, ਉਹ ਬਿਲਡਿੰਗ ਵੀ ਆਪਣਾ
ਸਰ ਗੰਗਾ ਰਾਮ ਦੀ ਡਿਜ਼ਾਈਨਡ ਹੈ, ਮਤਲਬ ਕੰਸਟਰਕਟਡ ਹੈ, ਡਿਜ਼ਾਈਨਡ ਹੈਗੀ ਹੈ ਰਾਮ ਸਿੰਘ ਜੀ ਦੀ। ਤੇ ਰਾਮ ਸਿੰਘ ਜੀ ਨੂੰ ਬਹੁਤ ਐਪਰੀਸ਼ੀਏਟ ਕੀਤਾ ਹੈ ਗੰਗਾ ਰਾਮ ਜੀ ਨੇ ਆਪਣੀਆਂ ਰਾਈਟਿੰਗਸ ਦੇ ਵਿੱਚ, ਕਈ ਜਗ੍ਹਾ ਤੇ ਬਹੁਤ ਜ਼ਿਆਦਾ ਜ਼ਿਕਰ ਕੀਤਾ ਉਹਨਾਂ ਨੇ ਭਾਈ ਰਾਮ ਸਿੰਘ ਦੀ ਕ੍ਰੀਏਟਿਵ ਪੋਟੈਂਸ਼ੀਅਲ ਦਾ। ਔਰ ਭਾਈ ਰਾਮ ਸਿੰਘ ਨੂੰ ਰਿਕਮੈਂਡ ਕਰਦੇ ਸੀਗੇ ਗੰਗਾ ਰਾਮ ਜੀ ਬਹੁਤ ਸਾਰੇ ਪ੍ਰੋਜੈਕਟਸ ਲਈ। ਜੀ ਸਰ ਗੰਗਾ ਰਾਮ ਨੇ ਬਹੁਤ ਜਗ੍ਹਾ ਕਿਹਾ ਕਿ ਭਾਈ ਰਾਮ ਸਿੰਘ ਨੂੰ ਹੀ ਇਹ ਕੰਮ ਦਿੱਤਾ ਜਾਵੇ ਕਿਉਂਕਿ ਉਹੀ ਜਸਟਿਸ ਕਰ ਸਕਦਾ ਹੈ। ਹੀ ਇਜ਼ ਦਾ ਪਰਸਨ ਹੂ ਕੈਨ ਡੂ ਜਸਟਿਸ ਟੂ ਦਿਸ ਵਰਕ। ਬਹੁਤ ਸਾਰੇ ਬ੍ਰਿਟਿਸ਼ ਆਰਕੀਟੈਕਟਸ ਇਸ ਗੱਲ ਤੋਂ ਨਾਰਾਜ਼ ਵੀ ਹੁੰਦੇ ਸੀ ਕਿ ਇਹ ਇੰਡੀਅਨ ਨੂੰ ਕਿਉਂ ਦਿੱਤਾ ਜਾ ਰਿਹਾ ਕੰਮ, ਸਰਕਾਰ ਸਾਡੀ ਹੈ ਤਾਂ ਸਾਨੂੰ ਮਿਲਣਾ ਚਾਹੀਦਾ। ਪਰ ਜੋ ਕੁਆਲਿਟੀ ਦਾ ਕੰਮ ਉਹ ਪੇਸ਼ ਕਰਦੇ ਸੀ ਉਹ ਕੋਈ ਅੰਗਰੇਜ਼ ਨਹੀਂ ਸੀ ਕਰ ਪਾਉਂਦਾ। ਇਸ ਲਈ ਉਹਨਾਂ ਨੂੰ ਕੰਮ ਵੀ ਮਿਲਦਾ ਸੀ। ਤੇ ਗੰਗਾ ਰਾਮ ਬਹੁਤ ਰਿਸਪੈਕਟਡ ਫਿਗਰ ਸੀ, ਇਸ ਲਈ ਉਹਨਾਂ ਦੇ ਕਹਿਣ ਤੇ ਵੀ ਕੰਮ ਮਿਲਿਆ। ਤੇ ਦੋਨਾਂ ਨੇ ਕੋਲੈਬੋਰੇਸ਼ਨ 'ਚ ਬਹੁਤ ਕੰਮ ਕੀਤਾ, ਦੋਨਾਂ ਨੇ ਇੱਕ ਦੂਸਰੇ ਤੋਂ ਸਿੱਖਿਆ। ਜੀ ਇਹ ਗੱਲ ਗੰਗਾ ਰਾਮ ਜੀ ਕਹਿੰਦੇ ਆ ਆਪਣੀ ਰਾਈਟਿੰਗਸ ਦੇ ਵਿੱਚ ਕਿ ਅਸੀਂ ਦੋਨਾਂ ਨੇ ਇੱਕ ਦੂਜੇ ਤੋਂ ਸਿੱਖਿਆ। ਜੀ ਅੱਛਾ ਰਿਪੂ ਜੀ, ਮੈਂ ਇੱਕ ਸਵਾਲ ਬੜਾ ਅਹਿਮ ਕਰਨਾ ਚਾਹਾਂਗਾ ਕਿ ਜਦੋਂ ਕਲੋਨੀਅਲ ਦੌਰ ਸੀ, ਇੱਥੇ ਬ੍ਰਿਟਿਸ਼ ਰਾਜ ਕਰ ਰਹੇ ਸੀ, ਜੀ ਉਹਨਾਂ ਨੇ ਇੱਥੇ ਜਿਹੜੀ ਹੈਗੀ ਆ ਬ੍ਰਿਟਿਸ਼ ਤਰਜ਼ ਦੀ ਸਿੱਖਿਆ, ਐਜੂਕੇਸ਼ਨ ਵੀ ਲਿਆਂਦੀ, ਹੋਰ ਸਿਸਟਮ ਵੀ ਉਹਨਾਂ ਨੇ ਇੱਥੇ ਉਸ ਤਰ੍ਹਾਂ ਦਾ ਲਿਆਂਦਾ। ਫਿਰ ਉਹਨਾਂ ਨੇ ਆਰਕੀਟੈਕਚਰ ਦੇ ਵਿੱਚ ਇਸ ਤਰ੍ਹਾਂ ਦੀਆਂ ਬਿਲਡਿੰਗਸ ਕਿਉਂ ਬਣਾਈਆਂ? ਕੀ ਉਹ ਜਿਹੜਾ ਕਲੋਨੀਅਲ ਆਰਕੀਟੈਕਚਰ ਸੀ ਉਸ ਨੂੰ ਬੇਸ਼ੱਕ ਉਹ ਹੋਰ ਖੇਤਰਾਂ 'ਚ ਲੈ ਕੇ ਆਏ, ਪਰ ਉਹਨਾਂ ਨੇ ਡੋਮੀਨੇਟ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਉਹ ਬ੍ਰਿਟਿਸ਼ ਆਰਕੀਟੈਕਚਰ ਕਿਉਂ ਨਹੀਂ ਜਿਹੜਾ ਉਹ ਇੰਪਲੀਮੈਂਟ ਕਰ ਪਾਏ? ਕਿ ਮੌਸਮ ਦਾ ਜਾਂ ਇਸ ਖਿੱਤੇ ਦੀ ਜਿਓਗ੍ਰਾਫੀਕਲ ਕੰਡੀਸ਼ਨ ਦਾ ਕਰਕੇ ਉਹ ਚੀਜ਼ਾਂ ਪੋਸੀਬਲ ਨਹੀਂ ਹੋ ਸਕੀਆਂ? ਇਹ ਐਕਚੁਅਲੀ ਇੱਥੇ ਅੰਗਰੇਜ਼ ਆਏ ਲੇਟ ਹੈ ਨਾ। ਇੱਥੇ 1849 ਤੱਕ ਤਾਂ ਆਪਣਾ ਮਹਾਰਾਜਾ ਰਣਜੀਤ ਸਿੰਘ ਦਾ ਹੀ ਸੀਗਾ ਕੰਟਰੋਲ। ਜੀ ਜੀ ਤੇ ਉਹ ਆ ਹੀ ਨਹੀਂ ਸਕਦੇ, ਇਸ ਲਈ ਉਹਨਾਂ ਨੇ ਇੱਥੇ ਕੰਮ ਕੀਤਾ ਹੀ ਨਹੀਂ ਉਸ ਤਰ੍ਹਾਂ ਦਾ। ਤੇ ਜਦੋਂ ਉਹਨਾਂ ਨੂੰ ਲੱਗਿਆ ਕਿ ਹੁਣ ਅਸੀਂ ਕਰ ਸਕਦੇ ਹਾਂ, ਉਦੋਂ 1857 ਦੀ ਗਦਰ ਹੋ ਗਿਆ। ਉਸ ਤੋਂ ਬਾਅਦ ਬ੍ਰਿਟਿਸ਼ ਪਾਲਿਸੀ ਚੇਂਜ ਹੋ ਗਈ ਕਿ ਅਸੀਂ ਮਿਕਸ ਟਾਈਪ ਦੀ ਬਿਲਡਿੰਗਸ ਬਣਾਉਣੀਆਂ। ਜ਼ਿਆਦਾ ਜੋ ਕਮਰਸ਼ੀਅਲ ਏਰੀਆ ਸੀਗੇ, ਜੋ ਮਦਰਾਸ, ਕਲਕੱਤਾ, ਉੱਥੇ ਜ਼ਿਆਦਾ ਬਿਲਡਿੰਗਸ ਬਣੀਆਂ। ਉਸ ਤੋਂ ਬਾਅਦ ਉਹ ਹੌਲੀ ਹੌਲੀ ਨਾਰਥ ਵੱਲ ਆਉਣਾ ਸ਼ੁਰੂ ਹੋਇਆ ਕਿ ਦਿੱਲੀ ਤਾਂ ਉੱਥੇ ਕਿਸੇ ਪਿਕਚਰ 'ਚ ਸੀਗਾ ਨਹੀਂ ਉਸ ਟਾਈਮ ਤੇ। ਜੀ ਸਾਊਥ ਤੋਂ ਸ਼ੁਰੂ ਹੋਏ, ਕਲਕੱਤਾ, ਮਦਰਾਸ, ਬੰਬੇ, ਉੱਥੇ ਜ਼ਿਆਦਾ ਬਿਲਡਿੰਗਸ ਬਣੀਆਂ ਇਨੀਸ਼ੀਅਲੀ, ਜੋ ਮਿਕਸ ਸਟਾਈਲਸ ਦੇ, ਜੋ ਜਿਹਦੇ 'ਚ ਆਪਾਂ ਯੂਰਪੀਅਨ ਸਟਾਈਲ ਦੇਖਦੇ ਹਾਂ। ਪਰ ਪੰਜਾਬ 'ਚ ਸਾਨੂੰ ਪਿਓਰਲੀ ਯੂਰਪੀਅਨ ਸਟਾਈਲ ਦੀ ਬਿਲਡਿੰਗ ਨਹੀਂ ਮਿਲਦੀਆਂ ਕੋਈ। ਜੀ ਕਿਉਂਕਿ ਉਦੋਂ ਇੱਥੇ ਅੰਗਰੇਜ਼ ਬਹੁਤੇ ਜ਼ਿਆਦਾ ਕੌਨਫੀਡੈਂਟ ਵੀ ਨਹੀਂ ਸੀਗੇ, ਜਿੰਨਾ ਪੋਰਸ਼ਨ ਪੰਜਾਬ ਦਾ ਸੀਗਾ ਵੀ ਉਹਨਾਂ ਕੋਲ, ਕਿ ਵੀ ਉੱਥੇ ਵੀ ਪਤਾ ਨਹੀਂ ਰਹਿਣਾ ਕਿ ਨਹੀਂ ਰਹਿਣਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਬਹੁਤ ਪਾਵਰਫੁਲ ਰੂਲਰ ਸੀ। ਇਸ ਲਈ ਇੱਥੇ ਤਾਂ ਹੀ ਤਾਂ ਜਿਹੜਾ ਟ੍ਰੈਡੀਸ਼ਨਲ ਆਰਕੀਟੈਕਚਰ ਬਚਿਆ ਵੀ ਤਾਂ ਹੀ ਹੈ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੋ ਸੀ ਉਹ ਪ੍ਰਮੋਟ ਕਰਦੇ ਸੀ, ਉਹ ਇੰਡੀਅਨ ਕਰਾਫਟਸਮੈਨ ਨੂੰ ਪ੍ਰਮੋਟ ਕਰਦੇ ਸੀ। ਤੇ ਆਲਮੋਸਟ ਮਿਡ 19th ਸੈਂਚੁਰੀ ਤੱਕ ਤਾਂ ਇੰਡੀਅਨ ਕਰਾਫਟਸਮੈਨ ਕੰਮ ਕਰਦੇ ਰਹੇ, ਉਹਨਾਂ ਨੂੰ ਪੈਟਰਨਾਈਜ਼ ਕਰਦੇ ਸੀ। ਉਹ ਪੈਟਰਨ ਸੀਗੇ ਇੰਡੀਅਨ ਆਰਟ ਦੇ, ਇੰਡੀਅਨ ਕਰਾਫਟ ਦੇ। ਇਸ ਲਈ ਉਹ ਵਾਲੇ ਜੱਦੀ ਜਿਹੜੇ ਕਾਰੀਗਰ ਬਚ ਗਏ, ਉਹਨਾਂ ਚੋਂ ਨਿਕਲਿਆ ਭਾਈ ਰਾਮ ਸਿੰਘ। ਜੀ ਜੀ ਇਹ ਭਿੰਦਰ ਸਿੰਘ ਜੀ ਸਾਡੇ ਨਾਲ ਜੁੜੇ ਹੋਏ ਨੇ, ਉਹ ਤੁਹਾਨੂੰ ਸਵਾਲ ਕਰ ਰਹੇ ਨੇ, ਥੋੜੀ ਜਿਹੀ ਆਪਣੀ ਜਿਗਿਆਸਾ ਹੀ ਜ਼ਾਹਰ ਕਰ ਰਹੇ ਨੇ। ਜੀ ਜੀ Factors that led by Ram Singh to become an architect from a carpentry student. देखो आर्किटेक्ट ठीक है कि आर्किटेक्ट ਆਪਾਂ ਐਸੋਸੀਏਟ ਕਰਦੇ ਹਾਂ ਕਿ ਬਿਲਡਿੰਗ ਡਿਜ਼ਾਈਨ ਕਰਨ ਵਾਲਾ ਜੋ ਬਿਲਡਿੰਗ ਜਾਂ ਬਿਲਟ এনवायरमेंट 'ਚ ਕੰਟਰੀਬਿਊਟ ਕਰਦਾ ਹੈ, ਪਰ ਇੱਕ ਕਾਰਪੈਂਟਰ ਜੋ ਕਿ ਇੱਕ ਸਿਰਫ ਵਰਕਰ ਨਹੀਂ ਸੀਗਾ, ਉਹ ਕਾਰਪੈਂਟਰੀ ਦੇ ਵਿੱਚ ਡਿਜ਼ਾਈਨਸ ਕ੍ਰੀਏਟ ਕਰਦਾ ਸੀ। ਉਹ ਜਿਹੜੇ ਡਿਜ਼ਾਈਨ ਕ੍ਰੀਏਟ ਕਰਦਾ ਸੀ ਕਾਰਪੈਂਟਰੀ ਦੇ ਵਿੱਚ, ਉਹਦੇ ਵਿੱਚ ਉਹ ਆਪਣਾ ਕ੍ਰੀਏਟਿਵ ਪੋਟੈਂਸ਼ੀਅਲ ਦਿਖਾਉਂਦਾ ਸੀਗਾ। ਹਰ ਵਾਰੀ ਨਵੀਂ ਚੀਜ਼ ਕ੍ਰੀਏਟ ਕਰਦਾ ਸੀ, ਰੈਪੀਟੇਟਿਵ ਕੰਮ ਨਹੀਂ ਸੀ ਕਰਦਾ, ਕਿਉਂਕਿ ਉਹਦੇ ਅੰਦਰ ਕ੍ਰੀਏਟਿਵ ਪੋਟੈਂਸ਼ੀਅਲ ਸੀ। ਸਾਰਿਆਂ 'ਚ ਨਹੀਂ ਹੁੰਦਾ, ਕੋਈ ਨਾ ਕੋਈ ਗਿਫਟਡ ਹੁੰਦਾ ਹੈ। ਏਦਾਂ ਹੀ ਭਾਈ ਰਾਮ ਸਿੰਘ ਇੱਕ ਗਿਫਟਡ ਕਾਰਪੈਂਟਰ ਸੀਗਾ, ਇੱਕ ਆਰਡੀਨਰੀ ਕਾਰਪੈਂਟਰ ਨਹੀਂ ਸੀ, ਜੋ ਕਿ ਨਵੀਆਂ ਚੀਜ਼ਾਂ ਦੇ ਵਿੱਚ ਐਕਸਪੈਰੀਮੈਂਟ ਕਰਦਾ ਸੀ ਤੇ ਆਪਣੇ ਲਰਨ ਕਰਕੇ ਅਗਲੇ ਆਪਣੇ ਆਪ ਨੂੰ ਇੰਪਰੂਵ ਕਰਦਾ ਸੀਗਾ ਵਿਦ ਟਾਈਮ। ਉਸੇ ਇੰਪਰੂਵਮੈਂਟ ਦੇ ਚਲਦੇ ਉਹਨਾਂ ਨੇ ਆਪਣੇ ਆਪ ਨੂੰ ਆਰਟ ਦੇ ਵਿੱਚ ਵੀ ਲੈ ਕੇ ਗਏ। ਉਹਨਾਂ ਨੇ ਬਹੁਤ ਸਾਰੀਆਂ ਪੇਂਟਿੰਗ ਸਕੈਚਸ ਬਣਾਏ ਜਿਹੜੇ ਕਿ ਐਕਸਟਰਾਆਰਡੀਨਰੀ ਹੈ। ਉਹਨਾਂ ਨੇ ਬਹੁਤ ਸਾਰੀ ਸਕਲਪਟਿੰਗ ਕੀਤੀ ਹੈ ਜੋ ਕਿ ਆਪਣੇ ਕੰਫਰਟ ਲੈਵਲ ਤੋਂ ਨਿਕਲ ਕੇ ਗਏ ਉਹ ਬਾਹਰ। ਜੋ ਉਹਨਾਂ ਦਾ ਕੰਫਰਟ ਲੈਵਲ ਤਾਂ ਕਾਰਪੈਂਟਰੀ ਸੀ, ਪਿਓਰ ਕਾਰਪੈਂਟਰੀ, ਉਸ ਚੋਂ ਨਿਕਲ ਕੇ ਉਹਨਾਂ ਨੇ ਪਿੰਜਰਾ ਵਰਕ ਦੇ ਵਿੱਚ ਐਕਸੈਲ ਕੀਤਾ ਹੈ। ਜੋ ਪਿੰਜਰਾ ਵਰਕ ਜਿਹੜਾ ਇੱਕ ਕਰਾਫਟ ਸੀਗਾ ਪੰਜਾਬ ਦਾ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਪੈਟਰਨਾਈਜ਼ ਕਰਦੇ ਸੀਗੇ, ਉਸ ਨੂੰ ਉੱਥੇ ਤੱਕ ਲੈ ਕੇ ਗਿਆ, ਯੂਕੇ ਤੱਕ ਉਹਨਾਂ ਨੇ ਕ੍ਰੀਏਟ ਕੀਤੇ ਪਿੰਜਰਾ ਵਰਕ। ਉਹਨਾਂ ਦਾ ਟ੍ਰੇਡਮਾਰਕ ਬਣ ਗਿਆ। ਉਹਨਾਂ ਨੇ ਪਹਿਲਾਂ ਉਹਨੂੰ ਕਾਰਪੈਂਟਰੀ 'ਚ ਕੀਤਾ,
ਫਿਰ ਉਹਨਾਂ ਨੇ ਉਹਨੂੰ ਇੰਟੀਰੀਅਰ ਡਿਜ਼ਾਈਨ 'ਚ ਕੀਤਾ, ਫਿਰ ਉਹਨਾਂ ਨੇ ਬਿਲਡਿੰਗਸ 'ਚ ਵੀ ਕੀਤਾ, ਹਰ ਜਗ੍ਹਾ ਉਹਨਾਂ ਨੇ ਉਸਦਾ ਇਸਤੇਮਾਲ ਕੀਤਾ ਔਰ ਬਹੁਤ ਹੀ ਅੱਛੀ ਤਰੀਕੇ ਨਾਲ ਪ੍ਰਪੋਰਸ਼ਨ ਛੋਟੇ ਤੋਂ ਵੱਡਾ ਕਰਨਾ, ਕਿਉਂਕਿ ਜਿਹੜੀ ਚੀਜ਼ ਛੋਟੇ 'ਚ ਪਰਫੈਕਸ਼ਨ ਲਿਆਂਦਾ ਉਹ ਵੱਡੇ 'ਚ ਲਿਆਣੀ ਬਹੁਤ ਸੌਖੀ ਉਹਦੇ ਵਾਸਤੇ। ਜਦੋਂ ਇੱਕ ਡਿਜ਼ਾਈਨਰ ਹੈ, ਚਾਹੇ ਉਹ ਫਰਨੀਚਰ ਡਿਜ਼ਾਈਨ ਕਰਦਾ ਹੈ, ਚਾਹੇ ਉਹ ਇੰਟੀਰੀਅਰ ਡਿਜ਼ਾਈਨ ਕਰਦਾ ਹੈ, ਜਾਂ ਚਾਹੇ ਉਹ ਕੋਈ ਪ੍ਰੋਡਕਟਸ ਡਿਜ਼ਾਈਨ ਕਰਦਾ ਹੈ, ਉਸੇ ਚੀਜ਼ ਨੂੰ ਉਹਨੇ ਜ਼ੂਮ ਕਰਤਾ, ਕਹਿ ਲਓ ਤੁਸੀਂ ਇਨਲਾਰਜ ਕਰਤਾ, ਤੇ ਉਸੇ ਪ੍ਰਪੋਰਸ਼ਨ 'ਚ ਉਸੇ ਕੁਆਲਿਟੀ ਦੀਆਂ ਬਿਲਡਿੰਗਸ ਉਹ ਕ੍ਰੀਏਟ ਕਰ ਪਾਇਆ। ਇੱਦਾਂ ਉਹਨੇ ਆਪਣੇ ਆਪ ਨੂੰ ਸਟੈਪ ਬਾਈ ਸਟੈਪ ਪ੍ਰਮੋਟ ਕੀਤਾ। ਉਹਨਾਂ ਨੂੰ ਅਸਿਸਟੈਂਸ ਜ਼ਰੂਰ ਰਹੀ, ਕਿਪਲਿੰਗ ਨੇ ਪ੍ਰਮੋਟ ਕੀਤਾ ਉਹਨਾਂ ਨੂੰ, ਕਿਪਲਿੰਗ ਦੀ ਬਹੁਤ ਹੈਲਪ ਰਹੀ, ਆਪਣਾ ਸਰ ਗੰਗਾ ਰਾਮ ਦੀ ਬਹੁਤ ਹੈਲਪ ਰਹੀ, ਤੇ ਉਹਨਾਂ ਦੀ ਜਿਹੜੀ ਟ੍ਰੈਡੀਸ਼ਨਲ ਨੌਲੇਜ ਸਿਸਟਮ ਸੀਗਾ ਜੋ ਉਹਨਾਂ ਦੇ ਨਾਲ ਆਇਆ, ਜੋ ਕਾਰਪੈਂਟਰੀ ਦਾ ਉਹਨਾਂ ਨੇ ਘਰੋਂ ਸਿੱਖਿਆ, ਉਹ ਗੁਰ ਜਿਹੜੇ ਉਹਨਾਂ ਦੇ ਬਹੁਤ ਕੰਮ ਆਏ, ਉਹ ਮਿਕਸ ਹੋ ਕੇ ਉਹ ਇੱਕ ਪਰਫੈਕਟ ਡਿਜ਼ਾਈਨਰ ਬਣ ਗਿਆ। ਆਪਾਂ ਉਹਨੂੰ ਪਿਓਰਲੀ ਆਰਕੀਟੈਕਟ ਕਹਿੰਦੇ ਹੀ ਨਹੀਂ, ਉਹ ਤਾਂ ਡਿਜ਼ਾਈਨਰ ਸੀਗਾ ਜੀ। ਇੱਕ ਸਵਾਲ ਸਾਨੂੰ ਅਬੇ ਵੈਦ ਜੀ ਕਰ ਰਹੇ ਨੇ, ਉਸ ਖਾਸ ਤੌਰ ਤੇ ਉਹਨਾਂ ਦੀਆਂ ਡਰਾਇੰਗਸ ਦੇ ਹਵਾਲੇ ਦੇ ਨਾਲ। ਹਾਂਜੀ ਅਬੇ ਜੀ, ਥੈਂਕ ਯੂ ਤੁਹਾਡੇ ਕੁਐਸਚਨ ਦਾ। ਐਕਚੁਅਲੀ ਜੋ ਡਰਾਇੰਗਸ ਹੈ ਉਹਨਾਂ ਦੀਆਂ ਓਰੀਜਨਲ ਡਰਾਇੰਗਸ, ਉਹਨਾਂ ਚੋਂ ਇੱਕ ਦੋ ਡਰਾਇੰਗਸ ਹੈ ਜੋ ਖਾਲਸਾ ਕਾਲਜ ਦੇ ਵਿੱਚ ਉਹਨਾਂ ਨੇ ਡਿਸਪਲੇ ਕੀਤੀਆਂ ਹੋਈਆਂ ਆਰਟ ਗੈਲਰੀ ਦੇ ਵਿੱਚ। ਉਹ ਵੀ ਡਰਾਇੰਗਸ ਕਿਸੇ ਨੇ ਉਹਨਾਂ ਨੂੰ ਡੋਨੇਟ ਕੀਤੀਆਂ। ਉਹਨਾਂ ਦੀਆਂ ਓਰੀਜਨਲ ਡਰਾਇੰਗਸ ਜਾਂ ਉਹਨਾਂ ਦੇ ਓਰੀਜਨਲ ਸਕੈਚਸ ਬਹੁਤ ਰੇਅਰ ਹੈ। ਕੁਝ ਸਕੈਚਸ ਜੋ ਜਰਨਲ ਆਫ ਇੰਡੀਅਨ ਆਰਟ ਦੇ ਵਿੱਚ ਪਬਲਿਸ਼ ਹੋਏ ਹੈ, ਉਹ ਕੁਝ ਵੋਲਿਊਮਸ ਅਵੇਲੇਬਲ ਹੈ ਬ੍ਰਿਟਿਸ਼ ਲਾਇਬ੍ਰੇਰੀ ਲੰਡਨ ਦੇ ਵਿੱਚ, ਜਾਂ ਕੋਈ ਆਲ ਓਵਰ ਦੀ ਵਰਲਡ ਕਿਸੇ ਨਾ ਕਿਸੇ ਲਾਇਬ੍ਰੇਰੀ ਦੇ ਵਿੱਚ ਉਹ ਲੋਕੇਟ ਹੋ ਜਾਂਦੇ ਆ ਕਈ ਵਾਰ, ਉਹਨਾਂ ਦੇ ਹੱਥ ਦੇ ਬਣਾਏ ਹੋਏ ਸਕੈਚ। ਉਸ ਤੋਂ ਇਲਾਵਾ ਕੋਈ ਉਹਨਾਂ ਦੀਆਂ ਹੱਥ ਦੀਆਂ ਬਣੀਆਂ ਹੋਈਆਂ ਡਰਾਇੰਗਸ ਪ੍ਰੀਜ਼ਰਵ ਨਹੀਂ ਕੀਤੀਆਂ ਗਈਆਂ, ਵਿਚ ਇਜ਼ ਅ ਵੈਰੀ ਸੈਡ ਪਾਰਟ। ਕੁਝ ਡਰਾਇੰਗਸ ਜੋ ਉਹਨਾਂ ਨੇ ਯੂਕੇ ਦੇ ਵਿੱਚ ਬਣਾਈਆਂ ਹੋਣਗੀਆਂ ਉਸ ਬਿਲਡਿੰਗ ਲਈ, ਉਹ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਦੇ ਆਰਕਾਈਵਸ ਦੇ ਵਿੱਚ ਹੋਣਗੀਆਂ, ਜੋ ਉਹਨਾਂ ਨੇ ਅਸੈਸ ਨਹੀਂ ਦਿੰਦੇ, ਜਿਨ੍ਹਾਂ ਦੀ ਉਹ ਲੰਡਨ ਦੇ ਵਿੱਚ ਉਹ ਅਸੈਸ ਨਹੀਂ ਦਿੰਦੇ, ਉਹਦੀ ਪਬਲਿਕ ਅਸੈਸ ਨਹੀਂ ਹੈ ਉਹਦੀ, ਪਰ ਜ਼ਰੂਰ ਉੱਥੇ ਉਹਨਾਂ ਨੇ ਡਰਾਇੰਗਸ ਬਣਾਈਆਂ ਹੋਣਗੀਆਂ, ਜੋ ਉਹਨਾਂ ਨੇ ਰੱਖੀਆਂ ਵੀ ਹੋਣਗੀਆਂ। ਇੰਡੀਆ ਦੇ ਵਿੱਚ ਜੋ ਉਹਨਾਂ ਦੀਆਂ ਡਰਾਇੰਗਸ ਪ੍ਰੀਜ਼ਰਵ ਨਹੀਂ ਕੀਤੀਆਂ ਗਈਆਂ ਉਹਨਾਂ ਦੀ ਫੈਮਿਲੀ ਵੱਲੋਂ, ਜਾਂ ਜਿਨ੍ਹਾਂ ਲੋਕਾਂ ਕੋਲ ਉਹਦੀ ਡਰਾਇੰਗ ਸੀਗੀਆਂ, ਦੋ ਡਰਾਇੰਗਸ ਜ਼ਰੂਰ ਉਹਨਾਂ ਦੇ ਆਪਣੇ ਹੱਥ ਦੀਆਂ ਬਣੀਆਂ ਹੋਈਆਂ ਖਾਲਸਾ ਕਾਲਜ ਦੇ ਵਿੱਚ ਮਿਊਜ਼ੀਅਮ ਆਰਟ ਗੈਲਰੀ ਦੇ ਵਿੱਚ ਡਿਸਪਲੇਡ ਹੈ। ਬਿਲਕੁਲ ਭਾਜੀ, ਆਪਾਂ ਪਹਿਲਾਂ ਵੀ ਲੈਕਚਰ ਤੋਂ ਪਹਿਲਾਂ ਗੱਲ ਕਰ ਰਹੇ ਸੀ, ਸਾਡੇ ਪੰਜਾਬੀਆਂ ਦੀ ਇਹ ਬਹੁਤ ਵੱਡੀ ਇੱਕ ਤਰਾਸਦੀ ਹੈ, ਬਹੁਤ ਵੱਡੀ ਸਾਡੀ ਕਮੀ ਹੈ ਕਿ ਅਸੀਂ ਤਾਰੀਖ ਤਾਂ ਸਿਰਜਦੇ ਹਾਂ ਪਰ ਤਾਰੀਖ ਨੂੰ ਸਾਂਭਦੇ ਨਹੀਂ। ਸੋ ਇਸੇ ਤਰ੍ਹਾਂ ਸਾਡੇ ਜਿਹੜੇ ਵੱਖ-ਵੱਖ ਖੇਤਰਾਂ ਦੇ ਵਿੱਚ ਅਹਿਮ ਕੰਮ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਅਸੀਂ ਉਹਨਾਂ ਦੇ ਕੰਮ ਨੂੰ, ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਜੱਦੀ ਵਿਰਾਸਤੀ ਜਿਹੜੇ ਘਰ ਸੀ ਜਾਂ ਉਹਨਾਂ ਨਾਲ ਜੁੜੀਆਂ ਹੋਈਆਂ ਯਾਦਾਂ ਸੀ, ਉਹਨਾਂ ਨੂੰ ਸਾਂਭ ਨਹੀਂ ਸਕੇ। ਸੋ ਭਾਈ ਰਾਮ ਸਿੰਘ ਜੀ ਨਾਲ ਵੀ ਇਸੇ ਤਰ੍ਹਾਂ ਹੋਇਆ ਕਿ ਕੋਈ ਉਹਨਾਂ ਦੇ ਨਾਲ ਜੁੜਿਆ ਹੋਇਆ ਜਿਹੜਾ ਵੀ ਉਹਨਾਂ ਦਾ ਬੇਸ਼ੱਕ ਘਰ ਸੀ, ਭਾਵੇਂ ਉਹਨਾਂ ਦੀਆਂ ਲਿਖਤਾਂ ਸੀ, ਭਾਵੇਂ ਉਹਨਾਂ ਦਾ ਕੰਮ ਉਸ ਤਰੀਕੇ ਨਾਲ ਸੀ, ਉਹਨੂੰ ਅਸੀਂ ਲੈ ਕੇ ਨਹੀਂ ਗਏ ਅਗਲੀਆਂ ਪੀੜ੍ਹੀਆਂ ਤੱਕ। ਮੈਨੂੰ ਨਹੀਂ ਲੱਗਦਾ ਕਿ ਸਾਡੇ ਦੇ ਵਿੱਚੋਂ ਬਹੁਤੇ ਲੋਕਾਂ ਨੂੰ ਵੱਡੀ ਗਿਣਤੀ 'ਚ ਭਾਈ ਰਾਮ ਸਿੰਘ ਬਾਰੇ ਵੀ ਕੋਈ ਬਹੁਤੀ ਜਾਣਕਾਰੀ ਹੋਏਗੀ, ਜਿਨ੍ਹਾਂ ਦਾ ਤਾਰੀਖ ਦੇ ਵਿੱਚ ਐਡਾ ਵੱਡਾ ਨਾਮ। ਸੋ ਪੰਜਾਬੀਆਂ ਦੀ ਇੱਕ ਆਰਕੀਟੈਕਚਰ ਹੋਣ ਦੇ ਨਾਤੇ ਤੁਸੀਂ ਤਾਰੀਖ ਨਾਲ ਜੁੜੇ ਹੋਏ ਹੋ, ਜਿਹੜੀ ਸਾਡੀ ਟ੍ਰੈਡੀਸ਼ਨਲ ਆਰਕੀਟੈਕਚਰ ਆ ਉਹਦੇ ਨਾਲ ਤੁਸੀਂ ਜੁੜੇ ਰਹਿੰਦੇ ਹੋ, ਤੁਹਾਡਾ ਸਬਜੈਕਟ ਹੈ ਇਸ ਤਰ੍ਹਾਂ ਦਾ। ਜੀ ਜੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਪੰਜਾਬ ਦਾ ਜਿਹੜਾ ਵਰਤਾਰਾ ਇਹ ਵਾਪਰਦਾ ਕਿ ਅਸੀਂ ਤਾਰੀਖ ਨੂੰ ਉਸ ਤਰ੍ਹਾਂ ਨਹੀਂ ਸਾਂਭਦੇ, ਸਾਡਾ ਜਿਹੜਾ ਅਤੀਤ ਆ ਉਹ ਸਾਥੋਂ ਛੁੱਟ ਜਾਂਦਾ, ਅਗਲੀਆਂ ਪੀੜ੍ਹੀਆਂ ਤੱਕ ਅਸੀਂ ਉਹਨੂੰ ਨਹੀਂ ਲਿਜਾ ਪਾਉਂਦੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਇਹ ਐਕਚੁਅਲੀ ਇੱਕ ਸ਼ਾਇਦ ਓਵਰ ਦਾ ਈਅਰਸ ਦਾ ਕਲਚਰ ਹੀ ਬਣ ਗਿਆ ਕਿ ਅਸੀਂ ਉਹਨੂੰ ਪ੍ਰੋਟੈਕਟ ਕੀਤਾ ਹੀ ਨਹੀਂ, ਆਪਣੇ ਹੈਰੀਟੇਜ ਨੂੰ, ਔਰ ਨਵੇਂ ਸਿਰੇ ਤੋਂ ਬਣਾਉਣ ਲੱਗੇ, ਪੁਰਾਣੀ ਚੀਜ਼ ਨੂੰ ਸਾਂਭਿਆ ਨਹੀਂ ਤਾਂ ਜਿੰਨਾ ਆਰਕੀਟੈਕਚਰ, ਜਿੰਨਾ ਆਰਟ ਪੰਜਾਬ ਦੇ ਵਿੱਚ ਸੀ, ਜੋ ਨਾਨਕਸ਼ਾਹੀ ਬ੍ਰਿਕਸ ਸੀਗੀਆਂ, ਜਿੰਨਾ ਵੀ ਸਟਾਈਲਸ ਆਏ, ਜਿੰਨੇ ਵੀ ਟੈਕਨੋਲੋਜੀਜ਼ ਆਈਆਂ, ਉਹ ਸਾਰੀਆਂ ਟੈਕਨੋਲੋਜੀਜ਼ ਵੀ ਅਸੀਂ ਗਵਾਤੀਆਂ। ਅਸੀਂ ਨਵੀਂ ਟੈਕਨੋਲੋਜੀ ਨਾਲ ਚੀਜ਼ ਬਣਾਤੀ, ਪੁਰਾਣੀ ਟੈਕਨੋਲੋਜੀ ਅਸੀਂ ਡਾਕੂਮੈਂਟ ਹੀ ਨਹੀਂ ਕੀਤੀ, ਉਹਨੂੰ ਆਪਾਂ ਡਰਾਇੰਗਸ ਦੀ ਫਾਰਮ 'ਚ ਜਾਂ ਕਿਸੇ ਵੀ ਫਾਰਮ 'ਚ ਨਹੀਂ ਰੱਖਿਆ, ਉਹਨੂੰ ਪਰਮਾਨੈਂਸ ਨਹੀਂ ਕੀਤੀ। ਨਹੀਂ ਤਾਂ ਅਸੀਂ ਜਦੋਂ ਯੂਕੇ ਗਿਆ ਮੈਂ, ਉਦੋਂ ਉਹ ਵਾਲੀਆਂ ਜੋ ਡਿਜ਼ਾਈਨ ਅੱਜ ਤੋਂ 125 ਸਾਲ ਪਹਿਲਾਂ ਬਣਾਏ ਗਏ ਸੀ, ਉਹ ਅੱਜ ਵੀ ਇੰਟੈਕਟ ਹੈ, ਇੱਦਾਂ ਲੱਗਦਾ ਕੱਲ੍ਹ ਹੀ ਬਣਾਏ ਗਏ, ਬਿਲਕੁਲ ਪਰਫੈਕਟਲੀ ਰੱਖੇ ਗਏ ਆ। ਉਹ ਉਸ ਚੀਜ਼ ਨੂੰ ਐਕਨੋਲੇਜ ਕਰਦੇ ਆ, ਹਾਲਾਂਕਿ ਉਹ ਇੱਕ ਇੰਡੀਅਨ ਦਾ ਕੰਮ ਸੀ। ਇੱਥੇ ਅਸੀਂ ਆਪਣੇ ਇੰਡੀਅਨ ਦੇ ਕੰਮ ਨੂੰ ਉਸ ਤਰੀਕੇ ਨਾਲ ਐਕਨੋਲੇਜ ਵੀ ਨਹੀਂ ਕੀਤਾ, ਪ੍ਰੀਜ਼ਰਵ ਵੀ ਨਹੀਂ ਕੀਤਾ, ਪ੍ਰੋਟੈਕਟ ਵੀ ਨਹੀਂ ਕੀਤਾ। ਸਟਿਲ ਟਾਈਮ ਹੈ। ਇੱਕ ਖਾਲਸਾ ਕਾਲਜ ਜ਼ਰੂਰ ਇੱਕ ਬਿਲਡਿੰਗ ਹੈ ਜੋ ਜਿਸ ਯੂਜ਼ ਲਈ ਬਣਾਈ ਗਈ ਸੀ 100 ਸਾਲ ਪਹਿਲਾਂ, ਉਹ ਅੱਜ ਵੀ ਉਨੀ ਇੰਪੋਰਟੈਂਟ ਹੈ।
ਅੱਜ ਵੀ ਉਹਦੀ ਉਨੀ ਰੈਲੇਵੈਂਸ ਹੈ, ਅੱਜ ਵੀ ਉਸੇ ਤਰੀਕੇ ਨਾਲ ਕੰਮ ਕਰ ਰਹੀ ਹੈ, ਉਨੀ ਪਰਫੈਕਟਲੀ ਦਿਖਦੀ ਹੈ। ਆਪਾਂ ਨੂੰ ਲੱਗਦਾ ਹੀ ਨਹੀਂ ਕਿ ਇੰਨੀ ਸਾਲ ਪੁਰਾਣੀ ਬਿਲਡਿੰਗ ਹੈ। ਜੀ ਬਿਲਕੁਲ। ਇਹ ਪਤਾ ਨਹੀਂ ਸਾਡੀ ਕਿਸ ਤਰ੍ਹਾਂ ਦੀ ਸੋਚ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਸਕੂਲ ਜਿਹੜਾ ਬਹੁਤ ਪੁਰਾਣਾ ਸੀ, ਜਿਹੜੀ ਬਿਲਡਿੰਗ ਸੀ, ਉਹਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਨੇ ਮਤਾ ਪਾਇਆ ਕਿ ਅਸੀਂ ਇਸ ਬਿਲਡਿੰਗ ਨੂੰ ਢਾਹ ਕੇ ਇੱਥੇ ਨਵੀਂ ਬਿਲਡਿੰਗ ਬਣਾ ਦੇਣੀ ਹੈ। ਸੋ ਸਦੀਆਂ, 100 ਸਾਲ ਪੁਰਾਣਾ ਸਕੂਲ, ਕਿਉਂਕਿ ਪਤਾ ਨਹੀਂ ਸਾਡੀ ਪੰਜਾਬੀਆਂ ਦੀ ਕਿਸ ਤਰ੍ਹਾਂ ਦੀ ਮਾਨਸਿਕਤਾ ਜਾਂ ਸਾਡੇ ਕਿਸ ਤਰ੍ਹਾਂ ਦੀ ਸੋਚ ਸਾਡੇ ਦਿਮਾਗ ਦੇ ਵਿੱਚ। ਪਰ ਮੈਨੂੰ ਇਹ ਲੱਗਦਾ ਕਿ ਸਾਡੇ ਲਹਿੰਦੇ ਪੰਜਾਬ ਦੇ ਵਿੱਚ ਇਹ ਤੋਂ ਜਿਹੜੀ ਸਥਿਤੀ ਆ ਉਹ ਬਿਲਕੁਲ ਵੱਖਰੀ ਆ। ਉਹਨਾਂ ਨੇ ਬਹੁਤ ਸਾਰੀਆਂ ਜਿਹੜੀ ਉਹਨਾਂ ਨੇ ਤਾਰੀਖ ਕੁਛ ਹੱਦ ਦੀਆਂ ਤੱਕ ਜਿਹੜੀਆਂ ਸਾਂਭੀਆਂ ਵੀ ਹੈ। ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰਨਾ ਚਾਹੂੰਗਾ ਇੱਥੇ, ਜੋ ਸਾਡਾ, ਜਿਹਨੂੰ ਆਪਾਂ ਵਰਨੈਕੂਲਰ ਆਰਕੀਟੈਕਚਰ ਕਹਿੰਦੇ ਆ, ਜੋ ਸਾਡਾ ਨੇਟਿਵ ਆਰਕੀਟੈਕਚਰ ਹੈ, ਜੋ ਕਿ ਸਾਡਾ ਪਿੰਡਾਂ ਦਾ ਆਰਕੀਟੈਕਚਰ ਹੈ, ਉਹ ਵੀ ਨਹੀਂ ਛੱਡਿਆ ਸੀ। ਤੁਸੀਂ ਜੀ ਪਿੰਡਾਂ 'ਚ ਵੀ ਤੁਹਾਨੂੰ ਪੁਰਾਣੀ ਹਵੇਲੀ ਨਹੀਂ ਮਿਲਦੀ ਅੱਜ ਕੱਲ੍ਹ, ਪੁਰਾਣੇ ਘਰ ਨਹੀਂ ਮਿਲਦੇ ਵਿਹੜੇ ਵਾਲੇ। ਉੱਥੇ ਜੋ ਈਵਨ ਅਸੀਂ ਜਿਹੜੀਆਂ ਲੇਟੈਸਟ ਮੂਵੀਜ਼ ਵੀ ਦੇਖਦੇ ਹਾਂ, ਉਹਦੇ ਵਿੱਚ ਵੀ ਸ਼ੂਟਿੰਗ ਰਾਜਸਥਾਨ ਜਾ ਕੇ ਕੀਤੀ ਜਾਂਦੀ ਹੈ। ਪੰਜਾਬੀ ਜੀ ਮੂਵੀਜ਼ ਦੀ ਸ਼ੂਟਿੰਗ ਰਾਜਸਥਾਨ 'ਚ ਕੀਤੀ ਜਾਂਦੀ, ਕਿਉਂਕਿ ਪੰਜਾਬ ਦੇ ਵਿੱਚ ਅਸੀਂ ਆਪਣੇ ਜਿਹੜਾ ਟ੍ਰੈਡੀਸ਼ਨਲ ਆਰਕੀਟੈਕਚਰ ਸੀ ਸਾਡਾ, ਜਿਹੜਾ ਸਟਾਈਲ ਆਫ ਲਿਵਿੰਗ ਸੀਗਾ ਜਾਂ ਜਿਹੜਾ ਸਟਾਈਲ ਆਫ ਕੰਸਟਰਕਸ਼ਨ ਸੀਗਾ, ਉਹਨੂੰ ਪ੍ਰੀਜ਼ਰਵ ਨਹੀਂ ਕੀਤਾ। ਜਿੱਥੇ 2-4 ਜਗ੍ਹਾ ਪ੍ਰੀਜ਼ਰਵਡ ਹੈ, ਉੱਥੇ ਸ਼ੂਟਿੰਗ ਹੁੰਦੀ ਹੈ, ਉੱਥੇ ਉਹ ਪੈਸੇ ਲੈਂਦੇ ਆ। ਜੇ ਤੁਸੀਂ ਜਾਓ, ਤੁਹਾਨੂੰ ਵਿਜ਼ਿਟ ਕਰਨ ਦੇ ਪੈਸੇ ਜੀ ਲੱਗਦੇ ਆ। ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਚੀਜ਼ ਹੈਗੀ ਹੈ। ਪਰ ਜਿਹੜੀਆਂ ਸਾਡੀਆਂ ਹਵੇਲੀਆਂ ਸੀ, ਜੇ ਤੁਸੀਂ ਉਹਦੇ ਵਿੱਚ ਵਿਜ਼ਿਟ ਕਰਦੇ ਹੋ, ਜਿਹੜੀਆਂ ਥੋੜ੍ਹੀਆਂ ਬਹੁਤ ਬਚੀਆਂ ਹੈ, ਜਿਹੜੇ ਕੁਝ ਲੋਕ ਹੈ ਜਿਨ੍ਹਾਂ ਨੇ ਬਚਾ ਕੇ ਰੱਖੀਆਂ ਹੈ, ਜੇ ਤੁਸੀਂ ਉਹਨਾਂ ਨੂੰ ਵਿਜ਼ਿਟ ਕਰਦੇ ਹੋ, ਸਾਡੇ ਇੱਕ ਪ੍ਰੋਫੈਸਰ ਭੁਪਿੰਦਰਪਾਲ ਸਿੰਘ ਢੋਟ ਹੈ, ਜੀ ਬਠਿੰਡੇ 'ਚ ਹੀ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਹੈੱਡ ਹੈ ਇਸ ਵੇਲੇ। ਉਹਨਾਂ ਨੇ ਵੀ ਹਵੇਲੀਜ਼ ਤੇ, ਪੰਜਾਬ ਦੀਆਂ ਹਵੇਲੀਜ਼ ਤੇ ਕੰਮ ਕੀਤਾ ਹੈ। ਅੱਛਾ ਜੀ। ਟ੍ਰੈਡੀਸ਼ਨਲ ਆਰਕੀਟੈਕਚਰ ਜੋ ਪੰਜਾਬ ਦਾ, ਉਹਨਾਂ ਦੀ PhD 'ਚ ਸੀਗਾ ਉਹ। ਤੇ ਉਹਦੇ ਵਿੱਚ ਉਹਨਾਂ ਨੇ ਇਹ ਦੇਖਿਆ ਕਿ ਜੋ ਪੰਜਾਬ ਦੀਆਂ ਹਵੇਲੀਜ਼ ਹੈ, ਉਹ ਬਿਨਾਂ 에ਅਰ ਕੰਡੀਸ਼ਨਰ ਦੇ, ਬਿਨਾਂ ਪੱਖਿਆਂ ਦੇ ਵੀ ਕੰਫਰਟੇਬਲ ਹੈ ਗਰਮੀਆਂ 'ਚ। ਤੁਸੀਂ ਉਹਨਾਂ ਨੂੰ ਵਿਜ਼ਿਟ ਕਰਦੇ ਹੋ, ਉੱਥੇ ਜੀ ਫੈਨ ਨਹੀਂ ਲੱਗੇ ਹੋਏ, ਤਾਂ ਵੀ ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ। ਜੀ ਤੇ ਉਹ ਕੰਫਰਟੇਬਲ ਹੈ, ਕਲਾਈਮੇਟ ਰਿਸਪੌਂਸਿਵ ਹੈ, ਕੰਫਰਟੇਬਲ ਹੈ, ਸੋਸ਼ਲੀ ਵੀ ਰੈਲੇਵੈਂਟ ਹੈ। ਸੋ ਮੈਂ ਇਹਦੇ ਨਾਲ ਹੀ ਇੱਕ ਸਵਾਲ ਤੁਹਾਨੂੰ ਕਰਦਾ ਜਾਵਾਂ ਰਿਪੂ ਜੀ, ਕਿ ਜਿਸ ਤਰ੍ਹਾਂ ਹੁਣ ਇੱਕ ਟ੍ਰੈਂਡ ਚੱਲਿਆ ਕਿ ਪੁਰਾਣੀਆਂ ਹਵੇਲੀਆਂ ਬਣਾਉਣ ਦਾ, ਉਹਦੇ ਵਿੱਚੋਂ ਤੁਸੀਂ ਉਸ ਟ੍ਰੈਡੀਸ਼ਨਲ ਆਰਕੀਟੈਕਚਰ ਦਾ ਕੋਈ ਦੇਖਿਆ ਕਿ ਉਹ ਬਲੈਂਡ ਇੱਕ ਜਿਹੜਾ ਟ੍ਰੈਡੀਸ਼ਨ ਆ ਉਹ ਚੱਲ ਰਹੀ ਹੈ? ਇੱਕ ਵਾਰ ਪਲੀਜ਼ ਦੱਸੋਗੇ ਦੁਬਾਰਾ? ਸੌਰੀ, ਮੈਂ ਇੱਕ ਹੁਣ ਸਮਝਿਆ ਨਹੀਂ। ਰੁਝਾਨ ਲੋਕਾਂ ਦਾ ਚੱਲਿਆ ਕਿ ਉਹ ਹਵੇਲੀ ਟਾਈਪ ਜਿਹੜਾ ਘਰ ਆ ਉਹ ਬਣਾਉਣਾ ਸ਼ੁਰੂ ਕੀਤਾ, ਕਿ ਉਹਦੇ ਵਿੱਚ ਉਹ ਪੁਰਾਣੀ ਜਿਹੜੀ ਸਾਡੀ ਟ੍ਰੈਡੀਸ਼ਨਲ ਆਰਕੀਟੈਕਚਰ ਆ ਉਹੀ ਜਿਹੜਾ ਕੰਟੀਨਿਊ ਹੋ ਰਿਹਾ, ਜਾਂ ਉਹਦੇ ਵਿੱਚ ਬਲੈਂਡ ਹੈਗਾ? ਉਹਦੀ ਮਹਿਕ ਨਹੀਂ ਹੈਗੀ। ਉਹ ਜੀ ਇੱਕ ਸੁਪਰਫਿਸ਼ੀਅਲ ਹੈ ਜੀ, ਸੁਪਰਫਿਸ਼ੀਅਲ ਕੰਮ ਕਰਦੇ ਆ। ਕਈ ਵਾਰ ਮਟੀਰੀਅਲ ਇਦਾਂ ਦਾ ਯੂਜ਼ ਕਰਦੇ ਆ ਜਿਹਦੀ ਲਾਈਫ ਹੀ ਹੈ ਨਹੀਂ। ਅਸੀਂ ਰੀਸੈਂਟਲੀ ਫਿਰੋਜ਼ਪੁਰ ਦੇ ਜਿਹੜੇ ਬਾਰਡਰ ਦੇ ਨਾਲ ਲੱਗਦੇ ਪਿੰਡ ਹੈ, ਉਹਨੂੰ ਵਿਜ਼ਿਟ ਕੀਤਾ ਸੀ। ਮੇਰੇ ਜੋ ਵਾਈਫ ਹੈ ਡਾਕਟਰ ਜਤਿੰਦਰ ਕੌਰ, ਉਹ ਇੱਥੇ ਸਕੂਲ ਆਫ ਪਲੈਨਿੰਗ ਐਂਡ ਆਰਕੀਟੈਕਚਰ ਨਵੀਂ ਦਿੱਲੀ 'ਚ ਐਸੋਸੀਏਟ ਪ੍ਰੋਫੈਸਰ ਨੇ। ਤੇ ਉਹਨਾਂ ਨੇ ਆਪਣੇ ਸਟੂਡੈਂਟਸ ਦੇ ਨਾਲ ਫਿਰੋਜ਼ਪੁਰ ਦੇ ਜੋ ਅਸੀਂ ਇਹ ਸੋਚ ਕੇ ਗਏ ਸੀ ਕਿ ਉੱਥੇ ਜਿਹੜੇ ਬਾਰਡਰ ਦੇ ਨਾਲ ਲੱਗਦੇ ਪਿੰਡ ਆ, ਉੱਥੇ ਸਾਨੂੰ ਕੱਚੇ ਘਰ ਜਾਂ ਪੁਰਾਣਾ ਟ੍ਰੈਡੀਸ਼ਨਲ ਆਰਕੀਟੈਕਚਰ ਸਾਨੂੰ ਦੇਖਣ ਨੂੰ ਮਿਲੇਗਾ, ਕਿਉਂਕਿ ਉੱਥੇ ਜਨਰਲੀ ਲੋਕ ਬਹੁਤੇ ਪੱਕੇ ਘਰ ਨਹੀਂ ਬਣਾਉਂਦੇ। ਪਰ ਉੱਥੇ ਜਾ ਕੇ ਵੀ ਅਸੀਂ ਹੈਰਾਨ ਹੋਏ ਕਿ ਉੱਥੇ ਸਾਨੂੰ ਕੋਈ ਉੱਦਾਂ ਦਾ ਟ੍ਰੈਡੀਸ਼ਨਲ ਆਰਕੀਟੈਕਚਰ, ਵਰਨੈਕੂਲਰ ਸਟਾਈਲ ਦੇਖਣ ਨੂੰ ਮਿਲਿਆ ਨਹੀਂ, ਸਿਵਾਏ 1-2 ਘਰਾਂ ਦੇ, ਜਿੱਥੇ ਉਹ ਐਕਸਪੈਕਟ ਕਰ ਰਹੇ ਸੀ ਕਿ ਸਾਨੂੰ ਕੁਝ ਪੈਸੇ ਵੀ ਦਿਓ ਜੇ ਤੁਸੀਂ ਸਾਡਾ ਘਰ ਦੇਖਣਾ ਹੈ। ਤੇ ਮਤਲਬ ਇੰਨਾ ਜ਼ਿਆਦਾ ਕਮੀ ਹੋ ਗਈ ਹੈ ਕਿ ਮਤਲਬ ਉਹ ਇੱਕ ਲੈਂਡਮਾਰਕ ਬਣ ਗਿਆ, ਇੱਕ ਛੋਟਾ ਜਿਹਾ ਕੱਚਾ ਘਰ। ਨਹੀਂ ਤਾਂ ਉਹ ਚੀਜ਼ਾਂ ਹੁਣ ਲੋਕੀ ਜ਼ਰੂਰ ਕਰ ਰਹੇ ਆ ਕੋਸ਼ਿਸ਼, ਪਰ ਉਹ ਬਹੁਤ ਸੁਪਰਫਿਸ਼ੀਅਲ ਹੈ। ਜੇ ਉਹਨੂੰ ਕਰਨਾ ਹੈ ਤਾਂ ਫਿਰ ਉਹ ਸਪਿਰਿਟ ਦੇ ਨਾਲ ਕਰਨਾ ਪਏਗਾ ਉੱਦਾਂ। ਕਿਉਂਕਿ ਪਿੰਡਾਂ ਦੇ ਵਿੱਚ ਤਾਂ ਫਿਰ ਵੀ ਸਟੈਂਡਰਡ ਆਫ ਲਿਵਿੰਗ, ਸਟਾਈਲ ਆਫ ਲਿਵਿੰਗ ਐਟਲੀਸਟ ਉਹ ਹੈਗਾ ਥੋੜਾ ਬਹੁਤ, ਪਰ ਆਰਕੀਟੈਕਚਰ ਨੂੰ ਰਿਸਪੌਂਡ ਨਹੀਂ ਕਰਦਾ। ਸਾਡੇ ਨਾਲ ਪ੍ਰੇਮ ਸਿੰਘ ਜੀ ਜੁੜੇ ਹੋਏ ਨੇ, ਉਹ ਤੁਹਾਨੂੰ ਸਵਾਲ ਕਰ ਰਹੇ ਨੇ ਜੀ। ਉਹਨਾਂ ਦੇ ਬਣਾਏ ਹੋਏ ਬਿਲਡਿੰਗਸ ਦੇ ਮਾਡਲ ਕਿਤੇ ਸਾਨੂੰ ਦੇਖਣ ਨੂੰ ਮਿਲੇ ਨਹੀਂ ਹੈ। ਹਾਲਾਂਕਿ ਜੋ ਮਾਇਓ ਸਕੂਲ ਆਫ ਆਰਟ ਲਾਹੌਰ ਹੈ, ਜਿਹੜਾ ਕਿ ਹੁਣ NCA ਲਾਹੌਰ ਹੈ, ਨੈਸ਼ਨਲ ਕਾਲਜ ਆਫ ਆਰਟਸ ਲਾਹੌਰ, ਉੱਥੇ 1-2 ਚੀਜ਼ਾਂ ਜੋ ਉਹਨਾਂ ਦੀਆਂ ਕ੍ਰੀਏਟ ਕੀਤੀਆਂ ਹੋਈਆਂ ਉਹ ਉੱਥੇ ਪਈਆਂ, ਜਿਵੇਂ ਚੇਅਰ ਡਿਜ਼ਾਈਨ ਹੈ ਜਾਂ ਟੇਬਲ ਡਿਜ਼ਾਈਨ ਹੈ। ਇੱਕ ਸਕਰੀਨ ਉਹਨਾਂ ਨੇ ਡਿਜ਼ਾਈਨ ਕੀਤੀ ਸੀ ਪ੍ਰਿੰਸੀਪਲ ਆਫਿਸ ਦੇ ਵਿੱਚ, ਜੋ ਕਿ ਇੱਕ ਪਾਰਟੀਸ਼ਨ ਦੀ ਤਰ੍ਹਾਂ ਡਿਜ਼ਾਈਨ ਹੋਈ ਸੀ, ਉਹ ਵੀ ਭਾਈ ਰਾਮ ਸਿੰਘ ਦੀ ਡਿਜ਼ਾਈਨਡ ਹੈ।
ਉਹ ਕੁਝ ਚੀਜ਼ਾਂ ਇਦਾਂ ਦੀਆਂ ਹੈ ਜੋ ਉੱਥੇ ਅਵੇਲੇਬਲ ਹੈ, ਪਰ ਬਿਲਡਿੰਗ ਦੇ ਮਾਡਲਸ ਜਿਹੜੇ ਹੈ ਉਹ ਨਹੀਂ ਹੈਗੇ। ਸੋ no building models could be assessed or seen. Lot of time has ਜੀ passed, and maybe he would have created models, although there is no mention of any models in any of the archival data that I assessed. ਜਿੱਦਾਂ ਵੀ ਜੀ ਮੈਨੂੰ ਮਿਲਿਆ ਉਹ ਤੋਂ ਮੈਨੂੰ ਕੁਝ ਖਾਸ ਮਾਡਲ ਬਾਰੇ ਨਹੀਂ ਪਤਾ ਲੱਗਿਆ, ਡਰਾਇੰਗਸ ਬਾਰੇ ਜ਼ਰੂਰ ਪਤਾ ਲੱਗਿਆ। ਜੀ ਸਾਡੇ ਨਾਲ ਲਹਿੰਦੇ ਪੰਜਾਬ ਤੋਂ ਪੂਨਮ ਅਯੂਬ ਜੀ ਜੁੜੇ ਹੋਏ ਨੇ। ਉਹਨਾਂ ਦਾ ਸਰ ਗੰਗਾ ਰਾਮ ਤੇ ਬੜਾ ਅਹਿਮ ਕੰਮ ਹੈ। ਉਸ ਹਵਾਲੇ ਨਾਲ ਉਹ ਲਿਖ ਰਹੇ ਨੇ ਕਿ ਗੰਗਾ ਰਾਮ ਜੀ ਇੰਜੀਨੀਅਰਸ, ਬਿਲਡਰ ਤੇ ਆਰਕੀਟੈਕਚਰ ਸੀ। ਸਾਰੇ ਕੰਮ ਉਹ ਕਰ ਰਹੇ ਸੀ ਉਸ ਸਮੇਂ। ਤੇ ਉਹਨਾਂ ਨੇ ਜਿਹੜੇ DAV ਕਾਲਜ ਬਿਲਡਿੰਗ ਜਾਂ HSN ਕਾਲਜ ਸੀ ਉਹਨਾਂ ਨੂੰ ਡਿਜ਼ਾਈਨ ਕੀਤਾ। ਸੋ ਇਸ ਤੋਂ ਇਲਾਵਾ ਸਾਨੂੰ ਜੀ ਸਵਾਲ ਕਰ ਰਹੇ ਨੇ ਰਾਵਲ ਸਿੰਘ ਜੀ, ਸਵਾਲ ਕਰ ਰਹੇ ਨੇ ਇਸ ਮੰਚ ਤੋਂ, ਇਹ ਲੈਕਚਰ ਸਾਂਝਾ ਕਰਕੇ ਗਏ ਨੇ ਤੁਹਾਡੇ ਦੋਸਤ। ਜੀ ਜੀ जी सर, जो this is related to the formal education in architecture nowadays, to the works and experience of Bhai Ram Singh. Now, Bhai Ram Singh was working at a time when the pedagogy of architectural education was quite different at that time. He was getting the chance to work as a student also, and he could work also and practice also and design also at the same time, being a student and then as a teacher, then as a professional. ਜੋ ਅੱਜ ਦੀ ਐਜੂਕੇਸ਼ਨ ਹੈ ਉਹ ਬਹੁਤ ਜਗ੍ਹਾ ਤੇ ਸਾਨੂੰ ਜ਼ਰੂਰਤ ਹੈ ਕਿ ਅਸੀਂ ਸਮਝੀਏ ਉਸ ਚੀਜ਼ ਨੂੰ ਕਿ ਜੋ ਉਸ ਟਾਈਮ ਤੇ ਲਰਨਿੰਗ ਪੈਡਾਗੋਜੀ ਸੀ ਉਹ ਅੱਜ ਵੀ ਰੈਲੇਵੈਂਟ ਹੈ ਜੇ ਅਸੀਂ ਅੱਜ ਯੂਜ਼ ਕਰੀਏ ਉਸ ਨੂੰ। ਭਾਈ ਰਾਮ ਸਿੰਘ ਜਦੋਂ ਸਟੂਡੈਂਟ ਸੀ ਉਸ ਤੋਂ ਬਾਅਦ ਉਹ ਮਾਸਟਰ ਬਣੇ, ਫਿਰ ਉਹ ਵਾਈਸ ਪ੍ਰਿੰਸੀਪਲ ਬਣੇ, ਫਿਰ ਪ੍ਰਿੰਸੀਪਲ ਬਣੇ, ਤਾਂ ਉਹ ਇੱਕ ਐਡਮਿਨਿਸਟ੍ਰੇਟਰ ਦੇ ਤੌਰ ਤੇ ਵੀ ਉਹਨਾਂ ਨੇ ਕੰਮ ਕੀਤਾ ਤੇ ਉਹਨਾਂ ਨੇ ਬਹੁਤ ਸਾਰੇ ਕੋਰਸਿਸ ਡਿਜ਼ਾਈਨ ਕੀਤੇ, ਆਪਣੇ ਸਟੂਡੈਂਟਸ ਨੂੰ ਪ੍ਰੋਜੈਕਟਸ ਦੇ ਵਿੱਚ ਇਨਵੋਲਵ ਕੀਤਾ। ਪੜ੍ਹਾਈ ਦੇ ਨਾਲ ਨਾਲ ਉਹਨਾਂ ਨੇ ਪ੍ਰੋਫੈਸ਼ਨਲ ਕੰਮ ਕੀਤਾ, ਉਹਨਾਂ ਨੇ ਅਰਨ ਵੀ ਕੀਤਾ, ਕੌਨਫੀਡੈਂਸ ਵੀ ਆਇਆ ਉਹਨਾਂ 'ਚ। ਜੋ ਸਾਡੀ ਅੱਜ ਦੀ ਲਰਨਿੰਗ ਪੈਡਾਗੋਜੀ ਹੈ ਉਹ ਉਨੀ ਜ਼ਿਆਦਾ ਰਿਸਪੌਂਡ ਨਹੀਂ ਕਰਦੀ ਉਸ ਟਾਈਮ ਦੀ ਪੈਡਾਗੋਜੀ ਨੂੰ। ਔਰ ਭਾਈ ਰਾਮ ਸਿੰਘ ਨੂੰ ਅਸੀਂ ਪੜ੍ਹਦੇ ਨਹੀਂ ਹੈਗੇ, ਅਸੀਂ ਭਾਈ ਰਾਮ ਸਿੰਘ ਨੂੰ ਪੜ੍ਹਾਇਆ ਵੀ ਨਹੀਂ ਹੈ, ਜੋ ਕਿ ਬਹੁਤ ਜ਼ਰੂਰੀ ਹੈ। ਸੋ ਮੇਰੀ PhD ਦਾ ਤਾਂ ਇੱਕ ਸਭ ਤੋਂ ਵੱਡਾ ਹੈਗਾ ਰਿਸਪੌਂਸਿਬਿਲਿਟੀ ਹੈ ਮੇਰੇ ਉੱਪਰ ਕਿ ਮੈਂ ਇਨਸ਼ੋਰ ਕਰਾਂ ਕਿ ਭਾਈ ਰਾਮ ਸਿੰਘ, ਸਟੱਡੀ ਆਫ ਭਾਈ ਰਾਮ ਸਿੰਘ ਐਜ਼ ਅ ਫਸਟ ਨੇਟਿਵ ਆਰਕੀਟੈਕਟ ਆਫ ਇੰਡੀਆ ਐਂਡ one of the wonderful craftsmen must be included in the curriculum of architecture, art and architecture also. ਸਾਰੇ ਪੜ੍ਹਨ ਉਹਨਾਂ ਬਾਰੇ, ਜਦੋਂ ਪੜ੍ਹਨਗੇ ਤਾਂ ਹੀ ਸਮਝਣਗੇ। ਹੋਰ ਬਹੁਤ ਸਾਰੀ ਚੀਜ਼ਾਂ ਹੋਣਗੀਆਂ, ਹੋਰ ਰਿਸਰਚ ਹੋਏਗੀ। ਜੀ ਸਾਨੂੰ ਇਹ ਤਾਂ ਪਤਾ ਕਿ ਚੰਡੀਗੜ੍ਹ ਕਿਹਨੇ ਡਿਜ਼ਾਈਨ ਕੀਤਾ ਸੀ, ਪਰ ਸਾਨੂੰ ਇਹ ਨਹੀਂ ਪਤਾ ਅਤੀਤ ਦੇ ਵਿੱਚ ਸਾਡੀਆਂ ਜਿਹੜੀਆਂ ਬਿਲਡਿੰਗਸ ਨੇ, ਜਿਹੜੇ ਸਾਡੇ ਉਹ ਸਾਨੂੰ ਕਿਹਨੇ ਡਿਜ਼ਾਈਨ ਕੀਤੇ ਨੇ। ਸੋ ਇਹ ਸਾਡੀ ਤਰਾਸਦੀ ਆ। ਸਾਡੇ ਸਿਲੇਬਸਾਂ ਦੇ ਵਿੱਚ ਵੀ ਮੈਂ ਪਹਿਲੀ ਤੋਂ ਲੈ ਕੇ ਇੱਥੋਂ ਤੱਕ ਪੜ੍ਹਦਾ ਆਇਆ, ਸਾਨੂੰ ਕਦੇ ਵੀ ਭਾਈ ਰਾਮ ਸਿੰਘ ਜੀ ਦਾ ਜ਼ਿਕਰ ਤੱਕ ਸਿਲੇਬਸਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ ਭਾਵੇਂ। ਸੋ ਇਸ ਤਰ੍ਹਾਂ ਦੀਆਂ ਕਈ ਦਿੱਕਤਾਂ ਹੈਗੀਆਂ ਨੇ ਜਿਹੜੀਆਂ ਸਾਨੂੰ ਸ਼ਾਇਦ ਇੱਕ ਪੰਜਾਬ ਦੇ ਪੁੱਤਰ ਹੋਣ ਦੇ ਨਾਤੇ ਤੇ ਪੰਜਾਬ ਦੇ ਧੀਆਂ ਪੁੱਤਰ ਹੋਣ ਦੇ ਨਾਤੇ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ। ਤਾਂ ਸਾਨੂੰ ਇਸ ਬਾਰੇ ਜੀ ਸਰ, ਅਸੀਂ ਐਪਰੀਸ਼ੀਏਟ ਕਰਦੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਆਰਕੀਟੈਕਚਰ ਡਿਪਾਰਟਮੈਂਟ ਨੂੰ, ਜਿਨ੍ਹਾਂ ਨੇ ਜ਼ਰੂਰ ਭਾਈ ਰਾਮ ਸਿੰਘ ਨੂੰ ਐਕਨੋਲੇਜ ਕੀਤਾ ਹੈ। ਕੁਝ ਆਰਟੀਕਲਸ ਵੀ ਲਿਖੇ, ਕੁਝ ਉਹਨਾਂ ਨੇ ਉਹਨਾਂ ਦੀ ਬਿਲਡਿੰਗ ਨੂੰ, ਜਿਵੇਂ ਖਾਲਸਾ ਕਾਲਜ ਦੀ ਬਿਲਡਿੰਗ ਨੂੰ ਡਾਕੂਮੈਂਟ ਵੀ ਕੀਤਾ। ਉਹਨਾਂ ਦੀ ਵੀ ਇੱਕ ਕੰਟਰੀਬਿਊਸ਼ਨ ਹੈ। ਰਾਦਰ ਪ੍ਰੋਫੈਸਰ ਬਹਿਲ ਨੇ ਮੇਰੇ ਨਾਲ ਇੱਕ ਗੱਲਬਾਤ 'ਚ ਦੱਸੀ ਸੀ ਗੱਲ ਕਿ ਅਸੀਂ ਭਾਈ ਰਾਮ ਸਿੰਘ ਨੂੰ ਆਪਣਾ ਆਈਡਲ ਮੰਨਦੇ ਹਾਂ ਤੇ ਅਸੀਂ ਡਿਜ਼ਾਈਨ ਦੇ ਵਿੱਚ ਵੀ ਉਹਨਾਂ ਨੂੰ ਐਕਨੋਲੇਜ ਕਰਦੇ ਹਾਂ ਆਪਣੇ ਡਿਜ਼ਾਈਨ ਦੇ ਥਰੂ। ਉਹਨਾਂ ਦੀ ਡਿਜ਼ਾਈਨ ਫਿਲਾਸਫੀ ਦੇ ਵਿੱਚ ਝਲਕਦੀ ਹੈ ਇਹ ਚੀਜ਼ ਉਹਨੇ ਐਕਨੋਲੇਜ ਕੀਤੀ ਔਰ ਐਪਰੀਸ਼ੀਏਟ ਕਰਨ ਵਾਲੀ ਚੀਜ਼ ਹੈ ਕਿ ਉਹਨਾਂ ਨੇ ਸਟਾਰਟ ਤਾਂ ਕੀਤਾ, ਬਿਲਕੁਲ ਅੱਗੋਂ ਬਾਕੀਆਂ ਨੇ ਲੈ ਕੇ ਚੱਲਣਾ। ਜੀ ਜੀ ਇੱਕ ਸਵਾਲ ਰਾਵਿਲ ਜੀ ਹੋਰ ਕਰ ਰਹੇ ਨੇ, ਬੜਾ ਇੰਪੋਰਟੈਂਟ ਸਵਾਲ ਆ ਕਿ ਉਹ ਪੁੱਛ ਰਹੇ ਨੇ ਕਿ ਭਾਈ ਰਾਮ ਸਿੰਘ ਜੀ ਦਾ ਕੋਈ ਕੰਟੈਂਪਰੇਰੀ ਤੁਹਾਡੀ ਸਟੱਡੀ ਦੇ ਵਿੱਚ ਤੁਸੀਂ ਦੇਖਿਆ ਕੋਈ ਜਿਹੜਾ ਉਹਨਾਂ ਦੇ ਵਾਂਗ ਕੰਮ ਕਰ ਰਿਹਾ ਹੋਵੇ? ਉਹੀ ਜੋ ਮੈਂ ਹੁਣੇ ਤੁਹਾਨੂੰ ਕਹਿ ਹੀ ਰਿਹਾ ਸੀਗਾ ਕਿ ਭਾਈ ਰਾਮ ਸਿੰਘ ਦੇ ਕੰਮ ਦੇ ਨਾਲ ਜੋ ਅਲਾਈਨ ਕਰਦਾ ਹੈ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਆਪਣਾ ਜਿਹੜਾ ਆਰਕੀਟੈਕਚਰ ਡਿਪਾਰਟਮੈਂਟ ਹੈ, ਉਹ ਪ੍ਰੋਫੈਸ਼ਨਲ ਪ੍ਰੈਕਟਿਸ ਵੀ ਕਰਦੇ ਆ। ਉਹਨਾਂ ਦੇ ਕੰਮ ਦੇ ਵਿੱਚ ਜ਼ਰੂਰ ਝਲਕ ਮਿਲਦੀ ਹੈ ਸਾਨੂੰ। ਨਹੀਂ ਜੀ, ਭਾਈ ਰਾਮ ਸਿੰਘ ਜੀ ਦੇ ਸਮਕਾਲੀ ਕੋਈ
ਭਾਈ ਰਾਮ ਸਿੰਘ ਜੀ ਦੇ ਕੋਈ ਸਮਕਾਲੀ ਜਿਹੜੇ ਕੰਮ ਕਰ ਰਹੇ ਹੋਣ ਭਾਈ ਰਾਮ ਸਿੰਘ ਵਾਂਗ, ਕੋਈ ਉਹ ਤੁਹਾਨੂੰ ਨਹੀਂ, ਆਪਦੀ ਸਟੱਡੀ ਦੇ ਵਿੱਚ ਦੇਖਣ ਨੂੰ ਮਿਲਿਆ? ਭਾਈ ਰਾਮ ਸਿੰਘ ਵਰਗਾ ਕੰਮ ਆਲਮੋਸਟ 100 ਸਾਲ ਤੱਕ ਕਿਸੇ ਨੇ ਕੀਤਾ ਨਹੀਂ। ਜੀ ਬਹੁਤ ਘੱਟ ਕੰਮ ਉਹਨਾਂ ਨੂੰ ਦੇਖਣ ਨੂੰ ਮਿਲਿਆ। ਹਾਲਾਂਕਿ ਕੁਝ ਬਿਲਡਿੰਗਸ ਹੈ ਜੋ ਅੰਮ੍ਰਿਤਸਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੀਆਂ ਹੈ, ਜੋ ਕਿ ਤਕਰੀਬਨ ਪਰ ਉਸ ਟਾਈਮ ਦੀਆਂ ਬਣੀਆਂ ਹੋਈਆਂ। ਤੇ ਇੱਕ ਉੱਥੇ ਥੀਏਟਰ ਹੈਗਾ, ਇੱਕ ਸਿਨੇਮਾ, ਉਹ ਵੀ ਕਿਤੇ ਨਾ ਕਿਤੇ ਭਾਈ ਰਾਮ ਸਿੰਘ ਦੇ ਵਰਕਸ ਤੋਂ ਇਨਸਪਾਇਰਡ ਜ਼ਰੂਰ ਹੈ, ਬਟ ਜੀ ਉਹਨਾਂ ਦੇ ਸਮਕਾਲੀ ਬਾਰੇ ਤਾਂ ਪਤਾ ਨਹੀਂ। ਪਰ ਹਾਂ, ਅੱਜ ਦੀ ਡੇਟ 'ਚ ਜ਼ਰੂਰ ਇਹਨਾਂ ਨੇ ਕੁਝ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਆਪਣੇ ਜਿਹੜੇ ਪ੍ਰੋਜੈਕਟਸ ਦੇ ਵਿੱਚ ਭਾਈ ਰਾਮ ਸਿੰਘ ਨੂੰ ਇੱਕ ਤਰ੍ਹਾਂ ਦਾ ਟ੍ਰਿਬਿਊਟ ਦਿੱਤਾ ਹੈ। ਜੀ ਤਹਿਜੀਬ ਫਾਤਮਾ ਜੀ ਸਾਡੇ ਨਾਲ ਜੁੜੇ ਹੋਏ ਨੇ, ਉਹ ਤੁਹਾਨੂੰ ਆਪਾਂ ਲਾਸਟ ਸਵਾਲ ਲਵਾਂਗੇ। ਉਹ ਤੁਹਾਨੂੰ ਸਵਾਲ ਕਰ ਰਹੇ ਨੇ। ਹਾਂ, ਉਹਨਾਂ ਨੇ ਕੁਝ ਹੀ ਹੈਜ਼ ਡਿਜ਼ਾਈਨਡ ਸਰਟਨ ਲੋਗੋਸ, although it's still in the like you can say the process of research, process of finding out। ਇਹ ਹਾਲੇ ਚੱਲ ਰਿਹਾ, ਮਤਲਬ ਇਹਦੇ ਕੁਝ ਖੋਜ ਚੱਲ ਰਹੀ ਹੈ, ਕੁਝ ਹੋਈ ਹੈ, ਪਰ ਹਾਲੇ ਪੂਰੀ ਤਰ੍ਹਾਂ ਇਹਨੂੰ ਅਸੀਂ ਡਿਸਕਲੋਜ਼ ਨਹੀਂ ਕਰਦੇ, ਕਿਉਂਕਿ ਹਾਲੇ ਇਹ ਪਾਰਟ ਆਫ ਰਿਸਰਚ ਵਰਕ ਹੀ ਹੈ। ਤੇ ਉਹਨਾਂ ਨੇ ਕੁਝ ਲੋਗੋਜ਼ ਔਰ ਐਂਬਲਮਸ ਔਰ ਫਲੈਗਸ ਵੀ ਡਿਜ਼ਾਈਨ ਕੀਤੇ ਸੀ, ਜੋ ਕਿ ਹੋਪਫੁਲੀ ਇਸ PhD ਦੇ ਐਂਡ ਤੇ ਅਸੀਂ ਡਿਸਕਲੋਜ਼ ਕਰ ਪਾਵਾਂਗੇ। ਬਹੁਤ ਸਾਰੀ ਚੀਜ਼ਾਂ ਹਾਲੇ, ਕਿਉਂਕਿ ਕੁਝ ਡਾਕੂਮੈਂਟਰੀ ਪ੍ਰੂਫ ਵੀ ਚਾਹੀਦਾ ਹੁੰਦਾ ਹਰ ਚੀਜ਼ ਨੂੰ ਲਿਖਣ ਵਾਸਤੇ, ਹਰ ਚੀਜ਼ ਨੂੰ ਕਹਿਣ ਵਾਸਤੇ। ਤੇ still it is in the process of documentation and research। Hopefully by the end of the next year we will be able to share more details, so we can have another session where we can divulge many of the more details, like ਇੱਦਾਂ ਦੀਆਂ ਕੁਝ ਚੀਜ਼ਾਂ ਜੋ ਕਿ ਹਾਲੇ ਪਬਲਿਕ ਡੋਮੇਨ 'ਚ ਨਹੀਂ ਹੈ, ਤੇ ਕੁਝ ਹਾਲੇ ਰਿਸਰਚ ਇਨਕੁਆਇਰੀ ਦੇ ਵਿੱਚ ਚੱਲ ਰਹੀ ਹੈ। ਤਾਂ ਜ਼ਰੂਰ ਕੁਝ ਨਾ ਕੁਝ ਸਾਹਮਣੇ ਆਏਗਾ। ਬਹੁਤ ਅੱਛੇ ਲੋਗ, ਇੱਕ ਦੋ ਲੋਗੋਸ ਦਾ ਜ਼ਰੂਰ ਪਤਾ ਲੱਗਿਆ ਜੋ ਉਹਨਾਂ ਨੇ ਡਿਜ਼ਾਈਨ ਕੀਤੇ, ਅੱਜ ਵੀ ਯੂਜ਼ ਹੋ ਰਹੇ ਆ। ਸਭ ਤੋਂ ਵੱਡੀ ਗੱਲ ਜੀ ਆਪਾਂ ਲਾਸਟ ਸਵਾਲ ਦੇ ਨਾਲ ਪ੍ਰੋਗਰਾਮ ਖਤਮ ਕਰਾਂਗੇ। ਪ੍ਰੇਮ ਸਿੰਘ ਜੀ ਨੇ ਬੜਾ ਅਹਿਮ ਸਵਾਲ ਕੀਤਾ। ਉਹ ਕਹਿ ਰਹੇ ਨੇ ਕਿ ਭਾਈ ਰਾਮ ਸਿੰਘ ਜੀ ਤੇ ਉਹਨਾਂ ਦੇ ਆਰਕੀਟੈਕਚਰ ਕੰਮ ਤੇ ਹਜੇ ਤੱਕ ਕੋਈ ਕਿਤਾਬ ਨਹੀਂ ਛਪੀ। ਪਹਿਲੀ ਕਿਤਾਬ ਜਿਹੜੀ ਉਹਨਾਂ ਤੇ ਛਪੀ ਸੀ ਉਹ ਲਾਹੌਰ ਦੇ ਵਿੱਚ ਛਪੀ ਸੀ ਇੱਕ। ਸੋ ਹੁਣ ਅਸੀਂ ਆਸ ਕਰਾਂਗੇ ਕਿ ਰਿਪੂ ਦਮਨ ਸਿੰਘ ਜੀ ਦਾ ਜਿਹੜਾ ਕੰਮ ਆ ਉਹ ਜਲਦੀ ਪਬਲਿਸ਼ ਹੋ ਕੇ ਸਾਡੇ ਹੱਥਾਂ ਦੇ ਵਿੱਚ ਆਏਗਾ, ਤੇ ਫਿਰ ਅਸੀਂ ਕਿਸੇ ਜਿਹੜੇ ਸਬੱਬ ਬਣਾਵਾਂਗੇ ਇਸ ਪਲੇਟਫਾਰਮ ਦੇ ਉੱਤੋਂ। ਤੇ ਹਰਮੀਤ ਵਿਦਿਆਰਥੀ ਜੀ ਇੱਕ ਸਵਾਲ ਕਰ ਰਹੇ, ਸਾਡੇ ਬੜੇ ਜਿਹੜੇ ਸੰਵੇਦਨਸ਼ੀਲ ਕਵੀ ਨੇ, ਤੇ ਉਹ ਕਹਿ ਰਹੇ ਨੇ ਕਿ ਕੰਨਿਆ ਮਹਾਵਿਦਿਆਲਾ ਜਿਹੜਾ ਫਿਰੋਜ਼ਪੁਰ ਦੇ ਵਿੱਚ ਬਣਿਆ ਸੀ, ਉਹ ਵੀ ਭਾਈ ਰਾਮ ਸਿੰਘ ਜੀ ਦਾ ਡਿਜ਼ਾਈਨ ਕੀਤਾ ਹੋਇਆ ਸੀ। ਉਹਦੇ ਬਾਰੇ ਕੰਨਿਆ ਮਹਾਵਿਦਿਆਲਾ ਮੈਂ ਵਿਜ਼ਿਟ ਵੀ ਕੀਤਾ ਹੈ, ਤੇ ਉਹਦੇ ਬਾਰੇ ਮੈਂ ਪੜ੍ਹਿਆ ਵੀ ਹੈ। ਇੱਕ ਕਿਸੇ ਆਥਰ ਨੇ ਜ਼ਰੂਰ ਉਹਨਾਂ ਨੂੰ ਐਟਰੀਬਿਊਟ ਕੀਤਾ ਹੈ ਕਿ ਭਾਈ ਰਾਮ ਸਿੰਘ ਨੇ ਡਿਜ਼ਾਈਨ ਕੀਤਾ। ਪਰ ਉਹ ਜੇ ਆਪਾਂ ਉਹਨਾਂ ਦੇ ਉਸ ਡਿਜ਼ਾਈਨ ਦੇ ਆਪਾਂ ਪਾਰਟਸ ਨੂੰ ਸਟੱਡੀ ਕਰੀਏ, ਛੋਟੇ ਛੋਟੇ ਪਾਰਟਸ ਨੂੰ, ਫਿਰ ਔਨ ਦਾ ਹੋਲ ਉਹਨੂੰ ਦੇਖੀਏ, ਤੇ ਉਹਦੇ ਵਿੱਚ ਪਿਓਰਲੀ ਭਾਈ ਰਾਮ ਸਿੰਘ ਦੀ ਫਿਲਾਸਫੀ ਨਹੀਂ ਦਿਖਦੀ। ਉਹ ਜ਼ਰੂਰ ਉਹ ਭਾਈ ਰਾਮ ਸਿੰਘ ਦੇ ਕੰਮ ਤੋਂ ਇਨਸਪਾਇਰਡ ਜ਼ਰੂਰ ਹੈ। ਮੇ ਬੀ ਉਹ ਉਹਨਾਂ ਦੇ ਕਿਸੇ ਐਸੋਸੀਏਟ ਨੇ ਕੀਤਾ ਹੋਏਗਾ, ਉਹਨਾਂ ਤੋਂ ਗਾਈਡੈਂਸ ਲੈ ਕੇ, ਕਿਉਂਕਿ ਉੱਥੇ ਕੋਈ ਡਾਕੂਮੈਂਟਰੀ ਕੋਈ ਉਹ ਵੀ ਨਹੀਂ ਮਿਲਿਆ ਸਾਨੂੰ ਪ੍ਰੂਫ। ਦੂਸਰਾ, ਉਹਨਾਂ ਦੇ ਜਿਹੜੇ ਐਲੀਮੈਂਟਸ ਹੈ ਉਹ ਬਹੁਤ ਡਿਫਰੈਂਟ ਹੈ ਜੋ ਕਿ ਭਾਈ ਰਾਮ ਸਿੰਘ ਯੂਜ਼ ਕਰਦੇ ਆ, ਕਿਉਂਕਿ ਉਹਨਾਂ ਦੇ ਕੰਮ ਦੇ ਅਸੀਂ ਉਹਨਾਂ ਦਾ ਵੁੱਡ ਵਰਕ ਤੋਂ ਲੈ ਕੇ ਉਹਨਾਂ ਦੀ ਬਿਲਡਿੰਗ ਦੇ ਵਿੱਚ ਜਿਹੜਾ ਐਲੀਮੈਂਟ ਦੇਖ ਸਕਦੇ ਹਾਂ, ਉਹਨੂੰ ਅਸੀਂ ਉਹਨਾਂ ਦੇ ਮਤਲਬ ਮਾਪ ਕੇ ਉਹਦੇ ਪ੍ਰਪੋਰਸ਼ਨ ਨੂੰ ਸਟੱਡੀ ਕਰ ਸਕਦੇ ਹਾਂ। ਉਸ ਤੋਂ ਉਹ ਅਲੱਗ ਹੈ, ਉਹਦੇ 'ਚ ਫਿੱਟ ਨਹੀਂ ਬੈਠਦਾ। ਇਸ ਲਈ ਅਸੀਂ ਉਹਨੂੰ ਸ਼ਿਓਰਲੀ ਉਹਦੇ ਵਿੱਚ ਸ਼ੋਰ ਵਾਲੀ ਕੈਟੇਗਰੀ 'ਚ ਨਹੀਂ ਪਾ ਸਕਦੇ, ਕਿਉਂਕਿ ਬਿਲਡਿੰਗਸ ਦੇ ਬਾਹਰ ਤਾਂ ਕਿਤੇ ਲਿਖਿਆ ਨਹੀਂ ਕਿ ਡਿਜ਼ਾਈਨਡ ਬਾਏ ਭਾਈ ਰਾਮ ਸਿੰਘ, ਨਾ ਕਿਸੇ ਕਿਤਾਬ 'ਚ ਲਿਖਿਆ। ਕੁਝ ਬਿਲਡਿੰਗਸ ਦੇ ਵਿੱਚ ਡਾਊਟ, ਪਰਵੇਜ਼ ਬੰਦਲ ਦੀ ਬੁੱਕ 'ਚ ਵੀ ਉਹਨਾਂ ਨੇ ਰੱਖਿਆ, ਡਾਊਟ ਰੱਖਿਆ। ਪਰ ਉਹੀ ਹੈ ਕਿ ਜੇ ਉਹਨਾਂ ਦੇ ਕੱਲੇ ਐਲੀਮੈਂਟ ਨੂੰ ਸਟੱਡੀ ਕਰਾਂਗੇ ਫਿਰ ਹੀ ਆਪਾਂ ਐਟਰੀਬਿਊਟ ਕਰ ਸਕਦੇ ਹਾਂ ਭਾਈ ਰਾਮ ਸਿੰਘ ਜੀ ਨੂੰ। ਤੇ ਕੰਨਿਆ ਮਹਾਵਿਦਿਆਲਾ ਜਿਹੜਾ ਹੈ ਉਹ ਥੋੜਾ ਡਾਊਟ ਵਾਲੀ ਕੈਟੇਗਰੀ 'ਚ ਹੈ, ਉਹਨੂੰ ਆਪਾਂ ਪੂਰੀ ਤਰ੍ਹਾਂ ਐਟਰੀਬਿਊਟ ਨਹੀਂ ਕਰ ਸਕਦੇ। ਉਹ ਕੁਝ ਇੱਦਾਂ ਦੇ ਵਰਕਸ ਹੈਗੇ, ਹੋਰ ਵੀ ਹੈ ਪੰਜਾਬ ਦੇ ਵਿੱਚ ਵਰਕਸ ਜਿਨ੍ਹਾਂ ਦਾ ਕੁਝ ਰਿਜ਼ੈਂਬਲੈਂਸ ਹੈ ਭਾਈ ਰਾਮ ਸਿੰਘ ਦੇ ਕੰਮ ਦੇ ਨਾਲ, ਪਰ 100% ਅਲਾਈਨ ਨਹੀਂ ਹੁੰਦਾ। ਜੀ ਰਿਪੂ ਦਮਨ ਜੀ, ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਸ਼ਾਇਦ ਤੁਸੀਂ ਦੱਸਿਆ ਸੀ ਕਿ ਇੱਕ ਜਿਹੜਾ ਸਾਡਾ ਲਾਹੌਰ ਮਿਊਜ਼ੀਅਮ ਆ, ਕੇਵਲ ਭਾਈ ਰਾਮ ਸਿੰਘ ਜੀ ਦਾ ਉੱਥੇ ਹੀ ਨਾਮ ਸਾਨੂੰ ਲਿਖਿਆ ਹੋਇਆ ਮਿਲਦਾ, ਹੋਰ ਕਿਸੇ ਬਿਲਡਿੰਗ ਦੇ ਵਿੱਚ ਕੋਈ ਨਾਮ ਨਹੀਂ? ਯੂਨਾਈਟਿਡ ਕਿੰਗਡਮ ਦੇ ਵਿੱਚ ਜਿਹੜੇ ਦੋਨੋਂ ਇੰਟੀਰੀਅਰਸ ਹੈ, ਉਹ ਦੋਨਾਂ ਜਗ੍ਹਾ ਤੇ ਭਾਈ ਰਾਮ ਸਿੰਘ ਦਾ ਨਾਮ ਲਿਖਿਆ ਹੋਇਆ ਐਜ਼ ਅ ਡਿਜ਼ਾਈਨਰ। ਤੇ ਜਿਹੜਾ ਬਿਲੀਅਰਡ ਰੂਮ ਹੈ ਉੱਥੇ ਤਾਂ ਮੈਨੂੰ ਚਲੋ
ਕਿਸਮਤ ਨਾਲ ਮੈਨੂੰ ਰਾਇਲ ਫੈਮਿਲੀ ਤੋਂ ਪਰਮਿਸ਼ਨ ਮਿਲ ਗਈ ਸੀ ਥੋੜੀ ਦੇਰ ਲਈ ਜਾਣ ਦੀ, ਤੇ ਉੱਥੇ ਉਹਨਾਂ ਨੇ ਵੁੱਡ ਦੇ ਵਿੱਚ ਐਚ ਕੀਤਾ ਹੋਇਆ ਭਾਈ ਰਾਮ ਸਿੰਘ ਜੀ ਦਾ ਨਾਮ। ਅੱਛਾ ਅੱਛਾ। ਤੇ ਜਿਹੜਾ ਔਸਬੋਰਨ ਹਾਊਸ ਹੈ ਉੱਥੇ ਉਹਨਾਂ ਨੇ ਪ੍ਰੋਪਰ ਉਹ ਲਗਾਇਆ ਹੋਇਆ ਇੱਕ ਪੋਸਟਰ ਦੀ ਫਾਰਮ ਦੇ ਵਿੱਚ, ਉੱਥੇ ਉਹਨਾਂ ਨੂੰ ਪ੍ਰੋਪਰਲੀ ਐਕਨੋਲਜ ਕੀਤਾ। ਉਹਦਾ ਖੈਰ ਮੀਡੀਆ 'ਚ ਵੀ ਆਇਆ ਬਹੁਤ ਜਗ੍ਹਾ, ਜੋ ਔਸਬੋਰਨ ਹਾਊਸ ਦਾ ਤਾਂ ਪਬਲਿਸ਼ਡ ਹੈ, ਬਹੁਤ ਸਾਰੇ ਸਭ ਨੂੰ ਪਤਾ ਵੀ ਹੈ ਉਹਦੇ ਬਾਰੇ ਜੀ। ਇਟ ਇਜ਼ ਵੈਲ ਨੋਨ ਟੂ ਐਵਰੀਬਡੀ। ਬਟ ਜੋ ਐਕਨੋਲਜਮੈਂਟ ਹੈ, ਜੋ ਆਪਣੇ ਜੇ ਅਨਡਿਵਾਈਡਡ ਇੰਡੀਆ ਦੀ ਗੱਲ ਕਰੀਏ ਆਪਾਂ, ਉਹਦੇ ਵਿੱਚ ਸਿਰਫ ਇੱਕ ਲਾਹੌਰ ਮਿਊਜ਼ੀਅਮ ਹੀ ਹੈ ਜਿੱਥੇ ਕਲੀਅਰਲੀ ਲਿਖਿਆ ਗਿਆ ਹੈ ਕਿ ਵੀ ਦੀ ਆਰਕੀਟੈਕਟ ਆਫ ਦਿਸ ਲਾਹੌਰ ਮਿਊਜ਼ੀਅਮ ਇਜ਼ ਭਾਈ ਰਾਮ ਸਿੰਘ। ਹੋਰ ਕਿਸੇ ਬਿਲਡਿੰਗ ਦੇ ਵਿੱਚ ਨਹੀਂ ਮਿਲਦਾ? ਨਹੀਂ ਜੀ। ਇਹ ਸੌਰੀ ਸਟੇਟ ਆਫ ਅਫੇਅਰਸ ਇਹੀ ਹੈ ਨਾ, ਇਹੀ ਤਰਾਸਦੀ ਜਿਹੜੀ ਅਸੀਂ ਗੱਲ ਕਰ ਰਹੇ ਸੀ। ਹੋਪਫੁਲੀ ਦੇਖੋ, ਮੈਂ ਛੋਟੇ ਛੋਟੇ ਬੇਬੀ ਸਟੈਪਸ ਲੈ ਕੇ ਆਪਾਂ ਅੱਗੇ ਵੱਧ ਸਕਦੇ ਹਾਂ। ਅਸੀਂ ਕੋਸ਼ਿਸ਼ ਕਰਾਂਗੇ ਕਰਿਕੂਲਮ ਦੇ ਵਿੱਚ ਭਾਈ ਰਾਮ ਸਿੰਘ ਪੜ੍ਹਾਇਆ ਜਾਵੇ, ਆਰਟ ਸਕੂਲਸ ਦੇ ਵਿੱਚ, ਆਰਕੀਟੈਕਚਰ ਸਕੂਲਸ ਦੇ ਵਿੱਚ, ਐਟਲੀਸਟ ਇਨ ਨਾਰਥਰਨ ਪਾਰਟ ਆਫ ਇੰਡੀਆ ਜਿੱਥੇ ਉਹਨਾਂ ਦਾ ਕੰਮ ਹੈਗਾ, ਔਰ ਉਹ ਇਟ ਡਿਜ਼ਰਵਸ ਟੂ ਬੀ ਸਟੱਡੀਡ। ਉਹ ਔਰ ਜਿਹੜੀਆਂ ਉਹਨਾਂ ਦੀ ਬਿਲਡਿੰਗਸ ਜਿਹੜੀਆਂ ਇਸ ਵੇਲੇ ਅੱਛੀ ਸਟੇਟ ਦੇ ਵਿੱਚ ਨਹੀਂ ਹੈ, ਉਹਨਾਂ ਨੂੰ ਪ੍ਰੀਜ਼ਰਵ ਕੀਤਾ ਜਾਵੇ। ਉਹਨਾਂ ਦੀ ਇੱਕ ਆਰਟ ਗੈਲਰੀ ਜਾਂ ਮਿਊਜ਼ੀਅਮ ਕ੍ਰੀਏਟ ਕੀਤਾ ਜਾਵੇ ਜਿੱਥੇ ਉਹਨਾਂ ਦੀ ਫੈਮਿਲੀ ਕੋਲ ਕੁਝ ਥੋੜੇ ਬਹੁਤ ਆਰਟੀਫੈਕਟਸ ਜਾਂ ਕੁਝ ਸਮਾਨ ਹੈਗਾ ਜੋ ਥੋੜਾ ਬਹੁਤ ਬਚਿਆ ਹੋਇਆ, ਉਹ ਹਾਲੇ ਸ਼ੇਅਰ ਨਹੀਂ ਕਰ ਰਹੇ, ਪਰ ਮੇਬੀ ਉਹ ਸ਼ੇਅਰ ਕਰ ਸਕਦੇ ਆ। ਉਹ ਸਰਕਾਰ ਦੇ ਨਾਲ ਜਾਂ ਸਰਕਾਰ ਦੀ ਇਨੀਸ਼ੀਏਟਿਵ ਲਵੇ ਤਾਂ ਕੁਝ ਹੋ ਸਕਦਾ ਹੈ। ਕੁਛ ਇੱਦਾਂ ਦਾ ਮਿਊਜ਼ੀਅਮ ਕ੍ਰੀਏਟ ਕਰਵਾਉਣਾ ਜ਼ਰੂਰੀ ਹੈ। ਕਿਤਾਬ ਤਾਂ ਖੈਰ ਡੈਫੀਨੇਟਲੀ ਲਿਖਣੀ ਸਭ ਤੋਂ ਪਹਿਲਾ ਸਟੈਪ ਉਹੀ ਹੈ, ਉਸ ਤੋਂ ਬਾਅਦ ਸਾਰੇ ਸਟੈਪ ਹੋਣਗੇ। ਕਿਤਾਬ ਲਿਖੀ ਜਾਏਗੀ, ਕਰਿਕੂਲਮ 'ਚ ਇਨਕਲੂਡ ਕੀਤਾ ਜਾਏਗਾ। ਮਿਊਜ਼ੀਅਮ ਬਣਾਉਣ ਦੀ, ਆਰਟ ਗੈਲਰੀ ਬਣਾਉਣ ਦਾ ਇੱਕ ਸੁਪਨਾ ਜ਼ਰੂਰ ਹੈ, ਕੋਸ਼ਿਸ਼ ਕੀਤੀ ਜਾਏਗੀ ਮੈਂ ਆਪਣੇ ਜ਼ਿੰਦਗੀ 'ਚ ਪੂਰਾ ਕਰ ਸਕਾਂ। ਤੇ ਇੱਕ ਉਹਨਾਂ ਨੂੰ ਟ੍ਰਿਬਿਊਟ ਇਹੀ ਹੋਏਗਾ, ਬਾਕੀ ਉਹਨਾਂ ਦੀ ਬਿਲਡਿੰਗਸ ਦੇ ਬਾਹਰ ਉਹਨਾਂ ਦਾ ਨਾਮ ਲਿਖਿਆ ਜਾਵੇ, ਐਟਲੀਸਟ ਜਿਹੜੀਆਂ ਸ਼ੋਰ ਹੈ ਸਾਨੂੰ ਕਿ ਉਹਨਾਂ ਨੇ ਡਿਜ਼ਾਈਨ ਕੀਤੀ। ਨਹੀਂ, ਬਿਲਕੁਲ। ਕੋਈ ਯੂਨੀਵਰਸਿਟੀ ਦੇ ਵਿੱਚ ਚੇਅਰ ਵਗੈਰਾ ਸਥਾਪਿਤ ਹੋਣੀ ਜ਼ਰੂਰੀ ਹੈ ਤਾਂ ਕਿ ਉਸ ਪਾਸੇ ਨੂੰ ਕੰਮ ਕੀਤਾ ਜਾ ਸਕੇ, ਤਾਂ ਕਿ ਸਾਡੀ ਜਿਹੜੀ ਆਉਣ ਵਾਲੇ ਸਾਡੇ ਬੱਚੇ ਨੇ ਜਿਹੜੇ ਇਸ ਪਾਸੇ ਕੰਮ ਕਰਨਾ ਚਾਹੁੰਦੇ ਨੇ, ਉਹ ਉੱਥੋਂ ਕੋਈ ਸੇਧ ਲੈ ਕੇ ਉਸ ਪਾਸੇ ਨੂੰ, ਪੰਜਾਬ ਦੇ ਜਿਹੜਾ ਆਰਕੀਟੈਕਚਰ ਆ ਉਹਨੂੰ ਸਾਂਭਣ ਦੀ ਜਿਹੜੀ ਗੱਲ ਆ, ਉਹਨੂੰ ਅੱਗੇ ਤੋਰਨ ਦੀ ਗੱਲ ਆ, ਉੱਥੋਂ ਤੁਰ ਸਕੇ। ਸੋ ਰਿਪੂ ਦਮਨ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਆਸ ਕਰਾਂਗੇ ਕਿ ਇਸ ਪਾਸੇ ਸਾਡੇ ਜਿਹੜੇ ਸੰਵੇਦਨਸ਼ੀਲ ਲੋਕ ਨੇ, ਇਸ ਪਾਸੇ ਕੰਮ ਕਰਨ ਵਾਲੇ ਲੋਕ ਨੇ, ਉਹ ਸੋਚਣਗੇ, ਵਿਚਾਰਨਗੇ, ਕਿਉਂਕਿ ਪੰਜਾਬ ਦੇ ਵਿੱਚੋਂ ਅਸੀਂ ਪੰਜਾਬ ਦੀ ਤਾਰੀਖ ਦੇ ਵਿੱਚੋਂ ਬਹੁਤ ਚੀਜ਼ਾਂ ਗਵਾ ਚੁੱਕੇ ਹਾਂ ਜਿਹੜੇ ਸਾਡੇ ਹੱਥ ਦੇ ਵਿੱਚ ਨਹੀਂ। ਸਾਡੀ ਪਤਾ ਨਹੀਂ ਬਦਕਿਸਮਤੀ ਆ, ਭਾਵੇਂ ਸਾਡੇ ਜੀਨ ਦੇ ਵਿੱਚ, ਸਾਡੇ ਸੁਭਾਅ ਦੇ ਵਿੱਚ ਇਹ ਗੱਲਾਂ ਹੈਗੀਆਂ ਨੇ, ਪਰ ਸਾਨੂੰ ਇਸ ਪਾਸੇ ਸੋਚਣ ਦੀ ਲੋੜ ਆ। ਤਾਂ ਹੀ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ, ਪੰਜਾਬ ਦੀ ਇਸ ਜ਼ਮੀਨ ਦੇ ਉੱਤੇ ਜਿਹੜੇ ਵੀ ਸਾਡੇ ਸੁਪੁੱਤਰ ਪੈਦਾ ਹੋਏ ਨੇ, ਭਾਵੇਂ ਉਹ ਕਿਸੇ ਵੀ ਖੇਤਰ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਅਸੀਂ ਤਾਰੀਖ ਦੇ ਵਿੱਚ ਅਗਲੀ ਜਨਰੇਸ਼ਨ ਤੱਕ ਲੈ ਕੇ ਜਾਈਏ, ਉਹਨਾਂ ਦੇ ਕੰਮਾਂ ਨੂੰ ਲੈ ਕੇ ਜਾਈਏ। ਸੋ ਰਿਪੂ ਦਮਨ ਜੀ, ਤੁਸੀਂ ਬੜਾ ਇੱਕ ਇੰਪੋਰਟੈਂਟ ਕੰਮ ਕਰ ਰਹੇ ਹੋ ਪੰਜਾਬ ਦੇ ਲਈ, ਜਿਹੜਾ ਕਿ ਸਾਡੀ ਆਉਣ ਵਾਲੀ ਹੈ ਯੰਗ ਜਨਰੇਸ਼ਨ ਨੂੰ ਇੰਸਪਾਇਰ ਕਰੇਗਾ ਤੇ ਇਸ ਪਾਸੇ ਵੱਲ ਸੋਚਣ ਲਾਏਗਾ। ਸਾਡੇ ਜਿਹੜੇ ਭੁੱਲੇ ਵਿਸਰੇ ਨਾਇਕ ਨੇ, ਭਾਵੇਂ ਹਰ ਖੇਤਰ ਦੇ ਨੇ, ਉਹਨਾਂ ਨੂੰ ਸਾਨੂੰ ਅੱਗੇ ਲਿਆਉਣ ਦੀ ਲੋੜ ਆ, ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਦੱਸਣ ਦੀ ਲੋੜ ਆ। ਸੋ ਤੁਸੀਂ ਅੱਜ ਇਸ ਪਲੇਟਫਾਰਮ ਤੇ ਆਏ, ਸਾਡੇ ਨਾਲ ਗੱਲਬਾਤ ਸਾਂਝੀ ਕੀਤੀ, ਸਾਨੂੰ ਬਹੁਤ ਸਾਰੀਆਂ ਨਵੀਆਂ ਗੱਲਾਂ ਪਤਾ ਲੱਗੀਆਂ ਤੁਹਾਡੇ ਤੋਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਮਸ਼ਕੂਰ ਹਾਂ ਕਿ ਤੁਸੀਂ ਇਸ ਮੰਚ ਤੇ ਆਏ, ਸਾਡੇ ਨਾਲ ਗੱਲਬਾਤ ਕੀਤੀ। ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਜੀ, ਮੈਂ ਧੰਨਵਾਦ ਕਰਨਾ ਚਾਹੂੰਗਾ ਸਭ ਤੋਂ ਪਹਿਲਾਂ ਤੁਹਾਡੇ ਮੰਚ ਦਾ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ। ਉਸਦੇ ਨਾਲ ਆਈ ਐਮ ਐਕਸਟ੍ਰੀਮਲੀ ਥੈਂਕਫੁਲ ਟੂ ਮਾਈ ਸੁਪਰਵਾਈਜ਼ਰਸ ਇਨ ਜਾਮੀਆ ਮਿਲੀਆ ਇਸਲਾਮੀਆ, ਪ੍ਰੋਫੈਸਰ ਨਿਸਾਰ ਖਾਨ ਤੇ ਪ੍ਰੋਫੈਸਰ ਹਿਨਾ ਜ਼ੀਆ, who have inspired me to do this work. Actually ਇਹ ਜਿਹੜਾ ਕੰਮ ਮੈਂ ਕਰ ਰਿਹਾ, ਪ੍ਰੋਫੈਸਰ ਨਿਸਾਰ ਖਾਨ ਨੇ ਹੀ ਮੈਨੂੰ ਸੁਜੈਸਟ ਕੀਤਾ ਸੀ, ਤੇ ਮਤਲਬ ਇਹ ਸਭ ਤੋਂ ਵੱਡਾ ਕੰਟਰੀਬਿਊਸ਼ਨ ਉਹਨਾਂ ਦਾ ਹੀ ਹੈ ਇਹਦੇ ਵਿੱਚ। ਮਤਲਬ ਉਹਨਾਂ ਨੂੰ ਮੈਂ ਸੈਲਿਊਟ ਕਰਦਾ ਕਿ ਵੀ ਉਹਨਾਂ ਨੇ ਇਹ ਚੀਜ਼ ਮੈਨੂੰ, ਉਹਨਾਂ ਨੇ ਇਨਸਪਾਇਰ ਕੀਤਾ। ਉਸ ਤੋਂ ਬਾਅਦ ਮੈਂ ਜ਼ਰੂਰ ਉਸ ਉੱਤੇ ਕੰਮ ਕਰਨਾ ਸ਼ੁਰੂ ਕੀਤਾ, ਬਟ ਫਸਟ ਥਾਟ was from ਪ੍ਰੋਫੈਸਰ ਨਿਸਾਰ ਖਾਨ, so I appreciate him and I thank him. ਇਸ ਤੋਂ ਇਲਾਵਾ ਮੈਂ ਆਪਣੀ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ, ਜਿਹਦਾ ਆਪਣਾ ਡਿਜ਼ਾਈਨ ਕਿਤੇ ਨਾ ਕਿਤੇ ਭਾਈ ਰਾਮ ਸਿੰਘ ਦੇ ਕੰਮ ਇੰਸਪਾਇਰਡ ਹੈ, ਤੇ ਉਹ ਉਹਨਾਂ ਦਾ ਥੈਂਕਸ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਇਸ ਰਿਸਰਚ ਨੂੰ ਕਰਨ ਦਾ। ਤੇ ਇਹ ਸਾਰੇ ਪੰਜਾਬ ਦਾ, ਸਾਰੇ ਹਿੰਦੁਸਤਾਨ ਦਾ, ਸਾਰੀ ਦੁਨੀਆ ਦਾ ਸ਼ੁਕਰਗੁਜ਼ਾਰ ਹਾਂ ਜਿਹੜੇ ਮੈਨੂੰ ਇਸ ਕੰਮ ਦੇ ਵਿੱਚ ਹੈਲਪ ਕਰ ਰਹੇ ਆ। ਤੇ ਮੇਰੇ ਨਾਲ ਦੇ ਜਿਹੜੇ ਕੋ ਰਿਸਰਚਰਸ ਹੈ, ਜਿਹੜੇ ਕਿ ਸਾਰੇ ਇਸ ਜਰਨੀ ਦਾ ਪਾਰਟ ਹੈ ਭਾਈ ਰਾਮ ਸਿੰਘ ਬਾਰੇ, ਉਹ ਵੀ ਜਾਣਦੇ ਆ ਤੇ ਉਹ ਵੀ ਅੱਗੇ ਗੱਲ ਨੂੰ ਸਪਰੈਡ ਕਰਨਗੇ ਥਰੂ ਆਊਟ ਦਾ ਵਰਲਡ। ਭਾਈ ਰਾਮ ਸਿੰਘ ਨੂੰ ਜਾਣਨ ਵਾਲੇ ਹੁਣ ਯੂਕੇ ਦੇ ਵਿੱਚ ਵੀ ਲੋਕ ਹੈ ਬਹੁਤ। ਮੈਂ ਯੂਨੀਵਰਸਿਟੀ ਆਫ ਕੈਂਬਰਿਜ ਵੀ ਗਿਆ ਸੀ, ਉੱਥੇ ਰਿਸਰਚਰਸ ਨੂੰ ਮਿਲਿਆ ਸੀਗਾ, ਉਹਨਾਂ ਨੂੰ ਵੀ ਦੱਸਿਆ ਭਾਈ ਰਾਮ ਸਿੰਘ ਬਾਰੇ, ਤੇ ਇਹ ਗੱਲ ਨੂੰ ਅਸੀਂ ਜਿੰਨਾ ਅੱਗੇ ਤੱਕ ਲਿਜਾ ਸਕੀਏ ਉਨਾ ਅੱਛਾ। ਥੈਂਕ ਯੂ ਜੀ। ਸਾਡੀਆਂ ਸ਼ੁਭ ਇਛਾਵਾਂ ਤੁਹਾਡੇ ਨਾਲ ਨੇ। ਤੁਹਾਡੀ ਕਿਤਾਬ ਦਾ, ਸਾਨੂੰ ਤੁਹਾਡੇ ਕੰਮ ਦਾ ਇੰਤਜ਼ਾਰ ਰਹੇਗਾ, ਤੇ ਫਿਰ ਅਸੀਂ ਇਸ ਮੰਚ ਤੋਂ ਤੁਹਾਡੇ ਕੋਲੋਂ ਜਿਹੜੇ ਨਵੇਂ ਤੱਥ ਨੇ,
ਨਵੀਂ ਗੱਲਬਾਤ ਆ ਉਹ ਇੱਥੋਂ ਇਸ ਮੰਚ ਤੋਂ ਸੁਣਾਂਗੀ। ਸੋ ਰਿਪੂ ਦਮਨ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਇਸ ਜੀ ਮੰਚ ਨਾਲ ਜੁੜੇ। ਸਾਰੇ ਸੁਣਨ ਵਾਲਿਆਂ ਦਾ, ਸਾਰੇ ਸਰੋਤਿਆਂ ਦਾ, ਸਾਰੇ ਪਾਰਟਿਸਿਪੈਂਟਸ ਦਾ, ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ ਜੀ। ਜੀ ਆਨੰਦ ਜੀ। ਸੋ ਦੋਸਤੋ ਆਪਾਂ ਫਿਰ ਇਸ ਮੰਚ ਤੋਂ ਕਿਸੇ ਨਵੇਂ ਵਿਸ਼ੇ ਦੇ ਨਾਲ, ਕਿਸੇ ਸਾਡੇ ਵਿਦਵਾਨ ਗੈਸਟ ਸਪੀਕਰ ਦੇ ਨਾਲ ਤੁਹਾਨੂੰ ਨਾਲ ਇਸ ਮੰਚ ਤੋਂ ਫਿਰ ਕਿਸੇ ਅਗਲੇ ਐਤਵਾਰ ਤੱਕ ਫਿਰ ਮਿਲਾਂਗੇ। ਸੋ ਤਦ ਤੱਕ ਹੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ।